ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜੁਗ ਜੁਗ ਭਗਤੇ ਅਪਾਇਆ, ਪੈਦ ਰੱਖਦਾ ਆ ਰਾਮ ਰਾਜੇ, ਹਰਨਾਕਸ਼ ਦੁਸ਼ਟਰ ਮਾਰਿਆ ਪ੍ਰਹਿਲਾਦ ਤਰਾਇਆ, ਹੰਕਾਰੀਆਂ ਨੰਦਕਾਂ ਪਿੱਠ ਦੇ ਨਾਮ ਦਿਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ, ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਪਹਿਲਾ, ਦੁਖ ਦਾਰੂ ਸੁਹਰੋਗ ਪਿਆ ਦਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਉ, ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਾਰ ਪੂਰਿਆ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਨ ਕੀਤੀ ਸੋ ਪਾਰ ਪਿਆ, ਕਹੋ ਨਾਨਕ ਕਰਤੇ ਕੀਆਂ ਬਾਤਾਂ ਜੋ ਕੁਛ ਕਰਨਾ ਸੋ ਕਾਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ ਸੋ ਕਰ ਕਿਹਾ, ਜਦ ਵਹਿ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ, ਕਿਤੇ ਤੇਰੇ ਵਾਮਣ ਹਾਰੇ ਕਿਤੇ ਤੇਰੇ ਰਾਗ ਪਰੀ ਸਿਉਂ ਕਹੀ ਹੈ, ਕਿਤੇ ਤੇਰੇ ਗਾਵਣ ਹਾਰੇ ਗਾਵਣ ਤੁਧਨੂੰ ਪਵਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ, ਗਾਵਣ ਤੁਧਨੂੰ ਚਿੱਤ ਗੁਪਤ ਲਹਿ ਜਾਣਨ ਲਹਿ ਲਹਿ ਧਰਮ ਵਿਚਾਰੇ, ਗਾਵਣ ਤੁਧਨੂੰ ਈਸਰ ਬਰਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ, ਗਾਵਣ ਤੁਧਨੂੰ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰਨਾਲੇ, ਗਾਵਣ ਤੁਧਨੂੰ ਸਿੱਧ ਸਮਾਧੀ ਅੰਦਰ ਗਾਵਣ ਤੁਧਨੂੰ ਸਾਧ ਵਿਚਾਰੇ, ਗਾਵਣ ਤੁਧਨੂੰ ਜਤੀ ਸਤੀ ਸੰਤੋਖੀ ਗਾਵਣ ਤੁਧਨੂੰ ਵੀਰ ਕਰਾਰੇ, ਗਾਵਣ ਤੁਧਨੂੰ ਪੰਡਿਤ ਪੰਨ ਰਹੀ ਸੁਰ ਜੁਗ ਜੁਗ ਵੇਦਾਂ ਨਾਲੇ, ਗਾਵਣ ਤੁਧਨੂੰ ਮੋਹਣੀਆਂ ਮਨ ਮੋਹਣ ਸੁਰਗ ਮਾਛ ਪੈ ਆਲੇ, ਗਾਵਣ ਤੁਧਨੂੰ ਰਤਨ ਪਾਏ ਤੇਰੇ ਆੜਸਰ ਤੀਰਥ ਨਾਲੇ, ਗਾਵਣ ਤੁਧਨੂੰ ਜੋਧ ਮਹਾਂਬਲ ਸੂਰਾ ਗਾਵਣ ਤੁਧਨੂੰ ਖਾਣੀ ਚਾਰੇ, ਗਾਵਣ ਤੁਧਨੂੰ ਖੰਡ ਮੰਡਲ ਬ੍ਰਹਿਮੰਡਾ ਕਰ ਕਰ ਰੱਖੇ ਤੇਰੇ ਧਾਰੇ, ਸੇ ਤੁਧਨੂੰ ਗਾਵਣ ਜੋ ਤੁਧ ਪਾਵਨ ਰੱਤੇ ਤੇਰੇ ਭਗਤ ਰਸਾਲੇ, ਹੋਰ ਕੀਤੇ ਤੁਧਨੂੰ ਗਾਵਣ ਸੇ ਮੈਂ ਚੇਤਨ ਆਮਨ ਨਾਨਕਿਆ ਵਿਚਾਰੇ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਿਨ ਅਪਾਈ, ਕਰ ਕਰ ਦੇਖੈ ਕੀਤਾ ਆਪਣਾ ਜਉਂ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ, ਸੋ ਪਾਤ ਸਾਹੂ ਸਾਹ ਪਾਤ ਸਾਹਿਬ ਨਾਨਕ ਰਹਿ ਨਰ ਜਾਈ। ਆਸਾ ਮਹੱਲਾ ਪਹਿਲਾ, ਸੁਣ ਵੱਡਾ ਖੈ ਸਭ ਕੋਈ ਕੀਵੜ ਵੱਡਾ ਡੀਠਾ ਹੋਈ, ਕੀਮਤ ਪਾਏ ਨਾ ਕਹਿਆ ਜਾਈ, ਕਹਿਣੇ ਵਾਲੇ ਤੇਰੇ ਰਹਿ ਸਮਾਏ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾਉ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ, ਸਭ ਸਤ ਸਭ ਤਾਪ ਸਭ ਚੰਗਿਆਈ ਆ, ਸਿੱਧਾਂ ਪੁਰਖਾਂ ਕੀ ਆ ਵਡਿਆਈ ਆ, ਤੁਧਵਣ ਸਿੱਧੀ ਕਿਨੇ ਨਾ ਪਾਈ ਆ, ਕਰਮ ਮਿਲੈ ਨਾਈ ਠਾਕ ਰਹਾਈ ਆ, ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ,
ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ ਵਿਸਰੈ ਮਰ ਜਾਊ, ਆਖਣ ਔਖਾ ਸਾਚਾ ਨਾਊ। ਸਾਚੇ ਨਾਮ ਕੀ ਲਾਗੈ ਭੂਖ, ਉਟ ਭੂਖੈ ਖਾਏ ਚੱਲੀਐ ਦੁਖ। ਸੋ ਕਿਉਂ ਵਿਸਰੈ ਮੇਰੀ ਮਾਏ, ਸਾਚਾ ਸਹਿਬ ਸਾਚਾ ਨਾਇ ਰਹਾਊ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੀ, ਵੱਡਾ ਨਾ ਹੋਵੇ ਘਾਟ ਨਾ ਜਾਈ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨ ਚੁਕੈ ਭੋਗ। ਗੁਣ ਇਹੋ ਹੋਰ ਨਾਈ ਕੋਏ, ਨਾ ਕੋ ਹੋਆ ਨਾ ਕੋ ਹੋਏ। ਜਿਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਦੇ ਕਨਜਾਤ, ਨਾਨਕ ਨਾਮੈ ਬਾਸਨਾਤ। ਰਾਗ ਗੂਦਰੀ ਮਹੱਲਾ ਪੰਜਵਾ, ਕਾਹੇ ਰੇ ਮਨ ਚਿਤ ਵੈ ਉਦਮ। ਜਾਇਆ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਪਾਈ। ਤਾਕਾ ਰਿਜਗ ਆਗੇ ਕਰ ਧਰਿਆ, ਰਾਗ ਗੂਦਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਣੋ, ਕਰੋ ਗੁਰਪਾਸਮ ਕੀਰੇ ਕਿਰਮ। ਸਤਿਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਿਨ ਜਮ ਪਾਸ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿੰਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤਾ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਦਰੀ ਮਹੱਲਾ ਪੰਜਵਾ, ਕਾਹੇ ਰੇ ਮਨ ਚਿਤ ਵਹਿ ਉਦਮ। ਜਾਇਆ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਪਾਏ। ਤਾਕਾ ਰਿਜ ਗਾਗੇ ਕਰ ਧਰਿਆ, ਮੇਰੀ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਦ ਬਣਤਾ, ਕੋਈ ਨਾ ਕਿਸਕੀ ਧਰਿਆ। ਸਿਰ ਸਿਰ ਰਿਜਕ ਸੰਭਾਹੇ, ਠਾਕੁਰ ਕਾਹੇ ਮਨ ਭਉ ਕਰਿਆ। ਉਡੇ ਉੜਿਆ ਵੈ ਸਹਿ ਕੋਸਾ, ਇਸ ਪਾਛੇ ਬਦਰੀ ਛਰਿਆ। ਤਿਨ ਕਮਣ ਖਿਲਾਵੈ ਕਮਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਾ ਸਸ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾ ਵਰਿਆ। ਰਾਗਾ ਸਾ ਮਹੱਲਾ ਚੌਥਾ, ਸੋ ਪੁਰਖ ਇਕ ਓਅੰਕਾਰ। ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰ ਅਗਮ ਅਗਮ ਪਾਰਾ, ਸਭ ਧਿਆਵੈ ਸਭ ਧਿਆਵੈ ਤੁਧ ਜੀ। ਹਰ ਸੱਚੇ ਸਿਰਜਨਹਾਰਾ, ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾ ਤਾਰਾ। ਹਰ ਧਿਆਵਹੂ ਸੰਤੂ ਜੀ ਸਭ ਦੁੱਖ ਵਿਸਾਰਨਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਦ ਵਿਚਾਰਾ। ਤੂੰ ਘੜ ਘੜੇ ਅੰਤਰ ਸਰਮ ਨਿਰੰਤਰ ਜੀ, ਹਰੇਕੋ ਪੁਰਖ ਸਮਾਣਾ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਰ ਬਿਨੈ ਵਰਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਿਖਾਣਾ। ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖਵਾਸੀ। ਸੇ ਮੁਕਤ ਭੈ ਜਨ ਹਰ ਧਿਆਇਆ ਜੀ, ਤਿਨ ਤੂਟੀ ਜਮ ਕੀ ਫਾਸੀ।
ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਜਿਨ ਕਾ ਭਉ ਸਾਭ ਗਵਾਸੀ, ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਿਨ ਨਾਨਕ ਤਿਨ ਬਲ ਜਾਸੀ, ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਸਲਾਹਣ, ਤੁਧ ਜੀ ਅਨੇਕ ਅਨੇਕ ਅਨੰਤਾ, ਤੇਰੀ ਅਨੰਕ ਕਰੈ ਹਰ ਪੂਜਾ ਜੀ, ਤਬ ਤਾਪੈ ਜਪੇ ਬੇਅੰਤਾ, ਤੇਰੇ ਅਨੇਕ ਪੜੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਾਟ ਕਰਮ ਕਨੰਤਾ, ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵ ਹੈ ਮੇਰੇ ਹਰ ਭਗਵੰਤਾ, ਤੂੰ ਆਦਿ ਪੁਰਖ ਪਰੰਪਰ ਕਰਤਾ ਜੀ, ਤੁਧ ਜੀ ਵੜ ਵਰਨਾ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ, ਵਰਤੈ ਜੀ ਤੂੰ ਆਪੇ ਕਰਹਿ ਸੋਈ, ਤੁਧ ਆਪੇ ਸਿਸ਼ਟ ਸਾਭਿ ਪਾਈ ਜੀ, ਤੁਧ ਆਪੇ ਸਰਜ ਸਭ ਗੋਈ, ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਨੋਈ, ਆਸਾ ਮਹੱਲਾ ਚੌਥਾ, ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ ਰਹਾਉ, ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ, ਗੁਰਮੁਖ ਲਾਦਾ ਮਨ ਮੁੱਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਉ ਸਭ ਤੋਂ ਜੀ ਮਾਹੀ, ਤੁਰ ਬਿਨ ਦੂਜਾ ਕੋਈ ਨਾਹੀਂ ਜੀ, ਜੰਤ ਸਭ ਤੇਰਾ ਖੇਲ, ਬਿਜੋ ਮਿਲ ਵਿਛੜਿਆ ਸੰਜੋਗੀ ਮੇਲ, ਜਿਸ ਨੂੰ ਦੂਜਾ ਨਾਹੀਂ ਸੋਈ ਜਣ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ, ਜਨ ਹਰ ਸੇਵਿਆ ਤਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ, ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਈ, ਤੁਧ ਬਿਨ ਦੂਜਾ ਵਰਨਾ ਕੋਈ, ਤੂੰ ਕਰ ਵੇਖੈ ਜਾਣੈ ਸੋਈ, ਜਨ ਨਾਨਕ ਗੁਰਮੁਖ ਪ੍ਰਗਟ ਹੋਈ, ਆਸਾ ਮਹੱਲਾ ਪਹਿਲਾ, ਤੁਤ ਸਰਵਰੜੈ ਪਹਿਲੈ ਨਿਵਾਸਾ, ਪਾਣੀ ਪਾਪਕ ਤਨਹਿ ਕੀਆ, ਪੰਕ ਜੋ ਮੁਖ ਪਾਗਨੀ ਚਾਲੈ, ਹਮ ਦੇਖਾਂ ਤੈ ਡੂਬੀਅਲੇ ਮਨ ਏਕ ਨਚੇਤ, ਸਮੂੜ ਮਨਾ ਹਰ ਬਿਸਰ, ਤੇਰੇ ਗੁਣ ਗਲਿਆ ਰਹਾਉ, ਨਾਹੋਂ ਜਤੀ ਸਤੀ ਨੀ ਪੜਿਆ, ਮੂਰਖ ਮੁਗਦਾ ਜਨਮ ਪਿਆ, ਪ੍ਰਣਵਤ ਨਾਨਕ ਤਿਨ ਕੀ ਸਰਨਾ, ਜੰਤੂ ਨਾਈ ਵਿਸਰਿਆ, ਆਸਾ ਮਹੱਲਾ ਪੰਜਵਾ, ਭਈ ਪ੍ਰਾਪਤ ਮਾਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮੇਰ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਥਾ ਜਾਤਰੰਗ ਮਾਇਆ ਕੈ ਰਹਾਉ, ਜਾਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖਹੁ ਸਰਮਾ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖਹੁ ਸਰਮਾ, ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ ਦਸਵੀਂ ਚੌਪਈ, ਪੁਨਰਾਸਿਸ ਕਾ ਕਾਟਾ ਸੀਸਾ, ਸ੍ਰੀ ਅਸਕੇ ਜਗਤ ਕੇ ਈਸਾ, ਪੋਹ ਪੁਨ ਬ੍ਰਿਸ਼ ਗਗਨ ਤੇ ਪਈ, ਸਭ ਹਨਿਆਨ ਵਧਾਈ ਦਈ, ਧਨ ਧਨ ਲੋਗਣ ਕੇ ਰਾਜਾ, ਦੁਸ਼ਟਨ ਦਾਹਿ ਗਰੀਬਨ ਵਾਜਾ, ਅਖਲ ਭਵਨ ਕੇ ਸਰਜਨ ਹਾਰੇ, ਦਾਸ ਜਾਨ ਮੁਇ ਲਿਓ ਉਬਾਰੇ, ਕਵਿਓ ਬਾਜ ਬੇਨਤੀ ਚੌਪਈ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਕਾਬਹੂ, ਆਪ ਹਾਥ ਦੈ ਮੋਹਿ ਬਚਾਵਹੂ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ, ਮੂਹ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਸੰਗਰੀਐ,
ਪੂਰਨ ਹੋਏ ਹਮਾਰੀ ਆਸਾ, ਤੂਰ ਭਜਨ ਕੀ ਰਹਿ ਪਿਆਸਾ, ਤੁਮੇ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ, ਸੇਵਕ ਸਿੱਖ ਹਮਾਰੀ ਤਾਰੀਐ, ਚੁਣ ਚੁਣ ਸਦਰ ਹਮਾਰੀ ਮਾਰੀਐ, ਆਪ ਹਰਦੈ ਮੁਝੇ ਅਬਰੀਐ, ਮਰਨ ਕਾਲ ਕਾ ਤ੍ਰਾਸਨ ਵਰੀਐ, ਹੂ ਜੂ ਸਦਾ ਹਮਾਰੀ ਪੱਛਾ, ਸ੍ਰੀ ਅਸਤੂ ਜੂ ਕਰਿਉ ਰੱਛਾ, ਰਾਖ ਲਿਉ ਮੁਇ ਰਾਖਣ ਹਾਰੀ, ਸਾਹਿਬ ਸੰਸਹਾਇ ਪਿਆਰੀ, ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰ ਦਸ ਕੰਤਾ, ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ, ਜਮਣ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੋਥੀਓ, ਜਮਣ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤੈ ਹਮਾਰਾ, ਜਮਣ ਕਾਲ ਸਭ ਜਗਤ ਬਨਾਯੂ, ਦੇਵ ਦੈਤ ਜਛਣ ਬਜਾਯੂ, ਯਾਦ ਅੰਤੇ ਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਨਮਸਕਾਰ ਤੁਸੀਂ ਕੋ ਹਮਾਰੀ, ਸਗਲ ਪਰਦਾ ਦਿਨੇ ਆਪ ਸਵਾਰੀ, ਸਿਵਗੁਣ ਕੋ ਸਭਗੁਣ ਸੁਹ ਦਿਓ, ਸਤਰਨ ਕੋ ਪਲ ਮੂੰ ਬਦ ਕੀਓ, ਘੜ ਘੜ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਚੀਟੀ ਦੇ ਕੁੰਤਰ ਆਸ ਥੂਲਾ, ਸਾਪਰ ਕਿਰਪਾ ਦ੍ਰਿਸ਼ਕਰ ਫੂਲਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ, ਏਕੇ ਕੀ ਪੀਰ ਪਛਾਣੈ, ਘੜ ਘੜ ਕੇ ਪੜ ਪੜ ਕੀ ਜਾਣੈ, ਜਬ ਦੁ ਕਰਖ ਕਰਾ ਕਰਤਾਰਾ, ਪ੍ਰਜਾ ਧਰਤਵ ਦੇਹ ਅਪਾਰਾ, ਜਬ ਆ ਕਰਖ ਕਰਦ ਹੂੰ ਕਬ ਹੂੰ, ਤੁਮ ਮੈਂ ਮਿਲਤ ਦੇਹ ਤਰਸਭ ਹੂੰ, ਜੀਤੇ ਬਦਨ ਸੇ ਸਭ ਧਾਰੈ, ਆਪ ਆਪਣੀ ਬੂਝ ਉਚਾਰੈ, ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਰਿਆਲਮ, ਨਿਰੰਕਾਰ ਨਿਰਭਕਾਰ ਨਿਰਲੰਬ, ਆਦਿ ਅਨਿਲ ਅਨਾਦ ਅਸੰਭ, ਤਾਕਾ ਮੂੜ ਉਚਾਰਦ ਭੇਦਾ, ਜਾ ਕੋ ਭੇਮ ਨਾ ਪਾਵਦ ਬੇਦਾ, ਤਾ ਕੋ ਕਿਰਪਾ ਹਨ ਮਾਨਤ, ਮਹਾਂ ਮੂੜ ਕਛ ਭੇਦ ਨ ਜਾਣਤ, ਮਹਾਂਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਜੀਨਤ ਨੈ ਭਿਵ ਆਪ, ਆਪਣੀ ਬੁੱਧ ਹੈ ਜੀਤੀ ਵਰਣਿਤ, ਭਿੰਨ ਭਿੰਨ ਤੁਹ ਤੇਤੀ, ਤੁਮਰਾ ਲਖਨ ਜਾਏ ਪਸਾਰਾ, ਕਿਹ ਬਿਧ ਸਦਾ ਪ੍ਰਥਮ ਸੰਸਾਰਾ, ਏਕੈ ਰੂਪ ਅਨੂਪ ਸਰੂਪਾ, ਰੰਗ ਭਯੂ ਰਾਵ ਕੇ ਭੂਪਾ, ਇੰਡ ਜਜੀਰ ਸਿੱਧ ਜਗੀਨੀ, ਉਤਪੁਜ ਖਾਣ ਬਹੁ ਰਹਿ ਦੀਨੀ, ਕਹੂੰ ਫੂਡ ਰਾਜਾ ਹਵੇ ਬੈਠਾ, ਕਹੂੰ ਸਿਮਟ ਭਯੂ ਸੰਕਰੇ ਕੈਠਾ, ਸਿਗਰੀ ਸਿਸ਼ ਦਿਖਾਏ ਅਚੰ ਪਵ, ਆਦਿ ਜੁਗਾ ਸਰੂਪ ਸਜੰ ਪਵ, ਰਛਾ ਮੇਰੀ ਤੁਮ ਕਰੂ, ਸਿੱਖ ਉਬਾਰ ਸਿੱਖ ਸੰਘਾਰੋ, ਦੁਸ਼ ਜਿੱਤੇ ਉਠ ਬਦੁਤ ਪਾਤਾ, ਸਗਲ ਮਲੇਸ਼ ਕਰੋ ਰਣ ਘਾਤਾ, ਜੇ ਅਸਤੁ ਤਵ ਸਰਣੀ ਪਰੇ, ਤਿਨਕੇ ਦੁਸ਼ਟ ਦੁਹ ਦਵੇ ਮਰੇ, ਪੁਰਖ ਜਮਣ ਪਗ ਪਰੇ ਤਿਹਾਰੀ, ਤਿਨਕੇ ਤੁਮ ਸੰਕਟ ਸਭ ਟਾਰੇ, ਜੋ ਕਲ ਕੋ ਇੱਕ ਵਾਰ ਧਿਆਏ ਹੈ, ਤਾਂ ਕਿ ਕਾਲ ਨਿਕਟ ਨਹਿ ਆਏ ਹੈ, ਰੱਛਾ ਹੋਏ ਤਹਿ ਸਭ ਕਾਲਾ, ਦੁਸ਼ਟ ਰਿਸ਼ਟ ਟਰੇ ਤਤਕਾਲਾ, ਕਿਰਪਾ ਦਸਤਨ ਜਾਏ ਨ ਹਰਿਹੋ, ਤਾਂ ਕਿ ਤਾਪ ਤਨਕ ਮਹਿ ਹਰਿਹੋ, ਰਿੱਧ ਸਿੱਧ ਕਰਮ ਸਭ ਹੋਈ, ਦੁਸ਼ ਸਹਿ ਸਭ ਸਕੈ ਨਾ ਕੋਈ, ਏਕ ਵਾਰ ਜਨ ਤੁਮੈਂ ਸੰਭਾਰਾ, ਕਾਲ ਫਾਸਤੇ ਤਾਏ ਉਬਾਰਾ, ਜਨ ਨਰ ਨਾਮ ਤਿਹਾਰੂ, ਕਹਾ ਦਾਰਦ ਦੁਸ਼ਟ ਦੋਖ ਤੇ ਰਹਾ, ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹੱਥ ਦੈ ਲਿਉ ਉਬਾਰੀ, ਸਰਬ ਠੌਰ ਮਹੋ ਹੋ ਸਹਾਈ, ਦੁਸ਼ਟ ਦੋਖ ਤੇ ਲਿਹੁ ਬਚਾਈ, ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾਂ ਪੂਰਨ ਸਭਰਾਤਾ, ਕਿਲਬਕ ਸਗਲ ਦੇਹ ਕੋ ਹਰਤਾ, ਦੁਸ਼ਟ ਦੋਖੀ ਨੂੰ ਕੋ ਸ਼ੈ ਕਰਤਾ, ਸ੍ਰੀ ਅਸਤੂ ਜਾ ਭੈ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ, ਮਨ ਬਾਂਹ ਸਫਲ ਪਾਵੈ ਸੋਈ, ਦੁਖ ਨ ਤਸੈ ਵਿਆਪਤ ਕੋਈ, ਅੜਿੱਲ ਸੁਣੇ ਗੁੰਗ ਜੂ ਜਾਹੇ, ਸੁਰਸਨਾ ਪਾਵੀ ਸੁਣੇ ਮੂੜ, ਚਿਤ ਲਾਏ ਚਤੁਰਤਾ ਆਵੀ, ਦੁਖ ਦਰਦ ਭਉ ਨਿਕਟ ਨਾ ਤਿੰਨ ਨਰਕੀ ਰਹਿ, ਹੋ ਜੂ ਜਾਖੀ ਏਕ ਬਾਰ ਚੌਪੀ, ਕੋ ਕਹਿ ਚੌਪੀ, ਸੰਭ ਸਤਰੈ ਸਹਿਸ ਪਨਿਜੈ,
ਅਰਧ ਸਹਿਸ ਫੁਨ ਦੀਨ ਕਿਹਜੈ ਭਾਦਰਵ ਸੁਦੀ ਅਸ਼ਟਮੀ ਰਭ ਬਾਰਾ ਤੀ ਸਤਦਰਵ ਗ੍ਰੰਥ ਸੁਧਾਰਾ ਏਤ ਸ੍ਰੀ ਤ੍ਰਿਤਰੂਪ ਖਿਆਨੇ ਤ੍ਰਿਆ ਤ੍ਰਿਤਰੇ ਮੰਤਰੀ ਭੂਪ ਸੰਵਾਦੇ 405 ਤ੍ਰਿਤ੍ਰ ਸਮਾਪਤ ਮਸਤ ਸੁਭ ਮਸ ਅਫਜੂੰ ਦੋਹਰਾ ਦਾਸ ਜਾਨ ਕਰ ਦਾਸ ਪਾਰ ਕੀ ਜੈ ਕਿਰਪਾ ਅਪਾਰ ਆਪਹਾਦੈ ਰਾਖ ਮੋਏ ਮਨ ਕਰਮ ਬਦਨ ਵਿਚਾਰ ਚੌਪਈ ਮੈਂ ਨਾ ਗਨੀ ਸਹਿ ਪ੍ਰਥਮ ਮਨਾਉ ਕਿਸਨ ਬਿਸਨ ਕਬੂ ਨੈ ਧਿਆਉ ਕਾਣ ਸੁਣੇ ਪਹਿਚਾਨ ਤਿਨ ਸੋ ਲਿਵ ਲਾਗੀ ਮੋਰੀ ਪਾਗਿਨ ਸੋ ਮਹਾਂਕਾਰ ਰਖਵਾਰ ਹਮਾਰੂ ਮਹਾਂਲੋਹ ਮੈਂ ਕਿੰਕਰ ਥਾਰੂ ਆਪਣਾ ਜਾਨ ਕਰੂ ਰਖਵਾਰ ਬਾਹੇ ਗਹੇ ਕੀ ਲਾਦ ਵਿਚਾਰ ਆਪਣਾ ਜਾਣ ਮੁਝੇ ਪ੍ਰਤ ਪਰੀਐ ਚੁਣ ਚੁਣ ਸਦਰ ਹਮਾਰੇ ਮਰੀਐ ਦੇਗ ਤੇਗ ਜਗ ਮੈਂ ਦਊ ਚੱਲੈ ਰਾਖਾ ਮੋਏ ਔਰ ਨਾ ਦਲੈ ਤੁਮ ਮਮ ਕਰੋ ਸਦਾ ਪਦ ਪਾਰਾ ਤੁਮ ਸਹਿ ਮੈਂ ਕਿੰਕਰ ਥਾਰਾ ਦਾਸ ਜਾਣਦੈ ਹਾਥ ਬਾਰੂ ਹਮਰੇ ਸਭ ਬੈਰੀਓ ਸੰਘਾਰੂ ਪ੍ਰਥਮ ਧਰੋਂ ਭਗਵਤ ਕੋ ਧਿਆਨਾ ਬਹੁਰ ਕਰੂੰ ਕਵਿਤਾ ਬਿਧਨਾਨਾ ਕਸਨ ਜਥਾ ਮਰ ਚਿਤ੍ਰ ਵਿਚਾਰੂ ਚੂਗ ਹੋਏ ਕਬ ਲਿਉ ਸੁਧਾਰੂ ਕਬ ਬਾਜ ਦੋਹਰਾ ਜੋ ਨਿਜ ਪ੍ਰਭ ਮੋਹ ਸੋ ਕਹਾ ਸੋ ਕਹਿ ਹੋ ਜਗ ਮਾਹੀ ਜੋ ਤੈ ਪ੍ਰਭ ਕੋ ਧਿਆਏ ਅੰਤ ਸੁਰੂ ਕੋ ਜਾਏ ਹੈ ਦੋਹਰਾ ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਿਛ ਨਾਹੀ ਜਲ ਤੇ ਉਪਜ ਤਰੰਗ ਜੋ ਜਲ ਹੀ ਬਿਖੈ ਸਮਾਹੀ ਦੋਹਰਾ ਜਬ ਆਏ ਸ ਪ੍ਰਭ ਕੋ ਭਇਉ ਜਨਮ ਧਰਾਜ ਗਿਆਏ ਆਪ ਮੈਂ ਕਥਾ ਸੰਖੇਪ ਤੇ ਸਭ ਹੂੰ ਕੈਦ ਸੁਣਾਏ ਕਾਬ ਬਾਜ ਦੋਹਰਾ ਠਾੜ ਪਿਉ ਮੈਂ ਜੂਰ ਕਾਰ ਬਚਨ ਕਹਾ ਸਿਰ ਨਿਆਏ ਪੰਥ ਚਲੈ ਤਬ ਜਗਦ ਮੈਂ ਜਾਪ ਤੁਮ ਕਰੋ ਸਹਾਇ ਦੋਹਰਾ ਜੀ ਜੀ ਤੁਮਰੇ ਧਿਆਨ ਕੋ ਨੇਤੁੜ ਧਿਆਹੈ ਸੰਤ ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ ਦੋਹਰਾ ਕਾਲ ਪੁਰ ਕੀ ਦੇਹ ਮੋਹ ਕੋਟ ਕ ਬਿਸਨ ਮਹੇਸ਼ ਕੋਟ ਇੰਦਰ ਬ੍ਰਹਮਾ ਕਦੇ ਰਾਵ ਸਸ ਕੋਟ ਦਲੇਸ਼ ਦੋਹਰਾ ਰਾਮ ਕਥਾ ਜੁਗ ਜੁਗ ਅਟਲ ਸਭ ਕੋਈ ਭਾਗਤ ਨੇਤ ਸੁਰਗਵਾਸ ਰਗਬਰ ਕਰਾ ਸਗਰੀ ਪੁਰੀ ਸਮੇ ਚੌਪਈ ਜੋ ਏ ਕਥਾ ਸੁਣੇ ਅਰਗਾਵੈ ਦੁਖ ਪਾਪ ਤੇ ਨਿਕਟ ਨ ਆਵੈ ਬੇਸਨ ਭਗਤ ਕੀ ਫਲ ਹੋਈ ਆਦਿ ਬਿਆਹ ਛਲ ਸਕੈ ਨ ਕੋਈ ਸੰਬਤ ਸਤਰੈ ਸਹਿਸ ਪਚਾਵਣ ਹਾੜਵਦੀ ਪ੍ਰਥਮ ਸੁਹਦਾਵਣ ਤੋਇ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੂਲ ਪਰੀ ਲਉ ਲਿਉ ਸੁਧਾਰਾ ਦੋਹਰਾ ਨੇਤਰ ਤੁੰਕੇ ਚਰਨ ਤਾਰ ਸੁ ਤਦਰਵ ਤੀਰਥ ਰੰਗ ਸ੍ਰੀ ਭਗਵਤ ਪੂਰਨ ਕੀਓ ਰਾਗਬਰ ਕਥਾ ਪ੍ਰਸੰਗ ਦੋਹਰਾ ਸਾਧ ਆਸਾਧ ਜਾਨੋ ਨਹੀਂ ਬਾਸ ਬਾਦ ਬਿਬਾਦ ਗ੍ਰੰਥ ਸਗਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ ਸਵਈਆ ਪਾਏ ਗਹਿ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਿਆਨਿਓ ਰਾਮ ਰਹੀਮ ਪੁਰਾਣ ਕੁਰਾਣ ਨਿਕ ਕਹਿ ਮਤ ਏਕ ਨ ਮਾਨਿਓ ਸਿਮਰਤ ਸ਼ਾਸਤਰ ਵੇਦ ਸਭੈ ਬੋ ਭੇਦ ਕਹਿ ਹਮੇਕ ਨ ਜਾਣਿਓ ਸ੍ਰੀ ਅਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋਹੇ ਬਖਾਨਿਓ ਦੋਹਰਾ ਸਗਲ ਦੁਆਰ ਕੂ ਛਾੜ ਕੈ ਗਹਿਉ ਤੁਹਾਰੂ ਦੁਆਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੂ ਛਾੜ ਕੈ ਗਹਿਉ ਤੁਹਾਰੂ ਦੁਆਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆ ਸ਼ਬਦੋ ਤਾਂ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰਾ ਸੁਆਮੀ, ਸੋ ਕਿਉਂ ਮਨੋਂ ਵਿਸਾਰੇ ਕਹਿ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ, ਸਾਚੇ ਸਹਿਬਾ ਕਿਆ ਨਾਹੀਂ ਕਰ ਤੇਰਾ, ਕਰਦਾ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ ਸਦਾ ਸਿਵ ਸਲਾਹ ਤੇਰੀ, ਨਾ ਮਨ ਵਸਾਵੇ ਨਾਮ ਜਿਨ ਕਹਿ ਮਨ ਵਸਿਆ, ਬਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ ਕਰ ਸਾਂ ਸੁਖਮਣ ਆਏ ਵਸਿਆ, ਜਿਨ ਇੱਛਾਂ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬਿਟੋਂ, ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੂ ਸੰਤੂ, ਸ਼ਬਦ ਧਰੂ ਪਿਆਰੂ, ਸਾਚਾ ਨਾਮ ਮੇਰਾ ਆਧਾਰੂ, ਬਾਜੀ ਪੰਚਬਦਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰਧਾਰੀਆ, ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕਹੋ, ਸੇ ਨਾਮ ਹਰ ਕੈ ਲਾਗੀ, ਕਹਿ ਨਾਨਕ ਤੈ ਸੁਖੋ ਆਤਿਤ ਕਾਰ ਅਨਹਦ ਬਾਜੀ, ਅਣਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ, ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਨ ਪੈ ਸਰਸੇ, ਪੂਰੇ ਗੁਰ ਤੇ ਜਾਣੀ ਸੁਣਤੇ ਪਨੀਤ ਕਹਿ ਤੇ ਪਵਿੱਤ, ਸਤਿਗੁਰ ਰਹਿਆ ਭਰ ਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ, ਸੁਣਤੇ ਪਨੀਤ ਕਹਿਤੇ ਪਵਿੱਤ, ਸਤਿਗੁਰ ਰਹਿਆ ਭਰ ਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ, ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੂ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਸ ਆਧਾਰੂ, ਜੇ ਕੋ ਖਾਵੈ ਜੇ ਕੋ ਪੁੰਚੈ ਕਾ ਹੋਏ ਉਧਾਰੂ, ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰੱਖ ਉਰ ਤਾਰੂ, ਤਾਮ ਸੰਸਾਰ ਚਰਨ ਲੱਗ ਧਰੀਐ, ਸਭ ਨਾਨਕ ਬ੍ਰਹਮ ਪਸਾਰੂ, ਸ ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾਹੀਂ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀਂ, ਆਪੇ ਤਰਸ ਪਇਓਈ, ਤਰਸ ਪਇਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਦੇਵੈ ਹਰਿਆ, ਤਰਸ ਪਇਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ, ਪੌੜੀ ਤਿੱਥੈ ਤੂੰ ਸਮਰੱਥ, ਜਿੱਥੈ ਕੋਈ ਨਾ ਹੈ
ਉਥੈ ਤੇਰੀ ਰੱਖ ਅਗਨੀ ਉਧਰ ਮਾਹੇ, ਸੁਣ ਕੈ ਜਮ ਕੇ ਦੂਤ ਨਾਹੀਂ ਤੇਰੈ ਛੱਡ ਜਾਹੇ, ਭਉ ਦਲ ਬਿਖਮਿਆ ਸਗਾਹੋ, ਗੁਰ ਸਬਦੀ ਪਾਰ ਪਾਹੇ, ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੇ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸਹਿ ਨੂੰ ਕਿਰਪਾਲ ਸੰਭਾਲੇ ਸਾਹੇ, ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਸਲੋਕ ਮਹੱਲਾ ਪੰਜਵਾਂ, ਅੰਤਰ ਗੁਰ ਆਰਾਧਨਾ, ਜਿਹ ਵਾ ਜਪ ਗੁਰਨਾਉ, ਨੇਤਰੀ ਸਤਿਗੁਰ ਪੇਖਣਾ, ਸ੍ਰਵਣੀ ਸੁਣਨਾ ਗੁਰਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਏ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਾਥ ਦੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਮਹੱਲਾ ਪੰਜਵਾਂ ਰੱਖੇ ਰੱਖਣ ਹਾਰ ਆਪ ਵਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਿਆਲ ਮਨੋ ਨਾ ਵਸਾਰਿਅਨ, ਸਾਧ ਜਨਾ ਕੈ ਸੰਗ ਭਵ ਜਲ ਤਾਰਿਅਨ, ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਦਾਰਿਅਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪੈਰਦਾਸ, ਜੀਓ ਪਿੰਡ ਸੋ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਕ ਹਨੇਰੇ, ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਗਲ ਸਮੱਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੇ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, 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 ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ, ਦਸਵੀਂ ਪ੍ਰਥਮ ਭਗਵਤੀ ਸਿਮਰਕਾ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਏ, ਸ੍ਰੀ ਹਰਕ੍ਰਿਸ਼ਨ ਧਿਆਈਆ, ਜਿਸ ਰੁੱਠਾ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਨਿਦਾਵੇ ਧਾਏ, ਸਭ ਥਾਈ ਹੋਏ ਸਹਾਏ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰੇ ਆ, ਚੌਂ ਸਾਹਿਬਜ਼ਾਦੇ ਆ, ਚਾਲੀਆਂ ਮੁਕਤਿਆਂ, ਅੱਠੀਆਂ ਜੱਪੀਆਂ ਤਪੀਆਂ, ਜਿਹਨਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਨਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸੰਗਣੀਆਂ ਧਰਮ ਹੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ, ਆਰਿਆਂ ਨਾਲ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਨਾਮ ਚਿੱਤੇ ਆਵੇ, ਚਿੱਤੇ ਆਵਣ ਕਾ ਸਤਿਕਾਰ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਾਂ ਤਾਂ ਰੱਛਿਆ ਰਿਆਤ ਦੇਖਤੇ, ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੰਗੇ, ਜੁਗ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਉਂਦਾ ਰਾਖਾ ਆਪ, ਵਾਹਿਗੁਰੂ ਹੀ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਪਿਤਾ ਜੀ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ, ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਨ, ਨਿਊਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਚਰਨ ਕਮਲਾਂ ਵਿੱਚ ਸਰਬੱਤ ਸੰਗਤ ਵੱਲੋਂ ਅਰਦਾਸ ਬੇਨਤੀ ਹੈ। ਸਤਿਗੁਰੂ ਜੀ ਆਪ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬਾਬਾ ਸਿੰਘ ਦੇ ਅਸਥਾਨ 'ਤੇ ਸੋਦਾਰ ਸ੍ਰੀ ਰਹਿਰਾ ਸਾਹਿਬ ਦੇ ਪਾਠ ਹੋਏ ਹਨ। ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ ਹੈ। ਗਾਂ ਵਾਸਤੇ ਸੁੱਤ ਸਵੇਟ ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ ਦਾ, ਪੜ੍ਹੀ ਸੁਣੀ ਬਾਣੀ ਸੱਚਖੰਡ ਕੇ ਪ੍ਰਵਾਨ ਕਰਨੀ, ਪੜ੍ਹੀ ਹੋਈ ਬਾਣੀ ਦਾ ਭਾਵ ਦਰਾਈਆਂ ਸੰਗਤਾਂ ਦੇ ਹਿਰਦੇ ਵਿੱਚ ਵਸਾਉਣਾ, ਪੰਜ ਪਿਆਲੇ ਪੰਜ ਪੀਰ, ਸਸ਼ਟਮ ਪੀਰ ਬੈਠਾ ਗੁਰਭਾਰੀ, ਅਰਜਨ ਕਾਇਆ ਪਲਟਕਾਇ ਮੂਰਤ ਹਰ ਗੋਬਿੰਦ ਸਵਾਰੀ ਦੇ ਮਹਾਂਵਾਕ ਅਨੁਸਾਰ, ਧੰਨ ਧੰਨ ਛੇਵੇਂ ਪਾਤਸ਼ਾਹ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪ ਜੀ ਨੇ ਅੱਜ ਦੇ ਦਿਨ ਕਲਯੁਗ ਦੇ ਉਧਾਰ ਵਾਸਤੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ ਦੀ ਕੁੱਖੋਂ ਗੁਰੂ ਕੀ ਵਡਾਲੀ ਅੰਮ੍ਰਿਤਸਰ ਸਾਹਿਬ ਵਿਖੇ ਅਵਤਾਰ ਧਾਰਨਾ ਕੀਤਾ। ਆਪ ਜੀ ਦਾ ਅਵਤਾਰ ਗੁਰਪੁਰਬ ਨੂੰ ਮਨਾਉਂਦਿਆਂ ਹੋਇਆਂ ਬਿੰਦ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਹਨ। ਹਾਜ਼ਰੀਆਂ ਅਤੇ ਤਿਲ ਫਿਲ ਭੇਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਸੰਗਤਾਂ ਦੇ ਸਿਰ 'ਤੇ ਮੇਰਾ ਪਰਹਿਤ ਰੱਖਣਾ, ਦਰੋਂ ਘਰੋਂ ਗੁਰਸਿੱਖੀ ਨਾਮਦਾਨ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤੀ ਬਖਸ਼ਣੀ, ਕਾਰੋਬਾਰਾਂ 'ਚ ਵਾਧੇ ਬਖਸ਼ਿਸ਼ ਕਰਨੇ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਬੱਚੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ, ਖਾਲਸਾ ਪੰਥ ਦੀਆਂ ਸਦਾਵਾਂ 'ਤੇ ਚੜ੍ਹਦੀਆਂ ਕਲਾ ਕਰਨੀਆਂ, ਫੜੇ ਹੋਏ ਸਿੰਘਾਂ ਦੀਆਂ ਰਾਈਆਂ ਬਖਸ਼ ਕਰਨੀਆਂ, ਗੁਪਤ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਦੇਗ ਦੀ ਸੇਵਾ ਹੋਈ, ਆਪ ਜੀ ਨੇ ਕਿਰਪਾ ਕਰਨੀ, ਪਰਿਵਾਰ ਦੀਆਂ ਮਨੋਕਾਮਨਾ ਪੂਰਨ ਕਰਨੀਆਂ, ਕਾਰਜ ਰਾਸ ਕਰਨੇ, ਵਿਘਨ ਨਾਸ ਕਰਨਾ, ਚੜ੍ਹਦੀ ਕਲਾ ਕਰਨੀ, ਪਰਿਵਾਰ ਵੱਲੋਂ ਸੰਗਤਾਂ ਵੱਲੋਂ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੇਗ ਤਿਆਰ ਕਰਕੇ ਲਿਆਉਣੀ ਕੀਤੀ, ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ, ਕਰੀ ਭਾਗ ਸਰ ਸੋਚ ਪਵਿੱਤਰਾ, ਹੁਣ ਲਾਭ ਉਹ ਭੋਗ ਹਰ ਰਾਏ, ਆਪ ਜੀ ਭੋਗ ਲਾਉਣਾ ਕਰੋ ਲੱਗਿਆ ਹੈ ਭੋਗ, ਕੜਾਹ ਪ੍ਰਸ਼ਾਦ ਸੰਗਤਾਂ ਮਜੁਰਤਾਂ ਦੀ ਆਗਿਆ ਬਖਸ਼ਿਸ਼ ਕਰੋ, ਜੋ ਸਕੇ ਸੋ ਅਜਿਹਾ ਪਿੱਤਰ ਨਾਂ ਜਪੇ, ਸ੍ਰੀ ਅਖੰਡਪੁਰ ਸਾਹਿਬ ਦੀਆਂ ਸਵਾਵਾਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਰਦਾਰ ਹਰਭਾਲ ਸਿੰਘ ਪਰਿਵਾਰ ਵੱਲੋਂ ਹੋ ਰਹੀਆਂ ਨੇ, ਮਹਾਨ ਕਾਰਜ ਨੂੰ ਆਪਸ ਪੂਰਨ ਕਰਾਉਣਾ, ਸਤਿਗੁਰੂ ਜੀ ਕਿਰਪਾ ਕਰੋ, ਬਾਣੀ ਦੇ ਚਾਰਾ ਪ੍ਰਵਾਹ ਦੇ ਵਿੱਚ ਹੁਕਮਨਾਮੇ ਬਖਸ਼ ਕਰਕੇ ਕਿਰਤਾਰਥ ਕਰੋ, ਸ਼ਾਮਾਂ ਦੇ ਸੁੰਦਰ ਦੀਵਾਨ ਸਜਾਉਂਦੀ ਆਗਿਆ ਬਖਸ਼ੋ, ਜੋ ਜੀ ਆਪ ਦੇ ਦਰ 'ਤੇ ਆਵੇ ਸੋ ਰਾਜੀ ਖੁਸ਼ੀ ਜਾਵੇ, ਸੁਖ ਹੋਵੇ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ ਤਵੀ ਚਲਾਇਓ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ, ਖੋਜੇ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆ ਕੀ ਰਹਿਣਾ ਵਾਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ
ਜੋ ਸਰਧਾ ਕਰ ਸੇਵਦੇ ਗੁਰ ਪਾਰੇ ਉਤਾਰਣ ਖੁੰਡਾ ਜਾ ਕੇ ਹਾਥ ਮੈਂ ਕਲਗੀ ਸੋਹੈ ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀ ਧਰ ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀ ਧਰ ਦੁਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਲੋਕ ਲਿਖੇ ਕਥੈ ਨ ਛੁਟੀਐ ਖਿਨ ਖਿਨ ਪੂਲਨਹਾਰ ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ ਪੌੜੀ ਲੂਣ ਹਰਾਮੀ ਗੁਨਾਹਗਾਰ ਬੇਗਾਨਾ ਅਲਪ ਮਤ ਜੀਉ ਪਿੰਡ ਜਿਨ ਸੁਖ ਦੀਏ ਤਾਹਿ ਨ ਜਾਣ ਤਤ ਲਾਹਾ ਮਾਇਆ ਕਾਰਨ ਦਹਿਦਸ ਢੂੰਡਣ ਜਾਏ ਦੇਵਨਹਾਰ ਦਾ ਤਾਰ ਪ੍ਰਭ ਨਿਮਖ ਨਾ ਮਨਹਿ ਵਿਸਾਏ ਲਾਲਚ ਝੂਠ ਵਿਕਾਰ ਮੋਹ ਆ ਸੰਪੈ ਮਨ ਮਾਹੇ ਲੰਪਟ ਚੋਰ ਨਿੰਦਕ ਮਹਾਂ ਤਿਨਹੂ ਸੰਗ ਬਿਹਾਏ ਤੁਧ ਭਾਵੈ ਤਾ ਬਖਸ਼ ਲੈ ਖੋਟੇ ਸੰਗ ਖਰੇ ਨਾਨਕ ਪਾਵੈ ਭਾਰ ਬ੍ਰਹਮ ਪਾਹਨ ਨੀਰ ਤਰੇ। ਸਲੋਕ ਖੀ ਖਾਦ ਪੀਤ ਖੇਲ ਥਾਸ ਪਰਮੇ ਜਨਮ ਅਨੇਕ ਪਵਜਲ ਤੇ ਕੱਢ ਹੋ ਪ੍ਰਭੂ ਨਾਨਕ ਤੇਰੀ ਟੇਕ ਪੌੜੀ ਖੇਲਤ ਖੇਲਤ ਆਇਓ ਅਨਕ ਜੋਨ ਦੁੱਖ ਪਾਏ ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ ਖਿਮਾ ਗਈ ਸੱਚ ਸਾਂਚਿਓ ਖਾਇਓ ਅੰਮ੍ਰਿਤ ਨਾਮ ਖਰੀ ਕਿਰਪਾ ਠਾਕੁਰ ਭਈ ਅੰਧ ਸੁਖ ਵਿਸਰਾਮ ਖੇਪ ਨਿਬਾਹੀ ਬਹੁਤ ਲਾਭ ਘਰ ਆਏ ਪਤਵੰਤ ਖਰਾ ਦਿਲਾਸਾ ਗੁਰਦੀਆ ਆਏ ਮਿਲੇ ਭਗਵੰਤ ਆਪਣ ਕੀਆ ਕਰੇ ਆਪ ਆਗੈ ਪਛੈ ਆਪ ਨਾਨਕ ਸੋ ਸਰਾਹੀ ਹੈ ਜੇ ਕੱਟ ਰਹਿਆ ਬਿਆਪ। ਸਲੋਕ ਵਾਹਿਗੁਰੂ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਮੀਰੀ ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇੱਕ ਵਾਰੀ ਫਿਰ ਸਾਰੇ ਇਸ ਖੁਸ਼ੀ ਵਿੱਚ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਚਿਰ ਉਹ ਰਾਗੀ ਸਿੰਘ ਆਉਂਦੇ ਨੇ ਮੈਂ ਆਪ ਜੀ ਨੂੰ ਇਹ ਦੱਸ ਦੇਵਾਂ, ਛੇਵੇਂ ਪਾਤਸ਼ਾਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਪੁੱਤਰ ਸਨ। ਪੰਜਵੇਂ ਪਾਤਸ਼ਾਹ ਦੇ ਇੱਕੋ ਹੀ ਸਪੁੱਤਰ ਸਨ ਛੇਵੇਂ ਪਾਤਸ਼ਾਹ। 15 ਸਾਲ ਔਲਾਦ ਨਹੀਂ ਹੋਈ ਪਹਿਲਾਂ, 15 ਸਾਲ ਚੇਤੇ ਰੱਖਿਓ। ਅੱਜ ਕਈ ਵਾਰੀ ਅਸੀਂ ਡੋਲ ਜਾਂਦੇ ਹਾਂ, ਕੋਈ ਸਾਲ 2 ਸਾਲ 5 ਸਾਲ ਲੰਘ ਜਾਣ, ਕਈ ਤਰ੍ਹਾਂ ਦੀਆਂ ਉਸ ਧੀ ਨੂੰ ਵੀ ਗੱਲਾਂ ਕਰਦੇ ਹਾਂ। ਪਿਆਰਿਓ, 15 ਸਾਲ ਔਲਾਦ ਨਹੀਂ ਹੋਈ, ਕਦੀ ਮਨ ਵਿੱਚ ਵੀ ਇਹ ਗੱਲ ਨਹੀਂ ਆਈ, ਪਰ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਵੱਡੇ ਭਰਾ ਪ੍ਰਿਥੀ ਚੰਦ ਜਿਹੜੇ ਸਾਰੀ ਉਮਰ ਗੁਰੂ ਘਰ ਦੇ ਨਾਲ
ਬਿਨਾਂ ਗੱਲ ਤੋਂ ਆਕਾਰ ਨਵੈਰੀ ਕਰਦੇ ਰਹੇ ਨੇ। ਪ੍ਰਿਥੀ ਚੰਦ ਦੇ ਘਰ ਵਾਲੀ ਕਰਮੋਂ ਸਾਡੇ ਮਾਤਾ ਜੀ ਗੰਗਾ ਜੀ ਦੀ ਜਠਾਣੀ ਲੱਗਦੀ ਹੈ ਅਤੇ ਬੜੀ ਦੁਖੀ ਹੈ ਵੀ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ, ਅਸੀਂ ਵੱਡੇ ਸੀ, ਇਹਨਾਂ ਨੂੰ ਮਿਲ ਗਈ। ਇੱਕ ਦਿਨ ਗੁਰੂ ਘਰ ਦੀਆਂ ਕੀਮਤੀ ਵਸਤੂ ਮਾਤਾ ਜੀ ਉਹਨਾਂ ਨੂੰ ਧੁੱਪ ਲਵਾ ਰਹੇ ਨੇ, ਉਹ ਸਾਰਾ ਕੁਝ ਵੇਖ ਕੇ ਅਤੇ ਸੜਬਲ ਗਈ। ਜਿਹੜੇ ਬੰਦੇ ਦੇ ਅੰਦਰ ਅੱਗ ਭਰੀ ਹੋਵੇ ਨਾ ਉਹ ਰਹਿ ਨਹੀਂ ਸਕਦਾ। ਕਹਿਣ ਲੱਗੀ ਆਹ ਸਾਰੇ ਕੁਝ ਦੇ ਮਾਲਕ ਤਾਂ ਬਣ ਗਏ, ਕਹਿੰਦੇ ਹੈ ਤਾਂ ਉਤਰੇ ਹੀ ਨਾ ਤੁਸੀਂ, ਪਿਆਰ ਨਾਲ ਆਖੋ ਸਤਨਾਮ। ਕਦੀ ਕਿਸੇ ਨੂੰ ਬੋਲੀ ਨਹੀਂ ਮਾਰਨੀ ਚਾਹੀਦੀ, ਜੇ ਸਾਨੂੰ ਰੱਬ ਨੇ ਦਿੱਤਾ ਨਹੀਂ ਦਿੱਤਾ ਭਰਾ ਨੂੰ ਗੁਆਂਢੀ ਨੂੰ ਉਹਦਾ ਵੀ ਭਲਾ ਮੰਗਣਾ ਚਾਹੀਦਾ। ਜਦੋਂ ਇਹ ਬਚਨ ਆਖਿਆ ਮਾਤਾ ਜੀ ਦੇ ਮਨ ਵਿੱਚ ਕਦੀ ਆਇਆ ਤਾਂ ਨਹੀਂ ਸੀ, ਪਰ ਹੁਣ ਅੱਖਾਂ 'ਚੋਂ ਜਾਰ ਜਾਰ ਨੀਰ ਜਾਈ ਜਾ ਰਿਹਾ ਵੀ ਜੇ ਸਾਡੇ ਵੀ ਇਲਾਜ ਹੁੰਦੀ ਇਹ ਗੱਲ ਕਿਉਂ ਕਹਿੰਦੇ ਇਹ। ਸਤਿਗੁਰੂ ਜੀ ਕਹਿਣ ਲੱਗੇ ਗੰਗਾ 'ਚ ਕੀ ਗੱਲ ਹੈ, ਉਦਾਸੀ ਇੰਨੀ ਹੈ, ਕਿਉਂ ਤੂੰ ਵਿਰਾਗ ਵਿੱਚ ਹੈ? ਕਹਿਣ ਲੱਗੇ ਮਹਾਰਾਜ ਮੈਂ ਝੋਲੀ ਅੱਡ ਕੇ ਤੁਹਾਡੇ ਤੋਂ ਕੁਝ ਮੰਗਣਾ ਚਾਹੁੰਦੀ, ਤੁਸੀਂ ਮੇਰੇ ਪਰਮੇਸ਼ਰ ਵੀ ਹੋ, ਪਤੀ ਹੋ, ਜਗਤ ਗੁਰੂ ਹੋ, ਲੱਖਾਂ ਦੁਨੀਆਂ ਇੱਥੋਂ ਝੋਲੀਆਂ ਭਰ ਕੇ ਲੈ ਜਾਂਦੀ, ਆਪਣੇ ਘਰੇ ਵੀ ਔਲਾਦ ਚਾਹੀਦੀ ਹੈ। ਗੰਗਾ ਸਾਰਾ ਆਪਣਾ ਪਰਿਵਾਰ ਹੀ ਹੈ, ਅੱਗੇ ਨਹੀਂ ਮਨ ਵਿੱਚ ਆਇਆ ਅੱਜ ਕਿਉਂ ਆ ਗਈ ਗੱਲ। ਕਹਿਣ ਲੱਗੇ ਅੱਜ ਮੇਰੀ ਜਠਾਣੀ ਨੇ ਉਤਰੇ ਕਹਿ ਦਿੱਤਾ। ਕਹਿਣ ਲੱਗੇ ਗੰਗਾ ਦੁਨੀਆਂ ਦੀ ਪਰਵਾਹ ਨਹੀਂ ਕਰੀਦੀ, ਦੁਨੀਆਂ ਵਾਲੇ ਬਹੁਤ ਕੁਝ ਕਹਿੰਦੇ ਨੇ। ਕਹਿੰਦੀ ਨਹੀਂ ਮਹਾਰਾਜ ਤੁਹਾਡੇ ਘਰੇ ਕੀ ਘਾਟ ਹੈ, ਤੁਸੀਂ ਕਿਰਪਾ ਕਰੋ, ਵੇਖੋ ਮਹਾਰਾਜ ਨੇ ਸਾਨੂੰ ਲੈਣਾ ਦੱਸਿਆ। ਕਹਿਣ ਲੱਗੇ ਚੰਗਾ ਗੰਗਾ ਬਾਬਾ ਬੁੱਢਾ ਜੀ ਕੋਲ ਜਾਓ। ਉਹ ਬਾਬਾ ਬੁੱਢਾ ਜੀ ਦੀ ਬੀੜ ਚਬਾਲ ਵਿਖੇ ਜਿਹੜੀ ਗੁਰੂ ਘਰ ਦੀ ਖੇਤੀ ਹੈ ਉੱਥੇ ਖੇਤੀ ਕਰਦੇ ਨੇ, ਬਾਬਾ ਬੁੱਢਾ ਜੀ ਤੋਂ ਅਰਦਾਸ ਕਰਾ ਕੇ ਆਓ। ਮਾਤਾ ਜੀ ਕਹਿਣ ਲੱਗੇ ਜੀ ਸੱਤ ਵਜਣ ਸੰਗਤਾਂ ਨੂੰ ਕਹਿ ਦਿੱਤਾ ਵੀ ਆਪਾਂ ਕੱਲ੍ਹ ਨੂੰ ਜਾਣਾ ਅਤੇ ਸਾਰੀਆਂ ਸੰਗੀ ਸਾਥੀ ਲੈ ਕੇ ਰੱਥਾਂ ਘੋੜਿਆਂ 'ਤੇ, ਮਾਤਾ ਜੀ ਵਾਸਤੇ ਰੱਥ ਲੈ ਲਿਆ ਘੋੜਿਆਂ 'ਤੇ, ਕੋਈ ਤੁਰ ਕੇ ਤੁਰ ਪਏ ਅਤੇ ਦੂਰੋਂ ਹੀ ਕੱਚੇ ਰਸਤੇ ਹੁੰਦੇ ਸੀ, ਧੂੜ ਉੱਡ ਰਹੀ ਹੈ। ਬਾਬਾ ਜੀ ਨੇ ਵੇਖਿਆ ਵੀ ਕੌਣ ਆ ਰਿਹਾ ਅਤੇ ਸੇਵਾਦਾਰ ਕਹਿੰਦਾ ਜੀ ਗੁਰੂ ਕੇ ਮਹਿਲ ਆ ਰਹੇ ਨੇ। ਸੁਭਾਗ ਕੇ ਬਚਨ ਨਿਕਲ ਗਿਆ ਵੀ ਗੁਰੂ ਘਰ ਨੂੰ ਮਹਿਲਾਂ ਨੂੰ ਕਾਹਦੀਆਂ ਭਾਜੜਾਂ ਪਈਆਂ ਨੇ। ਅਤੇ ਜਦੋਂ ਅਰਦਾਸ ਕਰਨ ਨੂੰ ਕਿਹਾ, ਕਹਿਣ ਲੱਗੇ ਵੀ ਮਾਤਾ ਜੀ ਅਸੀਂ ਅਰਦਾਸ ਥੋੜ੍ਹਾ ਕਰ ਸਕਦੇ ਹਾਂ, ਮਹਾਰਾਜ ਤਾਂ ਆਪ ਸਭ ਕੁਝ ਦੇਣ ਹਾਰ ਨੇ, ਸੋ ਅਸੀਂ ਅਰਦਾਸ ਕਰ ਨਹੀਂ ਸਕਦੇ। ਵਾਪਸ ਆ ਗਏ, ਆ ਕੇ ਬੇਨਤੀ ਕੀਤੀ ਗੰਗਾ ਕਿਵੇਂ ਹੋਇਆ। ਕਹਿਣ ਲੱਗੇ ਜੀ ਬਾਬਾ ਜੀ ਕਹਿਣ ਲੱਗੇ ਵੀ ਅਸੀਂ ਅਰਦਾਸ ਨਹੀਂ ਕਰ ਸਕਦੇ, ਉਹਨਾਂ ਨੇ ਸਖਤ ਬਚਣ ਵੀ ਆਖੇ ਨੇ। ਇੱਥੇ ਗੱਲ ਨੋਟ ਕਰਨ ਵਾਲੀ ਹੈ, ਮਹਾਰਾਜ ਨੇ ਕੀ ਆਖਿਆ ਸੀ ਸਾਡੇ ਮਾਤਾ ਜੀ ਗੰਗਾ ਜੀ ਨੂੰ? ਕਹਿਣ ਲੱਗੇ ਗੰਗਾ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗੁਰੂ ਨਾਨਕ ਦੇ ਘਰੇ ਰਹਿੰਦਿਆਂ, ਇਸ ਘਰ ਵਿੱਚ ਕੋਈ ਨੀਵਾਂ ਹੋ ਕੇ ਆਉਂਦਾ ਅਤੇ ਉੱਚਾ ਹੋ ਕੇ ਜਾਂਦਾ, ਸਭ ਕੁਝ ਮਿਲ ਜਾਂਦਾ, ਉਹਦੀਆਂ ਝੋਲੀਆਂ ਭਰ ਜਾਂਦੀਆਂ ਨੇ, ਪਰ ਤੁਸੀਂ ਬਾਬਾ ਜੀ ਤੋਂ ਕੁਝ ਲੈਣ ਗਏ ਸੀ, ਅਰਦਾਸ ਕਰਾਉਣ ਗਏ ਸੀ, ਅਤੇ ਇੰਨੇ ਉੱਚੇ ਹੋਣ ਦੀ ਕੀ ਲੋੜ ਸੀ, ਇੰਨਾ ਵਿਖਾਵਾ ਕਰਨ ਦੀ ਕੀ ਲੋੜ ਸੀ, ਰੱਥ 'ਤੇ ਚੜ੍ਹ ਕੇ ਗਏ, ਸਿੱਖ ਸੇਵਕ ਨਾਲ ਲੈ ਕੇ ਗਏ, ਕੋਈ ਘੋੜਿਆਂ 'ਤੇ, ਕੋਈ ਕਿਵੇਂ ਸੰਗੀ ਸਾਥੀਆਂ ਨੂੰ ਲੈ ਕੇ ਗਏ, ਗੰਗਾ ਇਉਂ ਤਾਂ ਨਹੀਂ ਕੁਝ ਮਿਲਦਾ, ਸੋ ਨੀਵੇਂ ਹੋ ਕੇ ਜਾਣਾ ਪੈਂਦਾ। ਕਹਿੰਦੀ ਜੀ ਮੈਂ ਭੁੱਲ ਗਈ। ਅਤੇ ਕਹਿਣ ਲੱਗੇ ਚੰਗਾ ਗੰਗਾ ਜੇ ਭੁੱਲ ਗਈ ਨਾ ਤਾਂ ਗੁਰੂ ਨਾਨਕ ਸਾਹਿਬ ਦਾ ਘਰ ਭੁੱਲਿਆਂ ਨੂੰ ਰਸਤੇ ਪਾਉਣ ਵਾਲਾ, ਕੋਈ ਆਖੇ ਤਾਂ ਸਹੀ ਮੈਂ ਭੁੱਲ ਗਿਆ, ਸੋ ਦੁਬਾਰਾ ਫਿਰ ਜਾਓ, ਹੱਥੀਂ ਆਟਾ ਪੀਸੋ, ਪ੍ਰਸ਼ਾਦੇ ਪਕਾਓ, ਲੱਸੀ ਲੈ ਕੇ ਨੰਗੇ ਪੈਰੀ ਤੁਰ ਕੇ ਜਾਓ, ਕਿਸੇ ਨੂੰ ਸਾਥ ਨਹੀਂ ਲੈ ਕੇ ਜਾਣਾ। ਸਾਡੇ ਮਾਤਾ ਜੀ ਸਾਰੀ ਰਾਤ ਨਹੀਂ ਸੁੱਤੇ, ਆਪ ਹੱਥੀਂ ਆਟਾ ਪੀਸਿਆ, ਮਿੱਸਾ ਚੱਕੀ ਦੇ ਨਾਲ ਦੁੱਧ ਗਰਮ ਕਰਕੇ ਜਾਗ ਲਾਇਆ,
ਸਾਰੀ ਰਾਤ ਸੇਵਾ ਵਿੱਚ ਲੱਗੇ ਰਹਿ, ਪ੍ਰਸ਼ਾਦੇ ਪਕਾਏ, ਦੁੱਧ ਰੜਕਿਆ, ਮਿੱਸੇ ਪ੍ਰਸ਼ਾਦੇ, ਗੰਢਾ ਆਦਿਕ ਲੈ ਕੇ, ਮੱਖਣ ਲੱਸੀ ਲੈ ਕੇ ਤੁਰ ਕੇ ਗਏ 15-16 ਕਿਲੋਮੀਟਰ ਦਾ ਰਸਤਾ। ਅੱਜ ਬਾਬਾ ਜੀ ਦੀ ਰਸਨਾ 'ਤੇ ਸਤਿਗੁਰੂ ਜੀ ਆਪ ਬੈਠੇ ਨੇ, ਬੜੇ ਖੁਸ਼ ਹੋਏ, ਆਓ ਮਾਤਾ ਜੀ ਅਸੀਂ ਕੱਲ੍ਹ ਦਾ ਪ੍ਰਸ਼ਾਦਾ ਹੀ ਨਹੀਂ ਛਕਿਆ ਸੀ, ਜਦੋਂ ਦੇ ਤੁਸੀਂ ਵਾਪਸ ਚਲੇ ਗਏ ਲਿਆਓ ਪ੍ਰਸ਼ਾਦੇ ਛਕੀਏ। ਅੱਜ ਕਿਸੇ ਰੰਗ ਵਿੱਚ ਪ੍ਰਸ਼ਾਦੇ ਛਕਣ ਲੱਗੇ ਨੇ, ਜਦੋਂ ਗੰਢੇ ਨੂੰ ਭੰਨਿਆ ਸੁੱਕੇ ਅੰਬਰ ਬਿਜਲੀ ਨੇ ਚਮਕ ਦਿੱਤੀ, ਜਾਓ ਮਾਤਾ ਜੀ ਇਹੋ ਜਿਹਾ ਪੁੱਤਰ ਪੈਦਾ ਹੋਵੇਗਾ ਜਿਵੇਂ ਗੰਢਿਆਂ ਨੇ ਭੰਨਿਆ, ਉਹ ਜ਼ਾਲਮ ਦੁਸ਼ਮਣ ਦੇ ਸਿਰ ਐਂ ਭੰਨੇਗਾ। ਪਿਆਰ ਨਾਲ ਰੱਖੋ ਸਤਨਾਮ। ਬਾਬਾ ਜੀ ਦੇ ਬਚਨਾਂ ਦੇ ਨਾਲ ਅੱਜ ਦੇ ਦਿਨ ਮੀਰੀ ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੈਦਾ ਹੋਏ, ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਹੁਣ ਜਥਾ ਆ ਗਿਆ ਜੀ, 7 ਵਜੇ ਤੱਕ ਕੀਰਤਨ ਦੁਆਰਾ ਨਿਹਾਲਕਣਗੇ, ਫਿਰ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਿੰਨਾ ਚਿਰ ਨਹੀਂ ਆਉਂਦੇ, ਜਦੋਂ ਆ ਜਾਣਗੇ ਫਿਰ ਅੱਜ ਉਹਨਾਂ ਨੇ ਕੀਰਤਨ ਵੀ ਕਰਨਾ। ਸਾਰੀਆਂ ਸੰਗਤਾਂ ਪਿਆਰ ਨਾਲ ਪੂਰਾ ਪੂਰਾ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਆਗੇ ਅਰਦਾਸ ਆਮਾਰੀ ਜੀਓ ਪਿੰਡ ਸਭ ਤੇਰਾ ਕਾਉਨਾਨਕ ਸਭ ਤੇਰੀ ਵਡਿਆਈ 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 ਕੋਈ ਨਾਉ ਨ ਜਾਣ ਮੇਰਾ ਸੁਪਨ ਚਿਨਤਰ ਚਿੱਤਰ ਬਣ ਕੇ ਬਣ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ ਆਜ ਮੋਰੇ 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 ਆਏ ਹੈ ਆਜ ਮੋਰੇ ਆਏ ਹੈ ਹਉ ਢੂੰਡੇਂਦੀ ਸੱਜਣਾ ਹਉ ਢੂੰਡੇਂਦੀ ਸੱਜਣਾ ਹਉ ਢੂੰਡੇਂਦੀ ਸੱਜਣਾ ਹਉ ਢੂੰਡੇਂਦੀ ਸੱਜਣਾ ਹਉ ਢੂੰਡੇਂਦੀ ਸਜਣ ਮੈਂਡੇ ਨਾਲ ਸਜਣ ਮੈਂਡੇ ਨਾਲ ਹਉ ਢੂੰਡੇਂਦੀ ਸਜਣਾ ਹਉ ਢੂੰਡੇਂਦੀ ਸਾਜਨ ਤੇਰੇ ਚਰਨ ਕੀ
ਧਨ ਹਮਾਰੇ ਭਾਗ ਕਰ ਆਇਆ ਫਿਰ ਮੇਰਾ ਕਰ ਆਇਆ ਫਿਰ ਮੇਰਾ ਤਨ ਤਨ ਰਸਨਾ ਗੁਣ ਪੜਾ
ਪਾਵਨ ਰਸਨਾ ਗੁਣ ਬਣਾ ਘਰ ਆਇਆ ਪਿਰ ਮੇਰਾ ਘਰ ਆਇਆ ਪਿਰ ਮੇਰਾ ਤਨ ਤਨ ਹਰ ਗੋਬਿੰਦ ਸੁਵਾਰ ਮੂਰਤ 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 ਹਰ ਗੋਬਿੰਦ
ਛਠਮ ਪੀਰ ਬੈਠਾ ਗੁਰ ਪਾਰੀ ਪੰਜ ਪਿਆਰੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਪਾਰੀ ਅਰਜਨ ਕਾਇਆ ਮੂਰਤ ਹਰ ਗੋਬਿੰਦ ਸਵਾਰ ਚੱਲੀ ਪੀੜੀ ਸੋਡੀਆਂ ਚੱਲੀ ਪੀੜੀ ਸੋਡੀਆਂ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ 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 ਮੂਰਤ ਹਰ ਗੋਬਿੰਦ ਸਵਾਰੀ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰੀ ਦਲ ਪੰਜਨ ਗੋਰ ਸੂਰਮਾ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰ ਉਪਕਾਰੀ ਪੁੱਛਣ ਸਿੱਖ ਅਰਦਾਸ ਕਰ ਜੇ ਮਹਿਲਾ ਤਾਕ ਦਰ ਸੁਨਿਹਾਰੀ ਅਗਮ ਅਗੋਚਰ ਸਤਿਗੁਰ ਅਗਮ ਅਗੋਚਰ ਸਤਿਗੁਰੂ ਕਲਯੁਗ ਪੀੜੀ ਸੋਡੀਆਂ ਨਿਤ
ਜਲਨੀਰ ਉਸਾਰ ਖਲਾਰੀ ਜੁਗ ਜੁਗ ਸਤਿਗੁਰ ਤਰੇ ਅਵਤਾਰ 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 ਸਤਿਗੁਰ ਤਰੇ ਅਵਤਾਰ ਜੁਗ ਜੁਗ ਸਤਿਗੁਰ ਤਰੇ ਅਵਤਾਰ ਜੁਗ ਜੁਗ ਸਤਿਗੁਰ ਤਰੇ ਅਵਤਾਰ ਜੁਗ ਜੁਗ ਸਤਿਗੁਰ ਤਰੇ ਅਵਤਾਰੀ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰ ਮੂਰਤ ਹਰ ਗੋਬਿੰਦ ਸਵਾਰੀ ਹਰ ਜਨ ਕਾਇਆ ਪਲਟ ਖੈ ਹਰ ਜਨ ਕਾਇਆ ਪਲਟ ਖੈ ਮੂਰਤ ਹਰ ਗੋ ਸਵਾਰ ਮੂਰਤ ਹਰ ਗੋਬਿੰਦ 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 ਸਵਾਰ ਸਵਾਰੀ ਸਤਿਗੁਰ ਦੀਨ ਦਿਆਲ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਕਿਰਪਾ ਦਾ ਸਦਕਾ ਬਖਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਇਸ ਵੇਲੇ ਤੱਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਬਾਬਾ ਸੰਘ ਦੀਆਂ ਸੰਗਤਾਂ ਬੜੀ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਸਭ ਮਨਾ ਰਹੇ ਨੇ ਪ੍ਰਬੰਧਕ ਸਾਹਿਬਾਨ ਮਾਤਾਵਾਂ ਵੀਰ ਬਜ਼ੁਰਗ ਸਭ ਰਲ ਮਿਲ ਕੇ ਧੰਨ ਗੁਰੂ ਸਾਹਿਬ ਜੀ ਦੇ ਵਜ਼ੀਰ ਸਾਹਿਬਾਨ ਸਤਿਗੁਰੂ ਜੀ ਦੇ ਚਰਨਾਂ ਵਿੱਚ ਸੰਗਤਾਂ ਨੂੰ ਜੋੜ ਰਹੇ ਨੇ ਮਾਲਕ ਜੀ ਕਿਰਪਾ ਕਰ ਦੇਣ ਅਤਿ ਸਤਿਕਾਰਯੋਗ ਪੰਥ ਦੇ ਮਹਾਨ ਪ੍ਰਚਾਰਕ ਮਹਾਂਪੁਰਸ਼ ਬਾਬਾ ਭੁਪਿੰਦਰ ਸਿੰਘ ਜੀ ਜਰ ਗਵਾਲੇ ਜਿਨ੍ਹਾਂ 'ਤੇ ਅਪਾਰ ਬਖਸ਼ਿਸ਼ ਹੈ ਜਿਹੜੇ ਹਰ ਨੌਜਵਾਨਾਂ ਨੂੰ ਗੁਰੂ ਕੀਆਂ ਸੰਗਤਾਂ ਨੂੰ ਸਾਹਿਬ ਜੀ ਦੇ ਨਾਲ ਜੋੜਦੇ ਨੇ ਗੁਰ ਇਤਿਹਾਸ ਦੇ ਨਾਲ ਜੋੜਦੇ ਨੇ ਮਹਾਂਪੁਰਸ਼ਾਂ ਦੇ ਬਹੁਤ ਵੱਡੇ ਵੱਡੇ ਉਪਰਾਲੇ ਨੇ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਇੱਕ ਦਫਾ ਮੈਨੂੰ ਵੀ ਅਸਥਾਨ 'ਤੇ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਮਹਾਂਪੁਰਸ਼ਾਂ ਨੂੰ ਇੱਕ ਵਾਰੀ ਮਹਿਤਾ ਚੌਂਕ ਤੋਂ ਨਗਰ ਕੀਰਤਨ ਆਉਂਦਿਆਂ ਵੀ ਮਹਾਂਪੁਰਸ਼ਾਂ ਦਾ ਸਤਿਕਾਰ ਕੀਤਾ ਗਿਆ ਸੀ ਉਸ ਵਕਤ ਵੀ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਅਤੇ ਫਿਰ ਦੁਬਾਰਾ ਮਾਲਕ ਜੀ ਨੇ ਕਿਰਪਾ ਕੀਤੀ ਗਤਕੇ ਮੁਕਾਬਲੇ ਕਰਵਾਏ ਗਏ ਦਾਸ ਦੇ ਕੋਲ ਜੱਜ ਦੀ ਸੇਵਾ ਸੀ ਉਸ ਵਕਤ ਵੀ ਮਹਾਂਪੁਰਸ਼ਾਂ ਨੇ ਬੜਾ ਪਿਆਰ ਕੀਤਾ ਔਰ ਜਿਹੜੇ ਮਹਾਂਪੁਰਸ਼ਾਂ ਦੇ ਨਾਲ ਅਤਿ ਸਤਿਕਾਰਯੋਗ ਬਾਬਾ ਪ੍ਰਗਟ ਸਿੰਘ ਜੀ ਨੇ ਇਹ ਮੇਰੇ ਗੁਰ ਭਾਈ ਵੀ ਨੇ ਕਿਉਂਕਿ ਦਲ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਵਿੱਚ ਰਹਿ ਕੇ ਇਹਨਾਂ ਨੇ ਸੇਵਾ ਵੀ ਕੀਤੀ ਹੈ ਕੀਰਤਨ ਦੀ ਔਰ ਨਾਲ ਸਾਨੂੰ ਗੁਰਬਾਣੀ ਦੀ ਵੀ ਸੰਥਿਆ ਕਰਾਉਂਦੇ ਸਨ ਇਹ ਭਾਵੇਂ ਸਾਨੂੰ ਹੁਣ ਨਾ ਪਹਿਚਾਣਦੇ ਹੋਣ ਕਿਉਂਕਿ ਸਾਡੀਆਂ ਉਮਰਾਂ ਛੋਟੀਆਂ ਛੋਟੀਆਂ ਸੀਗੀਆਂ ਪਰ ਮੈਂ ਉਦੋਂ ਵੀ ਦਲ ਦੇ ਵਿੱਚ ਕੀਰਤਨ ਹੀ ਕਰਦਾ ਸੀ ਮੇਰੀ ਡਿਊਟੀ ਕੀਰਤਨ ਦੀ ਸੀਗੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਤਬਲੇ ਦੀ ਸੇਵਾ ਕਰਨੀ ਅਤੇ ਮੈਂ ਕੀਰਤਨ ਕਰਨਾ ਇਹਨਾਂ ਦੇ ਸ਼ਗਿਰਦ ਭਾਈ ਮਨਜੀਤ ਸਿੰਘ ਜੀ ਜਿਹੜੇ ਸੱਚਖੰਡ ਪਿਆਨਾ ਕਰ ਗਏ ਨੇ ਉਹ ਇਹਨਾਂ ਦੇ ਸ਼ਗਿਰਦ ਸਨ ਧਾਰਨਾ ਦਾ ਕੀਰਤਨ ਇਹਨਾਂ ਪਾਸੋਂ ਸਿੱਖਿਆ ਸੀ ਉਹਨਾਂ ਨੇ ਉਹ ਸਾਡੇ ਵੀ ਉਸਤਾਦ ਜੀ ਸਨ ਸੋ ਬੜੀ ਕਿਰਪਾ ਹੈ ਅੱਜ ਦੂਸਰੀ ਵਾਰ ਇਹਨਾਂ ਦੇ ਦਰਸ਼ਨ ਹੋਏ ਨੇ ਜਿੱਥੇ ਮਹਾਂਪੁਰਸ਼ ਨੇ ਕੀਰਤਨ ਬੜਾ ਅੱਛਾ ਕਰਦੇ ਨੇ ਪ੍ਰਚਾਰ ਬਾਬਾ ਜੀ ਬਾਬਾ ਭੁਪਿੰਦਰ ਸਿੰਘ ਜੀ ਬਹੁਤ ਚੜ੍ਹਦੀ ਕਲਾ 'ਚ ਕਰਦੇ ਨੇ ਨਾਲ ਗਤਕਈ ਵੀ ਗਤਕੇ ਦੀ ਵਿੱਦਿਆ ਵੀ ਬੜੀ ਚੜ੍ਹਦੀ ਕਲਾ 'ਚ ਹੈ ਮਹਾਂਪੁਰਸ਼ਾਂ ਦੇ ਕੋਲ ਸੋ ਬਾਬਾ ਪ੍ਰਗਟ ਸਿੰਘ ਜੀ ਬਾਬਾ ਭੁਪਿੰਦਰ ਸਿੰਘ ਜੀ ਨੂੰ
ਜੀ ਆਇਆਂ ਨੂੰ ਆਖਦੇ ਹਾਂ ਸਾਧ ਸੰਗਤ ਵੱਲੋਂ, ਪ੍ਰਬੰਧਕ ਸਾਹਿਬਾਨਾਂ ਵੱਲੋਂ, ਗੁਰੂ ਕੇ ਵਜ਼ੀਰਾਂ ਵੱਲੋਂ, ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਜਥੇ ਵੱਲੋਂ ਲੱਖ ਲੱਖ ਆਪ ਜੀ ਨੂੰ ਵਧਾਈ ਹੋਵੇ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you.
ਸਰਬ ਕਲਾ ਸਮਰੱਥ ਨਾਨਕ ਦੇ ਕਰ ਹੱਥ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ ਪੜ ਲੈ ਕਿਰਤ ਘਣਾ ਪੂਰਨ ਦਿਸ਼ਟ ਤੇਰੀ ਰਾਮ ਕੱਚੋ ਕੰਚਨ ਭਇਓ ਸ਼ਬਦ ਗੁਰ ਸ਼੍ਰਵਣੇ ਸੁਣਿਓ ਵਿਖਤੇ ਅੰਮ੍ਰਿਤ ਹੋਇਓ ਨਾਮ ਸਤਿਮੁਖ ਮੁਖ ਬਣਿਓ ਲੋਹਿਓ ਹੋਇਓ ਲਾਲ ਨਦਰ ਸਤਿਗੁਰ ਜੈ ਧਾਰੇ ਪਾਹਣ ਮਾਨ ਕਰੇ ਗਿਆਨ ਗੁਰ ਕਹਿਓ ਵਿਚਾਰੇ ਕਾਠੋ ਤ੍ਰਿਖੰਡ ਸਤਿਗੁਰ ਜੀਓ ਦੁੱਖ ਦਰਿਦਰ ਤਿਨਕੇ ਗਏ ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ ਪਸੂ ਪ੍ਰੇਤੋਂ ਦੇਵ ਕਰ ਪੂਰੇ ਸਤਿਗੁਰ ਕੀ ਵਡਿਆਈ ਬਲਿਹਾਰੀ ਗੁਰ ਆਪਣੇ ਜੋਹਾੜੀ ਸਦਵਾ ਜਿਨ ਕਰਤਨ ਲਾਗੀ ਵਾਰ ਜੋਗੀ ਅੰਦਰ ਜੋਗੀ ਅੰਦਰ
ਤੇਰਾ ਅੰਤਰ
ਵਾਰੀ ਹੁਣ ਵੇਦ ਵਿਰੰਚ ਵਿਚਾਰ ਰਹੋ ਹਰ ਜਾਪ ਨ ਛਾਡੋ ਇੱਕ ਘਰੀ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸੇ ਤਨਹਾਰ ਕਰੀ ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਤਵਾਰ ਜਨ ਮਾਨ ਧਰੀ ਤੇਰਾ ਅੰਤ ਨਾ ਮਹਿਲ ਪਾਵੇ ਬਾਹਵੀ ਕਵਨ ਤੋਂ ਵੇਲਾ ਜਿਤ ਪਰਮ ਮੇਲਾ ਲਾਗ ਭਗਤ ਜਾ ਤੋਂ ਆਰਾਧੈ ਲਾਗਤ ਪੀਤਰ ਤਪੀ ਸਾਧੈ ਲਾਗ ਜੁਭੀਤਰ ਕਰਤੇ ਯੋਗਾ ਲਾਗ ਭਵੀਤਰ ਭੋਗੈ ਭੋਗਾ ਲਾਗ ਭਵੀਤਰ ਭੋਗੈ ਭੋਗਾ ਘਟ ਘਟ ਵਸੈ ਜਾਣੈ ਥੋੜਾ ਹੈ ਕੋਈ ਸਾਜਨ ਪਰਦਾ ਤੋੜਾ ਕਰੋ ਯਤਨ ਜੇ ਹੋਏ ਮਿਹਰਬਾਨਾ ਤਾਕੋ ਦੇਈ ਜੀਉ ਕੁਰਬਾਨਾ ਫਿਰਤ ਫਿਰਤ ਸੰਤਨ ਪੈ ਆਇਆ ਦੋਖ ਭ੍ਰਮ ਹਮਰਾ ਸਗਲ ਮਿਟਾਇਆ ਮਹਿਲ ਬਣਾਇਆ ਪ੍ਰਭ ਅੰਮ੍ਰਿਤ ਪੁੰਜਾ ਤਉ ਨਾਨਕ ਪ੍ਰਭ ਮੇਰਾ ਉੱਚਾ ਤੇਰਾ ਅੰਤ ਨਾ ਪਾਇਆ ਵਾਹਿਗੁਰੂ ਤੇਰਾ ਰਾਜ ਮੈਂ ਰਾਜਾ ਜੋਗ ਸਤਗੁਰ ਮੇਰਾ ਸਤਗੁਰ ਪਿਆਰਾ ਜੀ ਰਾਜ ਮੈਂ ਰਾਜਾ ਜੋਗ ਮੈਂ ਜੋਗੀ ਸਤਗੁਰ ਪਿਆਰਾ ਜੀ ਰਾਜ ਮੈਂ ਰਾਜਾ ਜੋਗ ਮੈਂ ਜੋਗੀ ਸਤਗੁਰ ਪਿਆਰਾ ਜੀ
ਗੱਜ ਕੇ ਕਾਰਯੋਗ ਗੁਰੂ ਕੀ ਸਾਜੀ ਨਵਾਜੀ ਗੁਰੂ ਸਵਾਰੀ ਗੁਰੂ ਖਾਲਸਾ ਸਾਹਿਬ ਸੰਗਤ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਹੁਤ ਵੱਡੇ ਭਾਗ ਜੁਗੋ ਜੁਗ ਟਲ ਸਾਹਿਬੇ ਕਮਾਲ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ ਸਮਰੱਥ ਗੁਰੂ ਜਗਤ ਗੁਰੂ ਪ੍ਰਤੱਖ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣ ਰਹੇ ਸਾਂ। ਪਾਪ ਨਾਸ਼ਕ ਬਾਣੀ, ਧੁਰ ਕੀ ਬਾਣੀ, ਸੱਚਖੰਡ 'ਚੋਂ ਆਈ ਬਾਣੀ ਦਾ ਕੀਰਤਨ ਨਿਰਮੋਲਕ ਹੀਰਾ ਆਨੰਦ ਗੁਣੀ ਗਹੀਰਾ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੁੱਖ ਨਿਕਟ ਨਹੀਂ ਆਵੈ। ਦਿਨ ਰੈਣ ਕੀਰਤਨ ਗਾਈਐ, ਬਹੁ ਨ ਜੋਨੀ ਪਾਈਐ। ਕਲਯੁਗ ਮੈਂ ਕੀਰਤਨ ਪ੍ਰਧਾਨਾਂ, ਕਲਯੁਗ ਵਿੱਚ ਕੀਰਤਨ ਨੂੰ ਪ੍ਰਧਾਨਤਾ ਦਿੱਤੀ ਹੈ ਮਹਾਰਾਜ ਜੀ ਨੇ। ਯਾਨੀ ਜਿੰਨੇ ਵੀ ਵਾਹਿਗੁਰੂ ਨੂੰ ਮਿਲਣ ਦੇ ਸਾਧਨ ਹਨ, ਸਭ ਤੋਂ ਸ੍ਰੇਸ਼ਟ ਔਰ ਉੱਤਮ ਔਰ ਸੌਖਾ ਸਾਧਨ ਹੈ ਕੀਰਤਨ ਕਰਕੇ, ਕੀਰਤੀ ਕਰਕੇ, ਗੁਰੂ ਦਾ ਜਸ ਕਰਕੇ, ਗੁਰੂ ਦੇ ਗੁਣ ਗਾ ਕੇ, ਗੁਰੂ ਦੀਆਂ ਖੁਸ਼ੀਆਂ ਲੈ ਕੇ ਜਨਮ ਸਫਲਾ ਕਰਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਥਨਾ, ਅਨਕ ਵਾਰ ਕਰ ਬੰਧਨ ਸੰਤਨ, ਊਹਾਂ ਚਰਨ ਗੋਬਿੰਦ ਜੀ ਕੇ ਵਸਣਾ। ਵੱਡੇ ਭਾਗ ਘਰਾਂ 'ਚੋਂ ਚੱਲ ਕੇ ਆਏ ਹਾਂ, ਉਦਮ ਦੇ ਨਾਲ ਕਦਮ ਕਦਮ ਚੱਲ ਕੇ ਆਏ, ਕਦਮ ਸਫਲੇ ਹੋਏ। ਭਾਵ ਸੁਹਾਵੇ ਜਾਂ ਤਉ ਤਿਲ ਜੁਲਦੇ, ਸੀਸ ਸੁਹਾਵਾ ਚਰਣੀ।
ਮੁੱਖ ਸੁਹਾਵਾ ਜਾ ਤਉ ਜਥ ਗਾਵੈ ਜੀਉ ਪਿਆ ਤੋ ਸਰਣੀ। ਚਰਨ ਚਲੋ ਮਾਰਗ ਗੋਬਿੰਦ ਮਿਟੈ ਪਾਪ ਜਪੀਐ ਹਰ ਬਿੰਦ। ਭਾਈ ਗੁਰਦਾਸ ਜੀ ਦਾ ਵਚਨ ਹੈ ਚਰਨ ਸ਼ਰਨ ਗੁਰੂ ਏਕ ਪਿੰਡ ਜਾਏ ਚੱਲ। ਗੁਰੂ ਵੱਲ ਨੂੰ ਸਿੱਖ ਇੱਕ ਕਦਮ ਚੱਲੇ ਕੋਟ ਪਿੰਡ ਸਤਿਗੁਰ ਕੋਟ ਪਿੰਡ ਆਗੇ ਹੋਏ ਲੇਤ ਹੈ। ਸਤਿਗੁਰੂ ਜੀ ਕਰੋੜਾਂ ਕਦਮ ਅੱਗੇ ਲੈ ਕੇ ਅੱਗੇ ਚੱਲ ਕੇ ਲੈਂਦੇ ਹਨ ਗੁਰੂ ਮਹਾਰਾਜ ਜੀ ਸਿੱਖ ਨੂੰ। ਇਤਨਾ ਮਹਾਨ ਇੱਕ ਇੱਕ ਕਦਮ ਦਾ ਫਲ ਹੈ ਸਾਧ ਸੰਗਤ। ਬਲਕਿ ਮਹਾਂਪੁਰਸ਼ ਤਾਂ ਇਹ ਦੱਸਿਆ ਕਰਦੇ ਰਾੜਾ ਸਾਹਿਬ ਵਾਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਭਾਈ ਇੱਕ ਇੱਕ ਕਦਮ ਦਾ ਇੱਕ ਇੱਕ ਅਸਮੇਧ ਜਗ ਦਾ ਫਲ ਤਾਂ ਆਉਣ ਵਾਲਿਆਂ ਨੂੰ ਮਿਲਦਾ ਹੈ। ਜਿੰਨੇ ਕਦਮ ਚੱਲ ਕੇ ਆਏ ਉਹਨੇ ਅਸਮੇਧ ਜਗਾਂ ਦਾ ਫਲ ਮਿਲ ਗਿਆ। ਫਿਰ ਗੁਰੂ ਮਹਾਰਾਜ ਦੇ ਆ ਕੇ ਦਰਸ਼ਨ ਕੀਤੇ। ਹੋਵੇ ਸਿਵ ਸਿੱਖ ਸੰਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਜਨਮਾਂ ਜਨਮਾਤਰਾਂ ਦੀ ਪਾਪਾਂ ਰੂਪੀ ਮੈਲ ਮਨ ਦੀ ਕੱਟੀ ਜਾਂਦੀ ਹੈ ਜਦੋਂ ਗੁਰੂ ਮਹਾਰਾਜ ਦੇ ਸ਼ਰਧਾ ਨਾਲ ਆਪਾਂ ਦਰਸ਼ਨ ਕਰਦੇ ਹਾਂ। ਪ੍ਰਤੱਖ ਗੁਰੂ ਦਸਾਂ ਗੁਰੂਆਂ ਦਾ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਦੋਂ ਉਹਨਾਂ ਦੇ ਆਪਾਂ ਭਾਵਨਾ ਨਾਲ ਦਰਸ਼ਨ ਕਰਦੇ ਹਾਂ ਸਾਧ ਸੰਗਤ, ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਪਾਪਾਂ ਰੂਪੀ ਮੈਲ ਦੀ ਨਿਵਿਰਤੀ ਹੋ ਜਾਂਦੀ ਹੈ। ਕਿਉਂਕਿ ਮਨ ਮੈਲਾ ਹੈ, ਕਿੰਨਾ ਕੁ ਮੈਲਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਇੱਕ ਅੱਧੇ ਜਨਮ ਦੀ ਗੱਲ ਨਹੀਂ ਕਰਦੇ, ਕਰੋੜਾਂ ਜਨਮਾਂ ਦੀ ਗੱਲ ਕਰਦੇ ਹਨ ਮਹਾਰਾਜ ਜੀ। ਕਿਉਂਕਿ ਕਰੋੜਾਂ ਜਨਮਾਂ ਵਿੱਚੋਂ ਆਪਾਂ ਭੜਕਦੇ ਆ ਹੀ ਰਹੇ ਹਾਂ ਨਾ। ਸਾਰੇ ਜਨਮਾਂ ਵਿੱਚ ਕਰਮ ਵੀ ਕੀਤੇ, ਉਹ ਕਰਮਾਂ ਦੇ ਸੰਸਕਾਰ ਨੇ ਜਿਹੜੇ ਮਾੜੇ, ਉਹ ਮਾੜੇ ਸੰਸਕਾਰ ਮੈਲੇ ਮਨ ਨੂੰ ਕਰ ਗਏ ਅਤੇ ਇੰਨਾ ਕਾਲਾ ਹੋ ਗਿਆ, ਕਾਲਾ ਹੋਆ ਸਿਆ। ਦ੍ਰਿਸ਼ਟਾਂਤ ਦਿੱਤਾ ਮਹਾਰਾਜ ਜੀ ਨੇ, ਖੰਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾਹ। ਖੰਨਲੀ ਕਹਿੰਦੇ ਨੇ ਕੋਹਲੂ ਨੂੰ ਸਾਫ਼ ਕਰਨ ਵਾਲੀ ਟਾਕੀ ਹੁੰਦੀ ਹੈ ਇੱਕ। ਕਹਿੰਦੇ ਉਹਦੇ ਵਿੱਚ ਸੰਧਾਈ ਸਹਿਤ ਮੈਲ ਪੈ ਜਾਂਦੀ ਹੈ, ਉਹਨੂੰ 100 ਵਾਰ ਧੋ ਲਓ ਤਾਂ ਵੀ ਮੈਲ ਨਹੀਂ ਨਿਕਲਦੀ, ਇੰਨਾ ਮਨ ਮੈਲਾ ਹੋ ਚੁੱਕਿਆ। ਪਰ ਆਹ ਤਾਂ ਬੜਾ ਸੌਖਾ ਤਰੀਕਾ ਹੈ, ਮਹਾਰਾਜ ਦੇ ਭਾਵਨਾ ਨਾਲ ਦਰਸ਼ਨ ਕਰ ਲਓ, ਮੈਲਾ ਮਨ ਸ਼ੁੱਧ ਹੋ ਗਿਆ। ਇਹੋ ਹੀ ਤਰੀਕੇ ਹਨ ਨਾ ਸਤਸੰਗਤ ਵਿੱਚ, ਇਹੀ ਲਾਭ ਹੈ ਨਾ ਸਾਧ ਸੰਗਤ। ਸਤਸੰਗਤ ਦੇ ਤਦੇ ਗੁਣ ਹਨ, ਸੰਗਤ ਕਾ ਗੁਣ ਬਹੁਤ ਘਾਈ, ਬਹੁਤ ਗੁਣ ਨੇ ਸੰਗਤ ਦੇ। ਸੰਗਤ ਕਾ ਗੁਣ ਬਹੁਤ ਘਾਈ ਪੜ ਸੂਆ ਗਣਕ ਉਧਾਰੇ, ਗਣਕਾ ਵਰਗੀਆਂ ਪਾਪਣਾ ਦਾ ਸੰਗਤ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਉਧਾਰ ਹੋ ਗਿਆ ਨਾ। ਜਦੋਂ ਮਹਾਂਪੁਰਸ਼ਾਂ ਨੇ ਗਣਕਾ ਪਾਪਣ ਹੋਏ ਕਹਿ ਪਾਪਾਂ ਦਾ ਗਲ ਹਾਰ ਪਰੋਤਾ, ਮਹਾਂਪੁਰਖ ਅਚਾਨ ਚੱਕ ਗਣਕਾ ਵਾੜੇ ਆਏ ਖਲੋਤਾ, ਦੁਰਮਤ ਦੇਖ ਦਿਆਲ ਹੋਏ, ਉਹਦੀ ਖੋਟੀ ਮਤ ਨੂੰ ਦੇਖ ਕੇ ਦਿਆਲ ਹੋ ਗਏ। ਆਮ ਲੋਕ ਖੋਟੇ ਮਾੜੇ ਕਰਮਾਂ ਨੂੰ ਦੇਖ ਕੇ ਦੁਖੀ ਹੁੰਦੇ ਨੇ, ਨਿੰਦਿਆ ਕਰਦੇ ਨੇ, ਪਰ ਮਹਾਂਪੁਰਸ਼ਾਂ ਦੀ ਚਾਲ ਤਦੇ ਭਗਤਾਂ ਕੀ ਚਾਲ ਨਿਰਾਲੀ ਹੈ ਨਾ। ਉਹਨਾਂ ਦੀ ਖੇਡ ਨਿਆਰੀ ਹੈ ਦੁਨੀਆਂ ਦੇ ਨਾਲੋਂ, ਦੁਰਮਤ ਦੇਖ ਦਿਆਲ ਹੋਏ, ਦਿਆਲ ਹੋ ਗਏ, ਖੁਸ਼ ਹੋ ਗਏ, ਦਇਆ ਦੇ ਘਰ ਵਿੱਚ ਆ ਗਏ। ਤਰਸ ਆ ਗਿਆ ਕਹਿਣ ਦਾ ਭਾਵ,
ਦੁਰਮਤ ਦੇਖ ਦਿਆਲ ਹੋਏ, ਹੱਥੋਂ ਦਿੱਤੋ ਤਿਸ ਨੂੰ ਤੋਤਾ। ਉਹਨੂੰ ਤੋਤਾ ਦੇ ਦਿੱਤਾ। ਤੋਤਾ ਕਾਹਦੇ ਵਾਸਤੇ ਦਿੱਤਾ? ਤੋਤਾ ਰਾਮ ਨਾਮ ਪੜ੍ਹਿਆ ਸੀ, ਬਈ ਇਹਨੂੰ ਤੂੰ ਰਾਮ ਨਾਮ ਕਹਾਉਣਾ ਅਤੇ ਆਪ ਕਰਨਾ। ਕਰਨਾ ਤਾਂ ਆਪ ਹੀ ਹੋ ਜਾਏਗਾ, ਜਦੋਂ ਕਹਾਉਣਾ ਬੋਲ ਰਾਮ ਰਾਮ, ਪਹਿਲਾਂ ਆਪ ਬੋਲੇਗੀ, ਫਿਰ ਤੋਤਾ ਬੋਲੇਗਾ, ਫਿਰ ਪਹਿਲਾਂ ਬੋਲੇਗੀ, ਫਿਰ ਤੋਤਾ ਬੋਲੇਗਾ, ਫਿਰ ਉਹ ਸੁਣੇਗੀ। ਸੁਣਤੇ ਪਨੀਤ, ਕਹਿਤੇ ਪਵਿੱਤ। ਨਾਲੇ ਤਾਂ ਬੋਲਣ ਨਾਲ ਰਥਨਾ ਦੀ ਪਵਿੱਤਰਤਾ ਹੋ ਗਈ, ਤੋਤੇ ਦੇ ਬੋਲਣ ਨਾਲ ਉਹ ਸੁਣਿਆ ਅਤੇ ਕੰਨ ਪਵਿੱਤਰ ਹੋ ਗਏ। ਇਹ ਤਰੀਕਾ ਹੀ ਸੀ ਨਾ ਇੱਕ ਮਹਾਂਪੁਰਸ਼ਾਂ ਦੇ ਪਾਸ, ਵੀ ਇਹਦਾ ਕਿਵੇਂ ਭਲਾ ਹੋਵੇ, ਐਵੇਂ ਭਲਾ ਕਰ ਗਏ ਉਹਦਾ। ਨਰਕਾਂ ਵਿੱਚ ਨਾ ਖਾਧ ਉਸ ਬੋਤਾ, ਗਈ ਵੈਕੁੰਠ ਭਵਾਨ ਚੜ, ਵੈਕੁੰਠਾਂ ਨੂੰ ਚਲੀ ਗਈ ਜਿਹਨੇ ਨਰਕਾਂ ਨੂੰ ਜਾਣਾ ਸੀ। ਸੋ ਇਸ ਕਰਕੇ ਸੰਗਤ ਕਾ ਗੁਣ ਬਹੁਤ ਘਾਏ, ਪਰ ਸੂਆ ਗਣਕ ਉਧਾਰੇ। ਬੜੇ ਗੁਣ ਹਨ ਸੰਗਤ ਦੇ ਵਿੱਚ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਸੰਗਤ ਵਿੱਚ ਆਉਂਦਿਆਂ ਕਦੇ ਵੀ ਸੰਕੋਚ ਨਾ ਕਰਿਆ ਕਰੋ। ਇੱਥੇ ਲਾਹਾ ਹੀ ਲਾਹਾ ਹੈ, ਕਦੋਂ ਸਫਲੇ ਹੋ ਗਏ? ਫਿਰ ਮਨ, ਜਦੋਂ ਮਹਾਰਾਜ ਦੇ ਦਰਸ਼ਨ ਕੀਤੇ ਮਨ ਪਵਿੱਤਰ ਹੋ ਗਿਆ, ਨੇਤਰ ਪਵਿੱਤਰ ਹੋ ਗਏ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ, ਅਤੇ ਫਿਰ ਜਦੋਂ ਮੱਥਾ ਟੇਕਿਆ ਮਹਾਰਾਜ ਜੀ ਨੂੰ ਆ ਕੇ, ਅਤੇ ਮਸਤਕ ਵੀ ਸਫਲਾ ਹੋ ਗਿਆ। ਬਲਕਿ ਮੱਥੇ ਦੇ ਤਾਂ ਲੇਖ ਜਿਹੜੇ ਨੇ ਮਾੜੇ ਕੱਟੇ ਗਏ। ਜਦੋਂ ਕਲੰਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸੋਹਣਾ ਦਰਬਾਰ ਲੱਗਿਆ, ਕੀਮਤੀ ਛਾਮਿਆਨੇ ਲੱਗੇ ਨੇ, ਹਰ ਰੋਜ਼ ਮਹਾਰਾਜ ਦੇ ਚਰਨਾਂ ਵਿੱਚ ਇੱਕ ਸਲਾਰ ਦੀ ਕਰਕੇ ਕਾਜੀ ਪਹੁੰਚਦਾ ਹੈ, ਅੱਜ ਵੀ ਆਇਆ। ਅਤੇ ਉਹਦੇ ਮਨ ਵਿੱਚ ਇੱਕ ਸ਼ੰਕਾ ਹੋ ਜਾਂਦੀ ਹੈ ਵੀ ਸੰਗਤ ਜਿਹੜੀ ਹੈ ਗੁਰੂ ਕੀ, ਉਹ ਮਹਾਰਾਜ ਦੇ ਚਰਨਾਂ 'ਤੇ ਨਮਸਕਾਰ ਕਰਦੀ ਹੈ, ਮੱਥਾ ਟੇਕਦੀ ਹੈ, ਮੱਥਾ ਰਗੜਦੀ ਹੈ ਚਰਨਾਂ 'ਤੇ ਰੱਖ ਕੇ। ਜੇ ਦੂਰੋਂ ਹੀ ਨਮਸਕਾਰ ਕਰਕੇ ਮਨ ਨਿਭ ਗਿਆ, ਸਭ ਕੁਛ ਨਿਭ ਗਿਆ ਤਾਂ ਇੱਕੋ ਹੀ ਗੱਲ ਨਹੀਂ, ਪਰ ਹਿੰਮਤ ਨਹੀਂ ਹੈ ਤਪ ਤੇਜ ਮਹਾਰਾਜ ਜੀ ਦਾ, ਬੋਲ ਕੇ ਕਹਿ ਕੇ ਕੁਛ ਬੇਨਤੀ ਨਹੀਂ ਕਰ ਸਕਿਆ। ਅੱਜ ਥੋੜ੍ਹਾ ਮਨ ਕਿਹੜਾ ਕੀਤਾ ਵੀ ਮਹਾਰਾਜ ਨੂੰ ਅੱਜ ਬੇਨਤੀ ਕਰ ਹੀ ਦੇਣੀ ਹੈ। ਹੱਥ ਜੋੜੇ, ਗਲ ਵਿੱਚ ਪੱਲਾ ਪਾ ਕੇ ਖੜ੍ਹਾ ਹੋ ਗਿਆ ਸੱਚੇ ਪਾਤਸ਼ਾਹ। ਇੱਕ ਮਨ ਵਿੱਚ ਸ਼ੰਕਾ ਸੀ, ਉਹ ਸ਼ੰਕਾ ਦਾ ਸਮਾਧਾਨ ਆਪ ਹੀ ਕਰ ਸਕਦੇ ਹੋ। ਮਹਾਰਾਜ ਜੀ ਕਹਿੰਦੇ ਸਲਾਰ ਦੀਨ ਕਾਜੀ ਸਾਹਿਬ ਅੱਗੇ ਆ ਜਾਓ, ਨੇੜੇ ਆ ਜਾਓ ਜ਼ਰਾ। ਨੇੜੇ ਆ ਗਿਆ, ਹਾਂ ਦੱਸੋ ਮਹਾਰਾਜ ਜੀ, ਮੈਨੂੰ ਇਹ ਹੈ ਵੀ ਮਨ ਵਿੱਚ ਵੀ ਸੰਗਤਾਂ ਤੁਹਾਡੇ ਚਰਨਾਂ 'ਤੇ ਮੱਥਾ ਰੱਖਦੀਆਂ ਨੇ, ਜੇ ਮਨ ਨਿਭ ਗਿਆ ਸਭ ਕੁਛ ਨਿਭ ਗਿਆ, ਜੇ ਦੂਰੋਂ ਹੀ ਮੱਥਾ ਟੇਕ ਕੇ ਬੈਠ ਜਾਣ ਤਾਂ ਇੱਕੋ ਹੀ ਗੱਲ ਨਹੀਂ? ਮਹਾਰਾਜ ਜੀ ਕਹਿੰਦੇ ਗੱਲ ਤਾਂ ਇੱਕੋ ਹੀ ਹੈ, ਜੇ ਮਨ ਨਿਭ ਗਿਆ ਸਭ ਕੁਛ ਨਿਭ ਗਿਆ। ਪਰ ਇਹ ਪ੍ਰਸ਼ਨ ਦਾ ਉੱਤਰ ਤੇਰਾ ਪ੍ਰੈਕਟੀਕਲੀ ਦਿੰਦੇ ਹਾਂ ਅਸੀਂ। ਤੋਸ਼ੇਖਾਨੇ 'ਚੋਂ ਇੱਕ ਕਾਗਜ਼ ਮੰਗਾਇਆ, ਸ਼ਾਹੀ ਮੰਗਾਈ, ਮੋਹਰ ਮੰਗਾਈ। ਮਹਾਰਾਜ ਜੀ ਨੇ ਮੋਹਰ ਦਿਖਾਈ, ਕਹਿੰਦੇ ਕਾਜੀ ਸਾਹਿਬ ਪੜ੍ਹੋ ਕੀ ਲਿਖਿਆ। ਕਹਿੰਦਾ ਮਹਾਰਾਜ ਜੀ ਪੁੱਠੇ ਅੱਖਰ ਲਿਖਣ ਲਿਖੇ ਨੇ, ਮੈਨੂੰ ਪੜ੍ਹਨ ਦਾ ਸੁਭਾਅ ਨਹੀਂ, ਪੁੱਠੇ ਅੱਖਰ ਮੈਂ ਪੜ੍ਹੇ ਨਹੀਂ ਕਦੇ। ਮਹਾਰਾਜ ਜੀ ਨੇ ਉਸੇ ਵੇਲੇ ਸ਼ਾਹੀ ਲਗਾ ਕੇ ਉਲਟਾ ਕੇ ਮੋਹਰ ਕਾਗਜ਼ 'ਤੇ ਲਗਾਈ, ਕਹਿੰਦੇ ਹੁਣ ਪੜ੍ਹ ਲੈ। ਮਹਾਰਾਜ ਜੀ ਆਪਦਾ ਪਵਿੱਤਰ ਅਤੇ ਸ਼ੁਭ ਨਾਮ ਹੈ, ਵੀ ਪਹਿਲਾਂ ਨਾ ਪੜ੍ਹਿਆ। ਮਹਾਰਾਜ ਜੀ ਪੁੱਠੇ ਸਨ ਅੱਖਰ, ਸਿੱਧੇ ਕਦੋਂ ਹੋਏ? ਜਦੋਂ ਮੋਹਰ ਲਗਾਈ ਉਲਟਾ ਕੇ। ਮਹਾਰਾਜ ਜੀ ਕਹਿੰਦੇ ਤੇਰੇ ਸ਼ੰਕੇ ਦਾ ਸਮਾਧਾਨ ਹੈ।
ਸੰਗਤਾਂ ਮੱਥਾ ਟੇਕਦੀਆਂ ਨੇ, ਦੂਰੋਂ ਹੀ ਨਿਭ ਜਾਣਾ ਚੰਗੀ ਗੱਲ ਹੈ, ਮਨ ਨਿਭ ਗਿਆ ਸਭ ਕੁਛ ਨਿਭ ਗਿਆ। ਪਰ ਭਾਈ ਜਿਹੜੇ ਸ਼ਰਧਾ ਨਾਲ ਚਰਨਾਂ 'ਤੇ ਨਮਸਕਾਰ ਕਰਦੇ ਨੇ ਉਹਨਾਂ ਦੇ ਉਹ ਮੋਹਰ ਦੀ ਤਰ੍ਹਾਂ ਪੁੱਠੇ ਲੇਖ ਸਿੱਧੇ ਹੋ ਜਾਂਦੇ ਨੇ। ਗੁਰੂ ਦੇ ਕਲਮ ਹੱਥ ਵਿੱਚ ਕਲਮ ਹੈ, ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹੋ ਸਭ ਸੰਗ ਅਨੂਪ ਰੂਪਾਵਤੀ, ਉਸਤਤ ਕਹਿਣ ਨਾ ਜਾਏ ਮੁੱਖੋਂ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਗੁਰੂ ਮਹਾਰਾਜ ਦੇ ਚਰਨਾਂ 'ਤੇ ਨਮਸਕਾਰ ਕਰਨ ਦੇ ਨਾਲ ਮਾੜੇ ਕਰਮ ਵਾਲੀ ਰੇਖਾ ਮੱਥਿਓ ਸਤਿ ਗੁਰਾਂ ਦੇ ਮਾੜੇ ਕਰਮਾਂ ਵਾਲੀ
ਮਸਤਕ ਲੇਖਾਵਤੀ, ਉਰਜ ਰਹੋ ਸਭ ਸੰਗ ਅਨੂਪ ਰੂਪਾਵਤੀ, ਉਸਤਤ ਕਹਿਣ ਨਾ ਜਾਏ ਮੁਖੋਂ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸਕੇਤ ਮੰਡੀ ਦਾ ਰਾਜਾ ਵੀ ਆਇਆ ਸੀ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ, ਉਹਨੇ ਵੀ 25,00,000 ਰੁਪਈਆ ਮਹਾਰਾਜ ਜੀ ਦੇ ਚਰਨਾਂ 'ਚ ਰੱਖਿਆ ਸੀ ਲੰਗਰ ਵਾਸਤੇ। ਪਰ ਜਦੋਂ ਆਇਆ ਉਹ, ਆ ਬੱਚਿਆਂ ਨੂੰ ਚੁੱਪ ਕਰਾਓ ਭਾਈ, ਬਾਹਰ ਲੈ ਜਾਓ। ਜਦੋਂ ਆਇਆ ਤਾਂ ਮਹਾਰਾਜ ਜੀ ਦੱਖਣੀ ਓਂਕਾਰ ਦਾ ਪਾਠ ਕਰ ਰਹੇ ਸਨ ਅਤੇ ਇਹ ਬਚਨ ਵਾਰ ਵਾਰ ਉਚਾਰਨ ਕਰ ਰਹੇ ਨੇ ਸੱਚੇ ਪਾਤਸ਼ਾਹ। ਲਿਖਿਆ ਤਕਦੀਰਾਂ ਦਾ ਮਿਟਦਾ ਨਾ ਦੇਖ ਪਿਆਰੇ, ਮਿਟਦਾ ਨਾ ਅਰਦਾਸਾਂ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਔਰ ਸਾਰੀਆਂ ਅਰਦਾਸਾਂ ਮਹਾਰਾਜ ਜੀ ਸਾਡੀਆਂ ਪੂਰੀਆਂ ਵੀ ਕਰਦੇ ਹਨ, ਕਿਉਂਕਿ ਗੁਰੂ ਦਾ ਸੁਭਾਅ ਹੈ ਜਿੰਨੇ ਵੀ ਆਪਾਂ ਮੰਗਦੇ ਹਾਂ ਉਹ ਜੋ ਵੀ ਕੁਛ ਮੰਗਦੇ ਹਾਂ ਉਹ ਦਾਤਾਂ ਦਿੰਦੇ ਹਨ। ਸਮਰੱਥ ਨੇ ਗੁਰੂ ਮਹਾਰਾਜ ਜੀ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ, ਜਿੱਤੜੇ ਫਲ ਮਨ ਵਾਂਛੀਏ ਤਿੱਤੜੇ ਸਤਿਗੁਰ ਪਾਸ। ਸੋ ਜਿੰਨੇ ਵੀ ਫਲ ਗੁਰੂ ਦੇ ਪਾਸ ਹਨ ਸਾਰੇ ਆਪਾਂ ਨੂੰ ਮਿਲ ਸਕਦੇ ਹਨ ਔਰ ਦੇ ਵੀ ਰਹੇ ਹਨ। ਦਾਤਾਂ ਦਿੰਦਾ ਹੈ ਗੁਰੂ,
ਆਪਾਂ ਪ੍ਰਾਪਤ ਕਰਦੇ ਹਾਂ, ਕਿਉਂਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਜਗਤ ਭਿਖਾਰੀ, ਆਪਾਂ ਸਾਰੇ ਭਿਖਾਰੀ ਹਾਂ, ਗੁਰੂ ਦਾਤਾ ਹੈ। ਇੱਥੋਂ ਹੀ ਮੰਗਣਾ ਆਪਾਂ, ਹੋਰ ਕਿੱਥੋਂ ਮੰਗਣਾ ਹੈ? ਹੋਰ ਕਿਤੇ ਦਰ 'ਤੇ ਨਹੀਂ ਜਾਣਾ। ਦਰ ਦਰ 'ਤੇ ਭਟਕਣ ਵਾਲੇ ਨੂੰ ਕੁਛ ਨਹੀਂ ਮਿਲਦਾ। ਦੁਆਰ ਹੈ ਦੁਆਰ, ਸਵਾਨ ਜਿਉਂ ਡੋਲਤ, ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਵਚਨ, ਸੁੱਖ ਕਹਿ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨਕੀ, ਦੁਆਰ ਹੈ ਦੁਆਰ, ਸਵਾਨ ਜਿਉਂ ਡੋਲਤ। ਸਵਾਨ ਕੁੱਤੇ ਨੂੰ ਕਹਿੰਦੇ ਨੇ, ਜਿਸ ਤਰ੍ਹਾਂ ਕੁੱਤਾ ਟੁੱਕਦੀ ਬੁਰਕੀ ਖਾਤਰ ਦਰ ਦਰ 'ਤੇ ਭਟਕਦਾ ਫਿਰਦਾ ਹੈ। ਇੱਕ ਟੋਕੇ ਹੀ ਚਾਹੀਦਾ ਉਹਨੂੰ, ਇੱਕ ਬੁਰਕੀ ਚਾਹੀਦੀ ਹੈ, ਹੋਰ ਕੋਈ ਮਕਸਦ ਨਹੀਂ ਉਹਦਾ। ਦਰ ਦਰ 'ਤੇ ਭਟਕਣ ਦਾ ਉਹਦਾ ਕਾਰਨ ਇੱਕੋ ਹੀ ਹੈ ਬਸ, ਦੁਆਰ ਹੈ ਦੁਆਰ, ਸਵਾਨ ਜਿਉਂ ਕੁੱਤੇ ਦੀ ਤਰ੍ਹਾਂ ਬੰਦਾ ਵੀ ਕਹਿੰਦੇ ਦਰ ਦਰ 'ਤੇ ਭਟਕਦਾ ਫਿਰਦਾ ਹੈ। ਨੈ ਸੁਦ ਰਾਮ ਭਜਨ ਕੀ, ਦਰ ਦਰ 'ਤੇ ਭਟਕਣਾ ਛੱਡ ਦੀਏ, ਇੱਕ ਦਰ ਦੇ ਬਣ ਜਾਈਏ, ਸਭ ਕੁਛ ਮਿਲ ਜਾਏਗਾ। ਇੱਕ ਦਾਤਾ ਸਾਡਾ, ਸਭ ਕੋ ਦਾਤਾ ਏਕ ਹੈ, ਇੱਕੋ ਹੀ ਦਾਤਾ ਹੈ ਸਭ ਦਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ, ਗੰਤ ਭਰੇ ਭੰਡਾਰ, ਜਗਤ ਭਿਖਾਰੀ ਫਿਰਤ ਹੈ। ਦਰ ਦਰ ਦਾ ਫਿਰਨਾ ਛੱਡ ਕੇ ਤੂੰ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਦਰਦਾ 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 ਦਰਦ
ਇੱਕ ਦੇ ਬਣ ਗਏ ਇੱਕ ਉੱਪਰ ਏਕ ਉੱਪਰ ਜੇ ਜਨ ਕੀ ਆਸਾ ਤਿਸ ਕੀ ਕੱਟੀਏ ਜਮ ਕੀ ਪਾਸਾ ਤਜੋ ਸਿਆਨ ਸੁਰਜਨੋ ਸਿਮਰੋ ਹਰ ਹਰ ਰਾਏ ਏਕ ਆਸ ਹਰ ਮਨ ਰੱਖੋ ਨਾਨਕ ਦੁੱਖ ਭਰਮ ਪਉ ਜਾਏ ਇੱਕ ਦੀ ਆਸ ਸਿਆਣੇ ਕਹਿੰਦੇ ਨੇ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੈ ਬਸ ਉਹ ਕਹਿੰਦਾ ਉੱਧਰ ਖਾ ਲਿਆ ਹੋ ਉਹ ਕਹਿੰਦਾ ਉੱਧਰ ਭੁੱਖਾ ਹੀ ਰਹਿ ਜਾਂਦਾ ਹੈ ਇਸੇ ਤਰ੍ਹਾਂ ਦਰ ਦਰ 'ਤੇ ਭਟਕਣ ਵਾਲੇ ਨੂੰ ਕੁਛ ਵੀ ਨਹੀਂ ਮਿਲਦਾ ਇੱਕ ਦੇ ਬਣੀਏ ਜਿਹੜੇ ਇੱਕ ਦੇ ਬਣ ਗਏ ਸਾਧ ਸੰਗਤ ਇਹਨਾਂ ਨੇ ਇੱਕ ਦਾ ਆਸਾ ਰੱਖਿਆ ਇੱਕ ਦੀ ਆਸਥਾ ਰੱਖੀ ਅਤੇ ਉਹਨਾਂ ਦੇ ਉੱਪਰ ਕਿਰਪਾ ਹੈ ਗੁਰੂ ਨਾਨਕ ਦੀ ਅਤੇ ਜਿਹੜੇ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲੱਗੇ ਹਨ ਦਰ ਦਰ 'ਤੇ ਨਹੀਂ ਭਟਕਦੇ ਸੋ ਸੰਕੇਤ ਮੰਡੀ ਦਾ ਰਾਜਾ ਆਇਆ ਮਹਾਰਾਜ ਜੀ ਵਚਨ ਉਚਾਰਨ ਕਰ ਰਹੇ ਨੇ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ ਬਾਣੀ ਹਰ ਇੱਕ ਬੰਦੇ ਨੂੰ ਸਮਝ ਆ ਸਕਦੀ ਹੈ ਜੇ ਧਿਆਨ ਨਾਲ ਸੁਣੀਏ ਇਤਨੀ ਸਰਲ ਹੈ ਪਰ ਔਖੀ ਇੰਨੀ ਹੈ ਕਠਿਨ ਇੰਨੀ ਹੈ ਵੱਡੇ ਵੱਡੇ ਪੰਡਿਤ ਵੀ ਰੁੜ ਜਾਂਦੇ ਹਨ ਜਦੋਂ ਹੰਕਾਰ ਕਰਕੇ ਬੰਦਾ ਕਿ ਮੈਂ ਸਭ ਕੁਛ ਸਮਝ ਜਾਵਾਂਗਾ ਫਿਰ ਇਹਦੇ ਬੱਲੇ ਕੁਛ ਨਹੀਂ ਪੈਂਦਾ ਜਦੋਂ ਇਹ ਕਹਿੰਦਾ ਮਹਾਰਾਜ ਤੁਸੀਂ ਕਿਰਪਾ ਕਰੋ ਮੈਨੂੰ ਕੋਈ ਸੋਝ ਹੀ ਨਹੀਂ ਆਪ ਕਿਰਪਾ ਕਰਕੇ ਸਮਝਾ ਦਿਓ ਮੈਨੂੰ ਆਪ ਦਾ ਜਿਹੜਾ ਆਸ਼ਾ ਹੈ ਉਹ ਮੈਂ ਨਹੀਂ ਸਮਝ ਸਕਦਾ ਤੁਹਾਡੀ ਕਿਰਪਾ ਬਿਨਾ ਗੁਰੂ ਕਿਰਪਾ ਬਿਨਾ ਸੋਝੀ ਨਹੀਂ ਪੈਣੀ ਸਾਧ ਸੰਗਤ ਇਸ ਕਰਕੇ ਰਾਜਾ ਸਿਆਣਾ ਸੀ ਸਮਝ ਆ ਗਈ ਮਨ ਵਿੱਚ ਖਿਆਲ ਕੀਤਾ ਵੀ ਮਹਾਰਾਜ ਜੀ ਵਾਰ ਵਾਰ ਉਚਾਰਨ ਕਰਦੇ ਨੇ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ ਵੀ ਜੋ ਲੇਖ ਲਿਖਿਆ ਗਿਆ ਉਹਨੇ ਮਿਟਣਾ ਨਹੀਂ ਫਿਰ 2,25,000 ਰੁਪਈਆ ਦਾਨ ਕਰਨ ਦਾ ਵੀ ਕੀ ਫਾਇਦਾ ਦੇਖੋ ਗੱਲ ਸੋਚੀ ਹੈ ਕਿਸ ਤਰ੍ਹਾਂ ਮਨ ਵਿੱਚ ਕਿਵੇਂ ਆਇਆ ਖਿਆਲ ਵੀ 2,25,000 ਰੁਪਈਆ ਦਾਨ ਕਰਨ ਦਾ ਵੀ ਕੀ ਫਾਇਦਾ ਜਦ ਲੇਖ ਹੀ ਨਹੀਂ ਮਿਟਣਾ ਲੇਖ ਮਿਟਾਉਣ ਵਾਸਤੇ ਗੁਰੂ ਦੇ ਚਰਨਾਂ ਵਿੱਚ ਆਏ ਹਾਂ ਮਾੜੇ ਸੰਸਕਾਰ ਹਨ ਆਪਣੇ ਅੰਦਰ ਪਏ ਕਰੋੜਾਂ ਜਨਮਾਂ ਦੇ ਉਹਨਾਂ ਨੂੰ ਮਿਟਾਉਣਾ ਹੈ ਗੁਰੂ ਨੇ ਲਕੀਰ ਫੇਰਨੀ ਹੈ ਭਾਈ ਪੁਰਲੇ ਕੀਤੇ ਕਰਮਾਂ ਦਾ ਫਲ ਜਿਹੜਾ ਮਿਲਣਾ ਆਪਾਂ ਨੂੰ ਉਹਦੇ 'ਤੇ ਜਦੋਂ ਲਕੀਰ ਫੇਰ ਦੇਣਗੇ ਉਹ ਕਰਮਾਂ ਤੋਂ ਬਚ ਜਾਂਗੇ ਆਪਾਂ ਮਾੜੇ ਕਰਮਾਂ ਦੇ ਫਲ ਦੁੱਖ ਜਿਹੜੇ ਮਿਲਣੇ ਸਨ ਉਹ ਮਿਲਣੇ ਨਹੀਂ ਫਿਰ ਗੁਰੂ ਦੇ ਆਸਥਾ ਲੈ ਕੇ ਜਦੋਂ ਚੱਲਾਂਗੇ ਤਾਂ ਗੁਰੂ ਮਹਾਰਾਜ ਜ਼ਰੂਰ ਤੇਰੇ ਮਾੜੇ ਕਰਮ ਕੱਟ ਦੇਣਗੇ ਤੈਨੂੰ ਦੁੱਖ ਨਹੀਂ ਆਉਣਗੇ ਦੁੱਖ ਰੋਗ ਸੰਤਾਪ ਉਤਰੇ ਦੁੱਖ ਰੋਗ ਸੰਤਾਪ ਰੋਜ਼ ਪੜ੍ਹਦੇ ਹਾਂ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਨਾ ਦੁੱਖ ਰਹਿਣ ਨਾ ਰੋਗ ਰਹਿਣ ਨਾ ਸੰਤਾਪ ਰਹਿਣ ਬਾਣੀ ਸੁਣ ਕੇ ਸੋ ਉਹਦੇ ਮਨ ਵਿੱਚ ਇਹ ਆ ਗਿਆ ਵੀ ਲੇਖ ਮਿਟਣਾ ਨਹੀਂ 2,25,000 ਰੁਪਈਆ ਦਾਨ ਕੀਤੇ ਦਾ ਕੀ ਫਾਇਦਾ ਗੁਰੂ ਹੈ ਅੰਤਰਜਾਮੀ ਘੜ ਘੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ ਬਿਨ ਬੋਲਿਆ ਸਭ ਕੁਝ ਜਾਣਦਾ ਮਹਾਰਾਜ ਜੀ ਕਹਿੰਦੇ ਵੀ ਇਹਦੇ ਮਨ ਵਿੱਚ ਸ਼ੰਕਾ ਪੈ ਗਈ ਅਤੇ ਇਹਦੀ ਸ਼ੰਕਾ ਨਿਵਿਰਤ ਹੋਣੀ ਚਾਹੀਦੀ ਹੈ ਪੂਰੇ ਗੁਰੂ ਦਾ ਕੰਮ ਹੈ ਭਰਮ ਕੱਢਣੇ ਭਰਮ ਕੇ ਪਰਦੇ ਸਤਿਗੁਰ ਖੋਲ੍ਹੇ ਭੁਲੇਖੇ ਚੱਕ ਦੇਣੇ ਜੇ ਗੁਰੂ ਭੁਲੇਖੇ ਨਹੀਂ ਚੱਕ ਸਕਦਾ ਉਹ ਗੁਰੂ ਕਾਹਦਾ ਕਬੀਰ ਸਾਹਿਬ ਜੀ ਕਹਿੰਦੇ ਉਹੇ ਜੇ ਗੁਰੂ ਦੀ ਮਾਤਾ ਸਿਰ ਮੁੰਨ ਦਿਓ ਮਾਏ ਮੁੰਡੋ ਅਤੇ ਗੁਰੂ ਕੀ ਜਾਤ ਏ ਭਰਮ ਨਾ ਜਾਏ ਆਪ ਡੁੱਬੇ ਚੌਂ ਬੇਦ ਮੈਂ ਚੇਲੇ ਦੀਏ ਬਹਾਏ
ਪੂਰੇ ਗੁਰੂ ਦਾ ਕੰਮ ਹੈ ਸੰਸੇ ਭਰਮ ਨਿਵਿਰਤ ਕਰਨੇ। ਅਤੇ ਰਾਜਾ ਉੱਠ ਕੇ ਖੜ੍ਹਾ ਹੋ ਗਿਆ, ਮਹਾਰਾਜ ਜੀ ਕੰਮ ਕਾਰ ਬੜੇ ਹਨ, ਆਗਿਆ ਦਿਓ ਜਾਣਾ ਹੈ। ਮਹਾਰਾਜ ਜੀ ਸਮਝ ਗਏ ਵੀ ਇਹਨੂੰ ਸ਼ੰਕਾ ਪੈਗੀ। ਸੱਚੇ ਪਾਤਸ਼ਾਹ ਕਹਿੰਦੇ ਰਾਜਨ ਜਾ ਜੀ ਸਦਕੇ, ਪਰ ਇਹੋ ਜਿਹੇ ਸਮੇਂ ਕਦੇ ਕਦੇ ਮਿਲਦੇ ਹੁੰਦੇ ਨੇ। ਰਾਜੇ ਲੋਕਾਂ ਨੂੰ ਕਿੱਥੇ ਵੇਲ, ਜੇ ਆ ਹੀ ਗਿਆ ਹੁਣ ਅੱਜ ਜਾਣਾ ਨਹੀਂ ਤਾਂ ਰਾਤ ਰਹਿਣਾ ਹੈ। ਸਤਿ ਵਚਨ ਜੀ, ਸ਼ਰਧਾਲੂ ਸੀ, ਹੁਕਮ ਮੰਨ ਲਿਆ। ਹੁਣ ਰਾਤ ਨੂੰ ਸੁੱਤਾ ਹੈ, ਅਵਸਥਾ ਨੇ ਜੀਵਾਤਮਾ ਦੀਆਂ, ਜਾਗਰਤ ਸੁਪਨ ਸੁਖੋਪਤ ਤੁਰੀਆ, ਆਤਮ ਭੂਪਤ ਕੀਏ ਪੁਰੀਆ। ਆਤਮਾ ਰੂਪੀ ਰਾਜੇ ਦੀਆਂ ਇਹ ਚਾਰ ਪੁਰੀਆਂ ਹਨ। ਜਾਗਰਤ ਜਿਵੇਂ ਆਪਾਂ ਬੈਠਿਆਂ, ਇਹ ਜਾਗਰਤ ਅਵਸਥਾ ਮੰਨੀ ਹੈ, ਪਰ ਇੱਕ ਜਾਗਰਤ ਅਵਸਥਾ ਹੈ ਗਿਆਨ ਵਾਲੀ, ਪਰ ਦੁਨਿਆਵੀ ਪੱਖੋਂ ਆਹ ਜਾਗਰਤ ਅਵਸਥਾ ਹੈ। ਹੁਣ ਸੰਸਾਰ ਜਾਗਰਤ ਅਵਸਥਾ ਦੁਆਰਾ, ਨੇਤਰਾਂ ਦੁਆਰਾ ਜੀਵ ਆਤਮਾ ਜਿਹੜਾ ਅੰਦਰ ਬੈਠਾ ਹੈ ਨਾ, ਉਹ ਸੰਸਾਰ ਦੇਖ ਰਿਹਾ ਹੈ, ਇਹ ਜਾਗਰਤ ਹੈ। ਸੁਪਨ ਹੈ, ਸੁਪਨਾ ਸਾਰਿਆਂ ਨੂੰ ਹੀ ਆਉਂਦਾ ਤਕਰੀਬਨ। ਸੁਪਨੇ ਦੇ ਵਿੱਚ ਜੋ ਆਪਾਂ ਕੁਛ ਅਡੰਬਰ ਰਚਦੇ ਹਾਂ, ਮਹਾਰਾਜ ਜੀ ਵਚਨ ਕਰਿਆ ਕਰਦੇ, ਇੱਕ ਹਿਤਾ ਨਾੜੀ ਹੈ ਕੰਠ ਦੇ ਵਿੱਚ, ਬਾਲ ਦੇ ਹਜ਼ਾਰਵੇਂ ਜਿੰਨੀ ਹਜ਼ਾਰਵੇਂ ਹਿੱਸੇ ਜਿੰਨੀ ਬਾਰੀਕ ਹੈ ਉਹ, ਕਹਿੰਦੇ ਉਹ ਨਾੜੀ ਵਿੱਚ ਇਹ ਜੀਵਾਤਮਾ ਪ੍ਰਵੇਸ਼ ਕਰਦਾ, ਫਿਰ ਇਹ ਆਪਣੀ ਅਟਪਟੀ ਜੀ ਰਚਨਾ ਰਚ ਲੈਂਦਾ ਹੈ, ਉਹਨੂੰ ਸੁਪਨਾ ਕਹਿੰਦੇ ਨੇ। ਸੁਪਨਾ ਕਦੇ ਇੱਕ ਰਸ ਨਹੀਂ ਹੋਇਆ, ਕਦੇ ਕੁਛ ਹੋ ਜਾਂਦਾ ਹੁੰਦਾ, ਕਦੇ ਕੁਛ ਹੋ ਜਾਂਦਾ ਹੁੰਦਾ ਹੈ। ਅਤੇ ਉਹ ਸੁਪਨਾ ਦੂਸਰੀ ਅਵਸਥਾ, ਸੁਪਨਾ ਜਾਗਰਤ ਸੁਪਨ ਸੁਖੋਪਤ ਹੈ, ਫਿਰ ਸਾਰੇ ਜਾਣਦੇ ਹਾਂ ਜਿਹਨੂੰ ਸਾਊਂਡ ਸਲੀਪ ਕਹਿੰਦੇ ਨੇ। ਭੂਕ ਨੀਂਦ ਆਪਾਂ ਨੂੰ ਸਭ ਨੂੰ ਹੀ ਆਉਂਦੀ ਹੈ ਤਕਰੀਬਨ, ਕੋਈ ਭਲਾ ਹੋਵੇ ਮਾੜੇ ਕਰਮਾਂ ਵਾਲਾ ਜਿਹਨੂੰ ਨਾ ਆਉਂਦੀ ਹੋਵੇ, ਜਿਹਦਾ ਬਹੁਤਾ ਖਿਆਲ ਖਿੰਡਿਆ ਹੋਵੇ ਅਤੇ ਬਹੁਤੇ ਸੰਥੇ ਭਰਮ, ਬਹੁਤਾ ਦੁਖੀ ਜਿਹਾ ਹੋਵੇ ਨਾ ਬੰਦਾ, ਅਤੇ ਬਹੁਤਾ ਔਖਾ ਜਿਹਾ ਹੋਵੇ ਅਤੇ ਕਈ ਤਰ੍ਹਾਂ ਦੇ ਦੁੱਖ ਕਲੇਸ਼ ਖੜ੍ਹੇ ਹੋਏ ਹੋਣ ਸੰਸਾਰ ਵਿੱਚ, ਉਹਨੂੰ ਰੱਜ ਕੇ ਨੀਂਦ ਨਹੀਂ ਆਉਂਦੀ, ਸੁਕੋਪਤ ਨੀਂਦ ਨਹੀਂ ਆਉਂਦੀ ਉਹਨੂੰ, ਭੂਕ ਨੀਂਦ ਨਹੀਂ ਆਉਂਦੀ ਹੈ, ਸਾਊਂਡ ਸਲੀਪ ਨਹੀਂ ਉਹਦੀ ਬਣਦੀ। ਇਹ ਤੀਸਰਾ ਹੈ ਸੁਖੋਪਤ, ਭੂਕ ਨੀਂਦ। ਹੁਣ ਸੁਖੋਪਤ ਦੇ ਵਿੱਚ ਜਦੋਂ ਬੰਦਾ ਸੁੱਤਾ ਪਿਆ, ਭੂਕ ਨੀਂਦ, ਕਿਸੇ ਨੇ ਜਗਾਤਾ ਅਚਾਨਕ, ਧਿਆਨ ਦੇਣਾ ਸਾਧ ਸੰਗਤ, ਆਪਣੇ ਸਮਝਣ ਦੀ ਲੋੜ ਹੈ ਇਹ, ਕਿਉਂਕਿ ਰੋਜ਼ ਇਹਨਾਂ ਅਵਸਥਾ ਵਿੱਚ ਆਪਾਂ ਵਿਚਰਦੇ ਹਾਂ। ਜਦੋਂ ਆਪਾਂ ਨੂੰ ਕਿਸੇ ਨੇ ਜਗਾਤਾ, ਆਪਾਂ ਕਹਿੰਦੇ ਹਾਂ ਵੀ ਮੈਂ ਬੜਾ ਭੂਕ ਨੀਂਦ ਆਨੰਦ ਵਿੱਚ ਸੁੱਤਾ ਪਿਆ ਸੀ, ਮੈਨੂੰ ਜਗਾਉਣਾ ਨਹੀਂ ਸੀ ਤੈਂ। ਅਤੇ ਉਹ ਪੁੱਛਣ ਵਾਲਾ ਪੁੱਛਦਾ ਹੈ ਵੀ ਭੂਕ ਨੀਂਦ ਦੇ ਵਿੱਚ ਤੂੰ ਸੁੱਤਾ ਪਿਆ ਸੀ, ਤੈਨੂੰ ਪਤਾ ਦੁਨੀਆ ਦਾ ਵੀ ਨਹੀਂ ਸੀ, ਕਾਸੇ ਦਾ ਪਤਾ ਨਹੀਂ ਸੀ ਤੈਨੂੰ? ਕਹਿੰਦਾ ਹਾਂ, ਨਾ ਪੁੱਤਰਾਂ ਦਾ, ਨਾ ਧਨ ਜਾਇਦਾਦ ਦਾ, ਸਭ ਕੁਛ ਭਾਵ ਸੀ ਉੱਥੇ, ਪਰ ਤੈਨੂੰ ਆਨੰਦ ਕਿਹੜੀ ਚੀਜ਼ ਦਾ ਸੀ? ਨਾ ਅੱਖਾਂ ਦਾ ਵਿਸ਼ਾ ਸੀ ਉੱਥੇ ਦੇਖਣ ਦਾ, ਕੋਈ ਐਸਾ ਪਦਾਰਥ ਸੀ ਜਿਹਦੇ ਕਰਕੇ ਤੂੰ ਆਨੰਦ ਮਾਣ ਰਿਹਾ ਸੀ, ਟੀ ਵੀ ਵਗੈਰਾ? ਨਾ ਕੰਨਾਂ ਦਾ ਵਿਸ਼ਾ ਕੋਈ ਗਾਣੇ ਸ਼ਾਣੇ ਸੁਣ ਰਿਹਾ ਸੀ, ਨਾ ਜ਼ਬਾਨ ਦਾ ਵਿਸ਼ਾ ਕੋਈ ਪਦਾਰਥ ਛੱਕ ਰਿਹਾ ਸੀ ਤੂੰ, ਕੋਈ ਵੀ ਨਹੀਂ ਸੀ ਉੱਥੇ, ਪਰ ਕੁਛ ਵੀ ਨਹੀਂ ਸੀ, ਫਿਰ ਤੈਨੂੰ ਆਨੰਦ ਕਾਹਦਾ ਸੀ? ਉਹਦਾ ਜਵਾਬ ਅਧਿਆਤਮਿਕ ਪੁਰਸ਼ ਦੇ ਸਕਦੇ ਹਨ। ਮਹਾਂਪੁਰਸ਼ ਜਿਹੜੇ ਅਵਸਥਾ ਵਿੱਚ ਵਿਚਰਦੇ ਨੇ, ਉਹ ਦੇ ਸਕਦੇ ਨੇ ਬਈ ਉਹ ਆਨੰਦ ਸੀਗਾ ਇਹਦੀ ਇਕਾਗਰਤਾ ਦਾ, ਬਸ
ਜਾਣੀ ਤੁਰਿਆ ਪਦ ਦਾ ਭਾਸ ਪੈਂਦਾ ਸੀ ਉੱਥੇ, ਸਮਾਧੀ ਦੇ ਨੇੜੇ ਸੀ ਇਹ, ਉਦੋਂ ਅਗਲੀ ਹੈ ਤੁਰਿਆ ਚੌਥੀ ਅਵਸਥਾ। ਖੈਰ ਸੁਪਨ ਦੀ ਗੱਲ ਕਰੀਏ, ਰਾਜੇ ਨੂੰ ਆਇਆ ਸੁਪਨਾ, ਸੁਪਨੇ ਦੇ ਵਿੱਚ ਮਰ ਗਿਆ, ਭੰਗੀਆਂ ਦੇ ਘਰ ਉਹਦਾ ਜਨਮ ਹੋਇਆ, 60 ਸਾਲ ਭੰਗੀਆਂ ਦੇ ਘਰ ਉਹਨੇ ਬਤੀਤ ਕੀਤੇ। ਅਖੀਰ 60 ਸਾਲ ਬਤੀਤ ਕਰਕੇ ਮਰ ਗਿਆ। ਅਤੇ ਇਸ ਤਰ੍ਹਾਂ ਜਦੋਂ ਜਾਗਿਆ ਤਾਂ ਬੜਾ ਦੁਖੀ ਹੋਇਆ, ਕਿਉਂਕਿ ਸੁਪਨੇ ਕਈ ਹੁੰਦੇ ਨੇ ਸਾਧ ਸੰਗਤ ਆਉਂਦੇ ਨੇ ਅਤੇ ਭੁੱਲ ਜਾਂਦੇ ਨੇ, ਕਈ ਸੁਪਨੇ ਐਸੇ ਹੁੰਦੇ ਨੇ ਬਹੁਤ ਮਨ 'ਤੇ ਗਹਿਰਾ ਅਸਰ ਕਰ ਜਾਂਦੇ ਨੇ। ਉਹ ਹੈਰਾਨ ਹੋ ਰਿਹਾ ਵੀ ਇਹੋ ਜਿਹਾ ਸੁਪਨਾ ਗੂੜਾ ਮੈਨੂੰ ਆਇਆ, ਵੀ ਮੈਂ ਮਰ ਗਿਆ ਸੀ, ਫਿਰ ਭੰਗੀਆਂ ਦੇ ਘਰ 60 ਸਾਲ ਮੈਂ ਭੁਗਤੇ। ਚਲੋ ਜੀ, ਇਹ ਸੋਚਾਂ ਵਿੱਚ ਪਿਆ ਰਿਹਾ, ਮਹਾਰਾਜ ਦੇ ਚਰਨਾਂ ਵਿੱਚ ਆ ਗਿਆ ਪੰਜਵੇਂ ਪਾਤਸ਼ਾਹ। ਮਹਾਰਾਜ ਕਹਿੰਦੇ, ਰਾਜਨ ਘੋੜਾ ਲਿਆਓ, ਆਪਾਂ ਨੇ ਸੈਰ ਕਰਨ ਜਾਣਾ ਹੈ। ਸਤਿ ਵਚਨ ਜੀ, ਸੈਰ ਕਰਨ ਦਾ ਇੱਕ ਬਹਾਨਾ ਸੀ ਮਹਾਰਾਜ ਜੀ ਨੇ, ਉਹ ਕੌਤੁਕ ਦਿਖਾਉਣਾ ਸੀ ਜਿਹੜਾ ਉਹਦੇ ਨਾਲ ਵਰਤਿਆ ਸੀ। ਮਹਾਰਾਜ ਜੀ ਆਰਾਮ ਨਾਲ ਜਾ ਰਹੇ ਨੇ, ਉਹਨੇ ਘੋੜਾ ਦੌੜਾਇਆ, ਇੱਕ ਹਿਰਨ ਆ ਗਿਆ, ਹਿਰਨ ਦੇ ਮਗਰ ਭਜਾਇਆ ਉਹਨੇ, ਬਹੁਤ ਦੂਰ ਨਿਕਲ ਗਿਆ। ਗਰਮੀ ਦਾ ਮਹੀਨਾ ਸੀ, ਇੱਕ ਬੋਹੜ ਦਾ ਦਰਖਤ ਦੇਖਿਆ ਵੀ ਚਲੋ ਇੱਥੇ ਠੰਡੀ ਛਾਂ ਥੱਲੇ ਬਹਿੰਦੇ ਹਾਂ 10 ਮਿੰਟ। ਘੋੜਾ ਬੰਨ ਦਿੱਤਾ, ਹਲਟੀ ਸੀ, ਹਲਟੀ 'ਤੇ ਪਾਣੀ ਪੀਤਾ ਅਤੇ ਠੰਡਾ ਜਿਹਾ ਸਾਹ ਲੈ ਕੇ ਬੈਠ ਜਾਂਦਾ। ਇੰਨੇ ਨੂੰ ਕੁਛ ਬੱਚੇ ਆਏ ਨੇ, ਬੱਚਿਆਂ ਨੇ ਭੱਜ ਕੇ ਆਪਣੀ ਮਾਂ ਨੂੰ ਲਿਆਂਦਾ, ਹੋਰ ਵਿਹੜਾ ਸਾਰਾ ਇਕੱਠਾ ਹੋ ਕੇ ਆ ਗਿਆ। ਉਹ ਕੀ ਕਾਹਤੇ ਆਏ ਨੇ? ਉਹ ਕਹਿੰਦੇ ਨੇ ਵੀ ਸਾਡਾ ਬੰਦਾ ਬੈਠਾ ਜਿਹੜਾ ਰਾਤ ਨੂੰ ਸੁਪਨਾ ਦੇਖਿਆ ਸੀ, ਉਹ ਉਹੀ ਬੱਚੇ ਨੇ। ਉਹ ਕਹਿੰਦੇ ਤੂੰ ਸਾਡਾ ਬਾਪੂ ਹੈ। ਉਹ ਘਰ ਵਾਲੀ ਕਹਿੰਦੇ ਤੂੰ ਮੇਰੇ ਘਰ ਵਾਲਾ ਹੈ। ਅਤੇ ਉਹ ਰਾਜਾ ਹੈਰਾਨ ਹੋ ਗਿਆ, ਕਹਿੰਦਾ ਮੈਂ ਤਾਂ ਸੰਕੇਤ ਮੰਡੀ ਦਾ ਰਾਜਾ। ਕਹਿੰਦੇ ਹੁਣ ਤੂੰ ਰਾਜਾ ਬਣ ਕੇ ਆ ਗਿਆ, ਪਤਾ ਨਹੀਂ ਕਿੱਥੋਂ ਇਹ ਵਧੀਆ ਕੱਪੜੇ ਪਾ ਕੇ ਆ ਗਿਆ, 60 ਸਾਲ ਇੱਥੇ ਸਾਡੇ ਨਾਲ ਗੋਹਾ ਕੂੜਾ ਕੀਤਾ ਤੈਂ। ਰਾਜਾ ਤਾਂ ਘਬਰਾ ਗਿਆ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਆ ਗਏ, ਵੀ ਗਰੀਬਾਂ ਨੂੰ ਪੁੱਛਿਆ ਵੀ ਰਾਜੇ ਨੂੰ ਘੇਰਿਆ, ਮਹਾਰਾਜ ਜੀ ਸਾਡਾ ਬੰਦਾ ਇਹ। ਮਹਾਰਾਜ ਕਹਿੰਦੇ ਤੁਹਾਡਾ ਹੈ, ਚਲੋ ਫੈਸਲਾ ਤੁਹਾਡੇ 'ਤੇ ਹੀ ਛੱਡ ਦਿੰਦੇ ਹਾਂ, ਤੁਸੀਂ ਦੱਸੋ ਦੱਬਿਆ ਸੀ? ਕਹਿੰਦੇ ਹਾਂ ਜੀ। ਕਹਿੰਦੇ ਦੇਖੋ ਜਾ ਕੇ, ਜੇ ਤਾਂ ਉੱਥੇ ਹੋਇਆ ਫਿਰ ਤਾਂ ਨਹੀਂ ਇਹ ਹੈ, ਜੇ ਨਾ ਹੋਇਆ ਭਾਈ ਫਿਰ ਤੁਹਾਡਾ ਬੰਦਾ ਹੈ। ਅਤੇ ਹੁਣ ਅਰਦਾਸਾਂ ਕਰਦਾ, ਮਹਾਰਾਜ ਜੀ ਕਿਰਪਾ ਰੱਖਿਓ, ਕਿਤੇ ਸੱਚ ਮੁੱਚੇ ਹੀ ਨਾ ਇਹਨਾਂ ਦਾ ਬਣਨਾ ਪੈ ਜੇ। ਅੱਗੇ ਦੇਖਿਆ ਜਾ ਕੇ ਬੰਦਾ ਪਿਆ ਹੈ। ਕਹਿੰਦੇ ਜੀ ਆ ਗਏ ਢਿੱਲੇ ਜੇ ਹੋ ਕੇ, ਜੀ ਬੰਦਾ ਤਾਂ ਸਾਡਾ ਵੀ ਪਿਆ ਉੱਥੇ, ਪਰ ਹੈ ਇਹੋ ਜਿਹਾ ਜਮਾ ਹੀ। ਕਹਿੰਦੇ ਹਾਂ ਇਹੋ ਜਿਹਾ ਹੀ ਹੈ। ਮਹਾਰਾਜ ਜੀ ਕਹਿੰਦੇ, ਕਿਉਂ ਰਾਜਨ? ਇਹ ਗਰੀਬਾਂ ਨੂੰ ਦੇ ਕੁਛ ਦਾਨ। ਦਾਨ ਕਰਾਇਆ। ਮਹਾਰਾਜ ਜੀ ਹੁਣ ਰਸਤੇ ਵਿੱਚ ਪੁੱਛਦੇ ਨੇ ਕੀ ਦੇਖਿਆ? ਕਹਿੰਦਾ ਜੀ ਰਾਤ ਦੇ ਸੁਪਨੇ ਵਾਲੇ ਮੇਰੇ ਬੱਚੇ ਸਨ ਇਹ, ਜਿਹੜੇ ਇੱਕ ਮੈਂ ਰਾਤ ਵਿੱਚ 60 ਸਾਲ ਭੁਗਤੇ, ਇੱਥੇ ਹੀ ਤਾਂ ਮੈਂ ਸਾਰਾ ਕੁਝ ਗੋਹਾ ਕੂੜਾ ਕਰਦਾ ਰਿਹਾ। ਮਹਾਰਾਜ ਜੀ ਇਹ ਕੀ? ਮਹਾਰਾਜ ਜੀ ਕਹਿੰਦੇ ਤੈਨੂੰ ਸ਼ੰਕਾ ਹੋ ਗਈ ਸੀ ਨਾ, ਬਈ 25 ਲੱਖ ਦਾਨ ਕੀਤਾ ਉਹਦਾ ਫਾਇਦਾ ਕੀ? ਉਹਦਾ ਫਾਇਦਾ ਇਹ ਹੋਇਆ, ਇਹ ਜਿਹੜੇ 60 ਸਾਲ ਤੈਂ ਸੱਚ ਮੁਕਤ ਜਨਮ ਲੈ ਕੇ ਭੁਗਤਨੇ ਸਨ, ਗੁਰੂ ਨੇ ਕਿਰਪਾ ਕਰ ਦਿੱਤੀ, ਉਹ ਮਿਟਾ ਦਿੱਤੇ। ਸਿਰਫ ਰਾਤ ਵਿੱਚ ਹੀ ਨਿਬੜ ਗਿਆ ਕੰਮ। ਜਿਵੇਂ ਭਾਈ ਸ਼ਮੀਰ ਨੂੰ ਕਿਹਾ ਸੀ ਮਹਾਰਾਜ ਜੀ ਨੇ, ਭਾਈ ਸ਼ਮੀਰ
ਤੂੰ ਸੇਵਾ ਬੜੀ ਕੀਤੀ ਹੈ, ਕੁਛ ਮੰਗ ਲੈ। ਸੱਚੇ ਪਾਤਸ਼ਾਹ ਮੰਗਣ ਨੂੰ ਕੁਛ ਹੈ ਨਹੀਂ, ਕਿਰਪਾ ਕਰ ਦਿਓ, ਫਿਰ 84 ਦਾ ਗੇਟ ਕੱਟ ਦਿਓ। ਮਹਾਰਾਜ ਜੀ ਕਹਿੰਦੇ ਗੇਟ ਕੱਟ ਦਿਓ, ਹਾਂਜੀ ਚੁੱਪ ਕਰ ਗਏ। ਦੂਸਰੇ ਦਿਨ ਫਿਰ ਮਹਾਰਾਜ ਜੀ ਕਹਿੰਦੇ ਨੇ ਵੀ ਕੁਛ ਮੰਗ ਲੈਂਦਾ, ਮਹਾਰਾਜ ਜੀ ਮੰਗਿਆ ਸੀ ਆਪਨੇ ਦਿੱਤਾ ਨਹੀਂ। ਕੀ ਮੰਗਿਆ ਸੀ? ਮਹਾਰਾਜ ਜੀ 84 ਦਾ ਗੇਟ ਕੱਟ ਦਿਓ। ਮਹਾਰਾਜ ਜੀ ਕਹਿੰਦੇ ਫਿਰ ਤੂੰ ਸਾਡਾ ਵਚਨ ਮੰਨ ਲੈ, ਹੁਕਮ ਕਰੋ ਜੀ, ਧਿਆਨ ਦੇਣਾ ਸਾਧ ਸੰਗਤ, 84 ਦਾ ਗੇੜ ਕੱਟਣ ਵਾਸਤੇ ਕੀ ਚਾਹੀਦਾ? ਜੇ ਆਪਾਂ ਕਟਾਉਣਾ ਹੈ ਗੁਰੂ ਤੋਂ ਨਾ, ਫਿਰ ਆਹ ਵਚਨ ਮੰਨਣਾ ਪਵੇਗਾ। ਮਹਾਰਾਜ ਜੀ ਕਹਿੰਦੇ ਤੂੰ ਖੰਡੇ ਵਾਟੇ ਦਾ ਅੰਮ੍ਰਿਤ ਛਕ ਲੈ, 84 ਦਾ ਗੇੜ ਜਿਹੜਾ ਕੱਟਿਆ ਜਾਊ। ਸ਼ਰਧਾਵਾਨ ਸੀ, ਵਚਨ ਮੰਨ ਕੇ ਅੰਮ੍ਰਿਤ ਛਕ ਲਿਆ। ਪਰ ਰਾਤ ਨੂੰ ਉਹਨੂੰ ਵੀ ਸੁਪਨਾ ਆਇਆ, ਫਿਰ ਸੁਪਨੇ ਦੇ ਵਿੱਚ 150 ਜਨਮ ਉਹਨੇ ਧਾਰਨ ਕੀਤਾ। ਸਾਧਸੰਗ ਇਤਿਹਾਸ ਇਹ ਕਹਿੰਦਾ, ਕਦੇ ਸੱਪ, ਕਦੇ ਗਧਾ, ਕਦੇ ਠੂਹਾਂ, ਕਦੇ ਕੁਛ, ਮਰਿਆ ਜੰਮਿਆ, ਮਰਿਆ ਜੰਮਿਆ, 150 ਜਨਮ ਇੱਕ ਰਾਤ ਵਿੱਚ। ਬੜਾ ਉਦਾਸ ਹੋ ਗਿਆ, ਉੱਠਿਆ, ਮਹਾਰਾਜ ਦੇ ਚਰਨਾਂ ਵਿੱਚ ਆਇਆ, ਬੜਾ ਉਦਾਸ ਹੈ। ਭਾਈ ਸਿੰਘ ਤਾਂ ਚੜ੍ਹਦੀਆਂ ਕਲਾ ਵਿੱਚ ਰਹਿੰਦੇ ਨੇ, ਮਹਾਰਾਜ ਜੀ ਕਾਹਦੀ ਗੱਲ ਹੈ, ਰਾਤ ਤਾਂ ਸਾਰੀ ਰਾਤ ਜੰਮਦੇ ਮਰਦੇ ਹੀ ਰਹੇ। ਕਹਿੰਦੇ ਮੰਗਿਆ ਕੀ ਸੀ? ਮਹਾਰਾਜ ਜੀ ਇਹ ਹੋਈ ਵੀ 84 ਦਾ ਗੇਟ ਕੱਟ ਦਿਓ। ਮਹਾਰਾਜ ਕਹਿੰਦੇ ਫਿਰ ਤੇਰਾ ਗੇੜ ਕੱਟਿਆ ਸੀ, 150 ਜਨਮ ਤੇਰਾ, ਤੂੰ ਜਨਮ ਸਾਡਾ ਬਚਨ ਮੰਨ ਕੇ ਅਮਰ ਛੱਕ ਲਿਆ, ਅਸੀਂ ਤੇਰਾ 150 ਜਨਮ ਇੱਕ ਰਾਤ ਵਿੱਚ ਭੁਗਤਾ ਦਿੱਤਾ। ਇਹੋ ਜਿਹੇ ਗੁਰੂ ਨੇ ਜਿਨ੍ਹਾਂ ਦੇ ਚਰਨਾਂ 'ਚ ਬੈਠੇ ਆਪਾਂ, ਆਪਣੇ ਕਰਮ ਸੰਸਕਾਰ ਮਿਟੇ ਸਕਦੇ ਨੇ ਸਾਰੇ, ਅਗਲਾ ਜਨਮ ਜਿਹੜੇ ਮਾੜੇ ਆਉਣੇ ਨੇ ਨਾ, ਪਤਾ ਨਹੀਂ ਕਿੰਨੇ ਕਿੰਨੇ, ਵਾਹਿਗੁਰੂ ਜਾਣੇ, ਉਹ ਸਾਰੇ ਕਟਾ ਲਓ ਅੱਜ ਗੁਰੂ ਤੋਂ। ਮਹਾਰਾਜ ਜੀ ਕਹਿੰਦੇ ਤੇਰੇ 150 ਜਨਮ ਇੱਕੋ ਰਾਤ ਵਿੱਚ ਅਸੀਂ ਕੱਟ ਦਿੱਤੇ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਤੇਰਾ ਜਨਮ ਜਿਹੜਾ ਤੈਂ ਸੇਵਾ ਕੀਤੀ ਸੀ ਨਾ, ਉਹਦਾ ਫਲ ਇੱਕ ਰਾਤ ਦੇ ਵਿੱਚ ਹੀ ਤੇਰੇ 60 ਸਾਲ ਭੁਗਤਾ ਦਿੱਤੇ, ਤੇਰੇ ਕਰਮ ਮਿਟੇ ਦਿੱਤੇ ਮਾੜੇ। ਇੱਕ ਪਾਸੇ ਤਾਂ ਮਹਾਰਾਜ ਜੀ ਵਚਨ ਕਰਦੇ ਨੇ ਲੇਖ ਨਾ ਮਿਟੀ ਹੇ ਸਕੀ, ਪਰ ਇੱਕ ਪਾਸੇ ਇਹ ਵਚਨ ਹੈ ਲਿਖਿਆ ਤਕਦੀਰਾਂ ਦਾ ਮਿਟਦਾ ਨਾ ਪੀਰਾਂ ਬਾਜੋ, ਲਿਖਿਆ ਤਕਦੀਰਾਂ ਦਾ ਮਿਟਦਾ ਨਾ ਪੀਰਾਂ ਬਾਜੋ, ਲਿਖਿਆ ਤਕਦੀਰਾਂ ਮਿਟਦਾ ਨਾ। ਮਿਟਦਾ ਨਾ ਪੀਰਾਂ ਬਾਜੋ, ਲਿਖਿਆ ਤਕਦੀਰਾਂ ਦਾ ਮਿਟਦਾ ਨਾ ਪੀਰਾਂ ਬਾਜੋ, ਲਿਖਿਆ ਤਕਦੀਰਾਂ ਦਾ ਮਿਟਦਾ ਨਾ ਪੀਰਾਂ ਬਾਜੋ। ਤਕਰੀਰਾਂ ਦਾ ਜਿਹੜਾ ਲਿਖਿਆ ਵਾ ਕਰਮ ਜਿਹੜੇ ਲਿਖੇ ਨੇ, ਪੀਰਾਂ ਤੋਂ ਬਿਨਾਂ ਨਹੀਂ ਕੋਈ, ਗੁਰੂ ਤੋਂ ਬਿਨਾਂ ਨਹੀਂ ਕੋਈ ਮਿਟਾ ਸਕਦਾ, ਬਸ ਗੁਰੂ ਖਤਮ ਕਰ ਸਕਦੇ ਨੇ। ਗੁਰੂ ਦੇ ਹੱਥ ਵਿੱਚ ਕਲਮ ਹੈ, ਉਹ ਕਲਮ ਫੇਰਤੀ ਅਤੇ ਸਭ ਕਰਮ ਖਤਮ ਹੋ ਗਏ।
ਸੰਸਕਾਰ ਸਭ ਮਿਟ ਗਏ, ਗੁਰੂ ਮਹਾਰਾਜ ਕਿਰਪਾ ਕਰ ਦੇਣ ਜੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਆਗਮਨ ਗੁਰਪੁਰਬ ਹੈ। ਸੱਚੇ ਪਾਤਸ਼ਾਹ ਨੇ ਅੱਜ ਦੇ ਦਿਨ ਅਵਤਾਰ ਧਾਰਨ ਕੀਤਾ ਸੀ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਸਿੱਖ ਅਨੰਦ ਸੇਵਕ ਬੜਾ ਗਰੀਬ ਘਾਹ ਖੋਲ੍ਹ ਕੇ ਗੁਜ਼ਾਰਾ ਕਰਦਾ ਹੈ। ਉਹਨੇ ਅੱਜ ਸੁਣਿਆ ਵੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਗਰੇ ਆਏ ਹਨ, ਜਹਾਂਗੀਰ ਸਮੇਤ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ। ਅਤੇ ਉਹਦੇ ਮਨ ਵਿੱਚ ਖਿਆਲ ਆਇਆ ਵੀ ਮਹਾਰਾਜ ਜੀ ਦੇ ਦਰਸ਼ਨ ਕਿਉਂ ਨਾ ਕਰ ਲਈਏ। ਛੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਤਾਂ ਸ਼ਹਾਦਤ ਮੌਕੇ ਦੀ ਹਕੂਮਤ ਨੇ ਬੜੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਉਹਨਾਂ ਦੇ ਸਾਹਿਬਜ਼ਾਦੇ ਅੱਜ ਆਗਰੇ ਆਏ ਨੇ, ਹੋਵੇ ਨਾ ਤਾਂ ਦਰਸ਼ਨ ਕਰ ਲਈਏ। ਮਨ ਵਿੱਚ ਇੱਕ ਖਿੱਚ ਪੈਦਾ ਹੋ ਗਈ, ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਦਾ, ਤੜਫਦਾ ਹੈ, ਮਨ ਕਾਲਾ ਪੈ ਗਿਆ। ਜਿਉਂ ਤਿਰਖਾ ਬੰਤ ਬਿਨ ਨੀਰ, ਮੇਰੇ ਮਨ ਪ੍ਰੇਮ ਲੱਗੋ ਹਰ ਤੀਰ, ਪ੍ਰੇਮ ਦਰਸ਼ਨ ਦੇ ਪ੍ਰੇਮ ਦੇ ਵਿੱਚ ਤੀਰ ਲੱਗਦੇ ਨੇ ਮਨ ਦੇ ਵਿੱਚ। ਪ੍ਰੇਮ ਲੱਗੋ ਹਰ ਤੀਰ ਮੇਰੇ ਮਨ, ਪ੍ਰੇਮ ਲੱਗੋ ਹਰ ਤੀਰ, ਪ੍ਰੇਮ ਲੱਗੋ ਹਰ ਤੀਰ ਮੇਰੇ ਮਨ, ਪ੍ਰੇਮ ਲੱਗੋ ਹਰ ਤੀਰ, ਪ੍ਰੇਮ ਲੱਗੋ ਹਰ ਤੀਰ ਮੇਰੇ ਮਨ, ਪ੍ਰੇਮ ਲੱਗੋ ਹਰ ਤੀਰ, ਪ੍ਰੇਮ ਲੱਗੋ ਹਰ ਤੀਰ ਮੇਰੇ ਮਨ, ਪ੍ਰੇਮ ਲੱਗੋ ਹਰ ਤੀਰ। ਮਨ ਪ੍ਰੇਮ ਲੱਗੋ ਹਰ ਤੀਰ, ਹਮਰੀ ਵੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਘਾਹ ਖੋਦਦਾ ਖੋਦਦਾ ਹੀ ਮਨ ਬਣ ਗਿਆ ਵੀ ਗੁਰੂ ਦੇ ਦਰਸ਼ਨ ਕਰੀਏ ਮਹਾਰਾਜ ਜੀ ਦੇ। ਅਤੇ ਉਹ ਘਾਹ ਖੋਤਿਆ ਅਤੇ ਕੁਛ ਘਾਹ ਵੇਚ ਦਿੱਤਾ, ਦੋ ਪੈਸੇ ਉੱਥੋਂ ਮਿਲੇ ਉਹਨੂੰ। ਬਾਕੀ ਬਚਦਾ ਘਾਹ ਚੱਲ ਪਿਆ ਵੀ ਮਹਾਰਾਜ ਦੇ ਦਰਸ਼ਨ ਕਰਦੇ ਹਾਂ। ਹੁਣ ਮਨ ਵਿੱਚ ਤੜਫ ਹੈ, ਕਾਲ ਹੈ, ਇਸ ਤਰ੍ਹਾਂ ਹੈ ਜਿਸ ਤਰ੍ਹਾਂ ਮਨ ਵਿੱਚ ਖਿਆਲ ਆ ਰਿਹਾ ਵੀ ਜੇ ਕਿਤੇ ਜਿਵੇਂ ਬਾਣੀ ਵਿੱਚ ਵਚਨ ਆਇਆ ਖੰਭ ਵਿਕੰਦੜੇ ਜੇ ਲਾਹਾਂ, ਕਿਤੇ ਮੈਨੂੰ ਖੰਭ ਮਿਲ ਜਾਣ ਨਾ। ਅੰਦਰਲੀ ਭਾਵਨਾ ਤਾਂ ਸੰਗਤ ਸਿੱਖ ਦੀ ਭਾਵਨਾ ਹੈ, ਉੜਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿਕਦੇ ਹੋਣ ਬਜਾਰੀ, ਉੜਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿਕਦੇ ਹੋਣ ਬਜਾਰੀ, ਉੜਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਬਜਾਰੀ, ਉੜਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਬਜਾਰੀ,
ਸਾਵੀ ਤੋਲ ਤਨ ਜੜਾਈ ਆਪਣੇ ਲਹਾਂ ਸੋ ਸੱਜਣ ਢੋਲ ਕਦਮ ਅੱਗੇ ਨੂੰ ਰੱਖਦਾ ਪਿੱਛੇ ਨੂੰ ਜਾਂਦਾ ਇੰਨਾ ਕਾਹਲਾ ਮਨ ਪੈ ਗਿਆ ਅਖੀਰ ਪਹੁੰਚ ਗਿਆ ਪਰ ਉਹਨੂੰ ਨਹੀਂ ਸੀ ਪਤਾ ਵੀ ਜਹਾਂਗੀਰ ਦਾ ਤੰਬੂ ਵੀ ਹੋ ਸਕਦਾ ਹੈ ਜਹਾਂਗੀਰ ਦੇ ਤੰਬੂ ਦੇ ਜਾ ਕੇ ਅੱਗੇ ਤੇ ਆਵਾਜ਼ ਦਿੱਤੀ ਵੀ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਾ ਦਿਓ ਕਿਸੇ ਵੇਲੇ ਜਹਾਂਗੀਰ ਨੇ ਮਹਾਰਾਜ ਜੀ ਨੂੰ ਸ਼ੰਕਾ ਕੀਤੀ ਸੀ ਮਹਾਰਾਜ ਜੀ ਮੈਨੂੰ ਲੋਕ ਬਾਦਸ਼ਾਹ ਕਹਿੰਦੇ ਨੇ ਤੁਹਾਨੂੰ ਸੱਚਾ ਪਾਤਸ਼ਾਹ ਇਹ ਕਿਉਂ ਮੈਂ ਹਾਲਾਂਕਿ ਚੱਕਰਵਰਤੀ ਬਾਦਸ਼ਾਹ ਹਾਂ ਤੁਸੀਂ ਇੱਕ ਫਕੀਰੀ ਗੱਦੀ ਦੇ ਮਾਲਕ ਹੋ ਨਾ ਕੀ ਹੋ ਗਿਆ ਹੁਣ ਠਾਠ ਲੈ ਲਿਆ ਕੁਛ ਬਣਾ ਲਿਆ ਘੋੜੇ ਲੈ ਲਏ ਰਾਜ ਠਾਠ ਬਣ ਗਿਆ ਤੁਹਾਡਾ ਪਰ ਹਾਂ ਤਾਂ ਗੁਰੂ ਨਾਨਕ ਫਕੀਰ ਹੀ ਸਨ ਨਾ ਤੁਹਾਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਨੇ ਮਹਾਰਾਜ ਜੀ ਕਹਿੰਦੇ ਜਹਾਂਗੀਰ ਕੋਈ ਸਮਾਂ ਆਵੇਗਾ ਉੱਤਰ ਦਿਆਂਗੇ ਅੱਜ ਉੱਤਰ ਦੇਣ ਦਾ ਸਮਾਂ ਆ ਗਿਆ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਾ ਦਿਓ ਪਹਿਰੇਦਾਰ ਕਹਿੰਦੇ ਜਹਾਂਗੀਰ ਬਾਦਸ਼ਾਹ ਆਰਾਮ ਬਸ ਹਨ ਪਰ ਜਹਾਂਗੀਰ ਸੁਣ ਰਿਹਾ ਸੀ ਆਵਾਜ਼ ਦਿੱਤੀ ਆ ਜਾਣ ਦਿਓ ਬਈ ਅਤੇ ਗੁਰਸਿੱਖ ਅੰਦਰ ਗਿਆ ਪੰਡ ਸਿੱਟੀ ਦੋ ਪੈਸੇ ਰੱਖੇ ਔਰ ਆਪਦੇ ਭਾਵਨਾ ਦੇ ਨਾਲ ਡੰਡੌਤ ਵੰਦਨਾ ਕੀਤੀ ਲੰਮਾ ਪੈ ਕੇ ਸ਼ਟਾਂਗ ਡੰਡਵਤ ਕਹਿੰਦੇ ਨੇ ਡੰਡੇ ਵਾਂਗੂ ਲੰਮਾ ਪੈ ਜਾਣਾ ਅੱਠੇ ਅੰਗ ਲਗਾਉਣੇ ਅਤੇ ਗਲ ਵਿੱਚ ਬੱਲਾ ਪਾ ਕੇ ਬੇਨਤੀ ਕਰਦਾ ਮਹਾਰਾਜ ਜੀ ਮੇਰਾ ਜਨਮ ਮਰਨ ਦਾ ਚੱਕਰ ਕੱਟ ਦਿਓ ਅਤੇ ਜਹਾਂਗੀਰ ਹੈਰਾਨ ਹੈ ਬਈ ਗੁਰੂ ਕਾ ਸਿੱਖ ਹੋ ਸਕਦਾ ਇਹ ਕਹਿੰਦਾ ਬਈ ਜੇ ਕੋਈ ਹੋਰ ਕੋਈ ਤਕਲੀਫ ਹੈ ਤਾਂ ਦੱਸ ਕੋਈ ਦੁਸ਼ਮਣ ਹੈ ਤਾਂ ਦੱਸ ਮਾਇਆ ਦੀ ਲੋੜ ਹੈ ਤਾਂ ਦੱਸ ਕਹਿੰਦਾ ਜੀ ਕੋਈ ਲੋੜ ਨਹੀਂ ਕੇਵਲ ਜਨਮ ਮਰਨ ਦਾ ਚੱਕਰ ਕੱਟ ਦਿਓ ਮੁਕਤੀ ਚਾਹੀਦੀ ਹੈ ਜਹਾਂਗੀਰ ਕਹਿੰਦਾ ਬਈ ਦਰਅਸਲ ਜਿਹੜੀ ਵਸਤੂ ਤੂੰ ਮੰਗਦਾ ਉਹ ਮੈਂ ਨਹੀਂ ਦੇ ਸਕਦਾ ਆਪ ਹੀ ਕਹਿੰਦਾ ਹੁਣ ਸੱਚੇ ਪਾਤਸ਼ਾਹ ਦਾ ਤੰਬੂ ਤਾਂ ਅੱਗੇ ਹੈ ਸੱਤ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਤੰਬੂ ਅੱਗੇ ਹੈ ਗੁਰਸਿੱਖਾ ਮੈਂ ਤਾਂ ਇੱਕ ਬਾਦਸ਼ਾਹ ਹਾਂ ਦੁਨਿਆਵੀ ਕੋਈ ਦੁੱਖ ਹੈ ਤਾਂ ਦੂਰ ਕਰ ਸਕਦਾ ਹਾਂ ਪਰ ਇਹ ਵਸਤੂ ਮੈਂ ਨਹੀਂ ਦੇ ਸਕਦਾ ਮੈਨੂੰ ਨਹੀਂ ਪਤਾ ਮਰਨ ਤੋਂ ਬਾਅਦ ਕਿਹੜੇ ਨਰਕਾਂ ਵਿੱਚ ਜਾਣਾ ਗੁਰਸਿੱਖ ਨੂੰ ਸੋਝੀ ਆ ਗਈ ਇਕਦਮ
ਪੰਡਵੀ ਚੱਕ ਲਈ, ਪੈਸੇ ਵੀ ਚੱਕ ਲਏ, ਜਹਾਂਗੀਰ ਔਖਾ ਜਿਹਾ ਹੋ ਗਿਆ। ਕਹਿੰਦਾ ਵੀ ਇੰਨੀ ਨਰਾਦਰੀ ਨਾ ਕਰ ਮੇਰੀ, ਜੇ ਤਾਂ ਪੈਸੇ ਰੱਖੇ ਸਨ ਪੈਸੇ ਪਏ ਰਹਿਣ ਦੇ, ਮਾਇਆ ਦੀ ਲੋੜ ਹੈ, 500 ਮੋਹਰ ਚਾਹੀਦੀ ਹੈ, 1000 ਚਾਹੀਦੀ ਹੈ ਅਤੇ ਲੈ ਜਾ। ਮਹਾਰਾਜ ਨੂੰ ਮੱਥਾ ਟੇਕ ਲਈ, ਪਰ ਗੁਰਸਿੱਖ ਨੇ ਜਵਾਬ ਦੇ ਦਿੱਤਾ, ਜਹਾਂਗੀਰ ਬਾਦਸ਼ਾਹ, ਗੁਰੂ ਦੇ ਦਰ 'ਤੇ ਮਾਇਆ ਪਾਪਾਂ ਵਾਲੀ ਪ੍ਰਵਾਨ ਨਹੀਂ ਹੁੰਦੀ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਗੁਰੂ ਪੀਰ ਨਹੀਂ ਹਾਮੀ ਭਰਦੇ ਇਹੋ ਜਿਹੀ ਮਾਇਆ ਦੀ, ਉੱਥੇ ਤਾਂ ਕਿਰਤ ਵਿਰਤ ਕਰ ਧਰਮ ਦੀ, ਧਰਮ ਦੀ ਕਿਰਤ ਪ੍ਰਵਾਨ ਹੈ ਗੁਰੂ ਨੂੰ। ਅਤੇ ਪੈਸੇ ਚੱਕ ਲਏ, ਚੱਲ ਪਿਆ। ਜਹਾਂਗੀਰ ਵੀ ਮਗਰ ਚੱਲ ਪਿਆ ਵੀ ਦੇਖੀਏ ਸਿੱਖ ਦਾ ਪਿਆਰ, ਗੁਰੂ ਦਾ ਪਿਆਰ। ਮਹਾਰਾਜ ਜੀ, ਭਾਈ ਗੁਰਦਾਸ ਜੀ ਦਾ ਵਚਨ ਹੈ ਨਾ, ਚਰਨ ਸ਼ਰਨ ਗੁਰੂ ਏਕ ਪਿੰਡਾ ਜਾਏ ਚੱਲ, ਸਤਿਗੁਰੂ ਕੋਟ ਪਿੰਡਾ ਆ ਗਏ ਹੋਏ ਲੇ ਤੈਂ। ਸਤਿਗੁਰੂ ਪਹਿਲਾਂ ਤੁਰੇ ਆਉਂਦੇ ਨੇ। ਸਿੱਖ ਦੀ ਪੰਡ ਫੜ ਲਈ। ਸਿੱਖ ਕਹਿੰਦਾ ਉਹ ਕੌਣ ਹੈ ਤੂੰ, ਮੈਂ ਅੱਗੇ ਪੰਡ ਸਿੱਟ ਕੇ ਪਛਤਾਇਆ ਸੀ, ਮਸਾਂ ਮੈਂ ਉੱਥੋਂ ਚੱਕ ਕੇ ਲੈ ਆ ਜਹਾਂਗੀਰ ਬਾਦਸ਼ਾਹ ਦੇ ਪਾਸੋਂ, ਤੂੰ ਕੌਣ ਹੈ ਮੇਰੀ ਪੰਡ ਫੜਨ ਵਾਲਾ। ਉਸ ਵੇਲੇ ਜਹਾਂਗੀਰ ਕਹਿੰਦਾ ਉਹ ਗੁਰਸਿੱਖਾ ਇਹੋ ਹੀ ਤਾਂ 6ਵੇਂ ਪਾਤਸ਼ਾਹ ਨੇ। ਜਹਾਂਗੀਰ ਦੇ ਨੇਤਰਾਂ 'ਚ ਵੀ ਜਲ ਆ ਗਿਆ, ਹੈ ਪਾਤਸ਼ਾਹ ਨੇ ਇਹ। ਉਸ ਵੇਲੇ ਪੰਡ ਛੱਡ ਦਿੱਤੀ, ਇੱਕਦਮ ਡੰਡੌਤ ਵੰਦਨਾ ਕਰਨ ਵਾਸਤੇ ਚਰਨਾਂ 'ਤੇ ਲੰਮਾ ਪੈਣ ਲੱਗਿਆ। ਪਰ ਮਹਾਰਾਜ ਜੀ ਨੇ ਸਾਧ ਸੰਗਤ ਗਰਮੀ ਦਾ ਭੇਜਿਆ ਸੀ ਅਤੇ ਫਟੇ ਹੋਏ ਕੱਪੜੇ ਸਨ, ਪਰ ਗੁਰੂ ਭਾਉ ਭਗਤ ਦਾ ਭੁੱਖਾ। ਉਸ ਵੇਲੇ 6ਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਗੁਲਵੱਕੜੀ ਵਿੱਚ ਲੈ ਲਿਆ। ਧੰਨ ਹੈ ਗੁਰਸਿੱਖਾ, ਕੀ ਚਾਹੁੰਦਾ ਤੂੰ, ਤੈਂ ਬਾਦਸ਼ਾਹ ਦੀ ਪਰਵਾਹ ਨਹੀਂ ਕੀਤੀ, ਬੇਪਰਵਾਹੀ ਦੇ ਨਾਲ ਪੈਸੇ ਵੀ ਚੱਕ ਲਿਆ, ਪੰਡ ਵੀ ਚੱਕ ਲਿਆ ਆ, ਦੱਸ ਕੀ ਚਾਹੁੰਦਾ। ਮਹਾਰਾਜ ਜੀ ਕਿਰਪਾ ਕਰ ਦਿਓ, ਕਾਟੋ ਮੇਰਾ ਇੱਕ ਦੁੱਖ ਰਾਮ ਰਾਏ, ਕਾਟੋ ਕਰੋ ਸਾਰੇ ਰਾਮ ਰਾਏ, ਕਾਟੋ ਮੇਰਾ ਅਗਨ ਦਹੈ ਔਰ ਗਰਭ ਵਸੇਰਾ। ਅੱਗ ਵਿੱਚ ਸੜਨਾ ਅਤੇ ਗਰਭ ਜਠਰਾ ਅਗਨ ਵਿੱਚ ਸੜਨਾ, ਇਹ ਦੁੱਖ ਕੱਟ ਦਿਓ ਮੇਰੇ, ਭਾਵ ਜਨਮ ਮਰਨ ਦਾ ਚੱਕਰ ਕੱਟ ਦਿਓ। ਇਹ ਸ਼ਬਦ ਮੇਰਾ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਵੇਰਾ, ਅਬ ਕੀ ਵਾਰ ਬਖਸ਼ ਬੰਦੇ ਕੋ, ਬਹੁੜ ਨਾ ਭਵ ਜਲ ਫੇਰਾ।
ਮਹਾਰਾਜ ਜੀ ਬਖਸ਼ ਲਓ, ਭਵ ਜਲ ਸੰਸਾਰ ਤੋਂ ਬਚਾ ਲਓ, ਮੁੜ ਕੇ ਚੱਕਰ ਨਾ ਪਵੇ। ਮਹਾਰਾਜ ਜੀ ਨੇ ਦੋ ਪੈਸੇ ਦੇ ਬਦਲੇ ਸਾਧ ਸੰਗਤ ਭਾਵਨੀ ਭਗਤ ਭਾਏ ਕੌਡੀ, ਅਗਰ ਕੌਡੀ ਲਿਖੀ ਹੈ ਇੱਥੇ ਭਾਈ ਗੁਰਦਾਸ ਜੀ ਨੇ, ਤਾਂ ਹੀ ਗੁਰੂ ਸਰਵ ਨਿਧਾਨ ਦਾਨ ਦੇਤ ਹੈ। ਦੋ ਪੈਸੇ ਮਹਾਰਾਜ ਜੀ ਨੇ ਭੇਟਾ ਲੈ ਕੇ ਸਿੱਖ ਦਾ ਜਨਮ ਮਰਨ ਕੱਟ ਦਿੱਤਾ, ਨਦਰੀ ਨਦਰ ਨਿਹਾਲ ਕਰ ਦਿੱਤਾ, ਆਨੰਦਿਤ ਹੋ ਕੇ ਚਲਿਆ ਗਿਆ ਗੁਰਸਿੱਖ। ਜਹਾਂਗੀਰ ਬਾਦਸ਼ਾਹ ਮਿਲਦਾ ਹੈ, ਮਹਾਰਾਜ ਜੀ ਪੁੱਛਦੇ ਨੇ ਅੱਜ ਸਿੱਖ ਆਇਆ ਸੀ? ਹਾਂ ਮਹਾਰਾਜ ਜੀ। ਕੀ ਮੰਗਦਾ ਸੀ? ਕਹਿੰਦਾ ਮਹਾਰਾਜ ਜੀ ਉਹਦੀ ਤਾਂ ਮੰਗ ਬੜੀ ਅਜੀਬ ਸੀ, ਫਿਰ ਦੇ ਦੇਣੀ ਸੀ ਜਿਹੜੀ ਮੰਗ ਮੰਗਦਾ ਸੀ। ਮਹਾਰਾਜ ਜੀ ਮੈਂ ਪਤਾ ਨਹੀਂ ਕਿਹੜੇ ਨਰਕਾਂ ਵਿੱਚ ਜਾਣਾ, ਉਹ ਤਾਂ ਮੁਕਤੀ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ ਸੀ ਕੋਈ। ਮਹਾਰਾਜ ਜੀ ਕਹਿੰਦੇ ਫਿਰ ਤੈਂ ਸ਼ੰਕਾ ਕੀਤੀ ਸੀ ਨਾ, ਵੀ ਮੈਨੂੰ ਬਾਦਸ਼ਾਹ ਕਹਿੰਦੇ ਨੇ, ਤੁਹਾਨੂੰ ਸੱਚਾ ਪਾਤਸ਼ਾਹ ਇਸੇ ਵਾਸਤੇ ਕਹਿੰਦੇ ਨੇ। ਸੱਚਾ ਪਾਤਸ਼ਾਹ ਦੋਨਾਂ ਜਹਾਨਾਂ ਦਾ ਮਾਲਕ ਹੈ, ਅਸੀਂ ਦੋਨੀ ਜਹਾਨੀ ਸਿੱਖ ਦੀ ਲਾਜ ਰੱਖਣੀ ਹੈ, ਲੋਕ ਸੁਖੀ ਕਰਨਾ ਹੈ ਅਤੇ ਪੁਰਲੋਕ ਸੁਹੇਲਾ ਕਰਨਾ ਹੈ। ਸਤਿਗੁਰ ਸੱਚਾ ਪਾਤਸ਼ਾਹ, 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 ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋ ਹੀ ਹੈ। ਸੋ ਗੁਰੂ ਸੱਚਾ ਪਾਤਸ਼ਾਹ, ਪਾਤਸ਼ਾਹ ਦਾ ਪਾਤਸ਼ਾਹ ਹੈ। ਸੱਚੇ ਪਾਤਸ਼ਾਹ ਨੇ ਕਿਹਾ ਜਹਾਂਗੀਰ ਇਸੇ ਵਾਸਤੇ ਸਾਨੂੰ ਲੋਕ ਸੱਚਾ ਪਾਤਸ਼ਾਹ। ਅੱਜ ਸੱਚੇ ਪਾਤਸ਼ਾਹ ਦਾ ਜਨਮ ਦਿਹਾੜਾ ਆਗਮਨ ਗੁਰਪੁਰਬ ਹੈ ਭਾਈ, ਉਹਨਾਂ ਦੇ ਆਗਮਨ ਗੁਰਪੁਰਬ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ, ਮੀਰੀ ਪੀਰੀ ਦੇ ਮਾਲਕ, ਦੋ ਤਲਵਾਰਾਂ ਦੇ ਧਾਰਨੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੜ ਜੋਧਾ ਬੋ ਪਰਉਪਕਾਰੀ, ਵੱਡੇ ਜੋਧੇ ਔਰ ਪਰਉਪਕਾਰੀ ਛੇਵੇਂ ਪਾਤਸ਼ਾਹ ਮਹਾਰਾਜ ਜੀ, ਅੱਜ ਉਹਨਾਂ ਦਾ ਅਵਤਾਰ ਦਿਹਾੜਾ ਹੈ। ਲੱਖ ਲੱਖ ਵਧਾਈ ਹੋਵੇ ਸੰਗਤਾਂ ਨੂੰ। ਆਓ ਸਮਾਪਤੀ ਕਰੀਏ। ਗੁਰਦੁਆਰਾ ਬਾਬਾ ਸੰਘ ਜੀ, ਜਿਹੜੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਅਨੰਨ ਸੇਵਕ ਸਨ, ਕਿਉਂਕਿ ਬੜੇ ਸਿੱਖ ਭਾਵਨਾ ਵਾਲੇ ਹੋਏ ਨੇ, ਮਹਾਰਾਜ ਜੀ ਦੇ ਚਰਨਾਂ ਵਿੱਚ ਜਿਹੜੇ ਰਹਿੰਦੇ ਸਨ, ਭਾਈ ਹੇਮਾ ਸੀ ਜੀ 'ਤੇ ਬੜੀ ਕਿਰਪਾ ਸੀ ਮਹਾਰਾਜ ਜੀ ਦੀ, ਭਾਈ ਮੰਝ ਨੇ ਕਿੰਨੀ ਸੇਵਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸਨ। ਮੰਝ ਗੁਰੂ ਕਾ ਬੋਹਿਤਾ, ਗੁਰ ਮੰਝ ਪਿਆਰਾ, ਸੋ ਇਹ ਜੇ ਵਚਨ ਵੀ ਕੀਤੇ ਮਹਾਰਾਜ ਜੀ ਨੇ, ਮੰਝ ਗੁਰੂ ਕਾ ਬੋਹਿਤਾ, ਗੁਰ ਮੰਝ ਪਿਆਰਾ, ਮੰਝ ਗੁਰ ਜਗ ਲੰਘਣ ਹਾਰਾ, ਸਾਰਾ ਸੰਸਾਰ ਇਹਦੇ ਆਸਰੇ ਤਰ ਸਕਦਾ ਹੈ, ਸਿੱਖਾਂ ਨੂੰ ਇੰਨੀਆਂ ਵਡਿਆਈਆਂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਆਓ ਕਿਰਪਾ ਕਰਨ ਸੱਚੇ ਪਾਤਸ਼ਾਹ, ਇਵੇਂ ਜੁੜਿਆ ਕਰੀਏ ਸਾਧ ਸੰਗਤ। ਕੱਲ੍ਹ ਦਾ ਦੀਵਾਨ ਨਾਲ ਦੇ ਗੁਰਦੁਆਰੇ ਹੀ ਹੈ ਅਤੇ ਉਹਦਾ ਸਮਾਂ ਵੀ ਇਸੇ ਤਰ੍ਹਾਂ 7 ਵਜੇ ਤੋਂ 8:30 ਵਜੇ ਤੱਕ ਹੈ। ਆਪਣੇ ਲਾਹਾ ਲੈਣਾ, ਬੋਲਦਿਆਂ ਤੋਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ। ਹਮ ਅਪਰਾਧੀ ਸਦ ਭੁੱਲਤੇ ਤੂੰ ਬਖਸ਼ਣ ਹਾਰੇ, ਭੁੱਲਤੇ ਖਿਮਾ ਬਖਸ਼ਣੀ। ਅਤੇ ਆਓ ਜਿੰਨੇ ਪ੍ਰਬੰਧਕ ਹਨ
ਪਿਆਰ ਵਾਲੇ ਨੇ, ਸਭਨਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਾਂ ਨੇ ਆਨੰਦ ਮਾਣਿਆ। ਆਓ ਆਨੰਦ ਸਾਹਿਬ ਦਾ ਪਾਠ, ਉਸ ਤੋਂ ਬਾਅਦ ਗੁਰੂ ਸਤੋਤਰ, ਫਿਰ ਅਰਦਾਸ ਵਿੱਚ ਸਾਵਧਾਨ ਹੋਣਾ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ ਸਾਹਿਬ ਧੰਨ ਹੈ।
ਪਿਤਾ ਹਮ ਬਾਰਕ ਤੁਮਰੀ ਕਿਰਪਾ ਮੈਂ ਸੁਖ ਕੋਈ
ਸਗਲ ਸਮਗਰੀ ਤੁਮਰੇ ਸੁਤਰ ਤਾਰੀ ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮਹੀ ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਕਾ ਗੁਰੂ ਨਾਨਕ ਲਈ ਧਿਆਏ ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਏ ਸ੍ਰੀ ਹਰਕ੍ਰਿਸ਼ਨ ਧਿਆਈਆ ਜਸਠਾ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਾ ਉਹਨੇ ਦਾਵੇ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਅੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਅਤੇ ਗਵਾਹੀ ਦੇਖ ਕੇ ਅਨਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇ ਸੀਹ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ 'ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਏ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੇ ਚਿੱਤੇ ਆਵਣ ਕਾ ਸਤਿਕਾਰ ਸਰਬ ਸੁੱਖ ਹੋਵੇ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰੱਖਿਆ ਰਿਹਾ ਤੂ ਦੇਗ ਤੇ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਵੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾਂਦਾ ਰਾਖਾ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇਸ਼ ਦਾ ਸਹਾਇ ਦਾਤਾਰ ਪਿਤਾ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਨ ਨਿਓਟਿਆਂ ਦੀ ਓਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਚਰਨ ਕਮਲਾਂ ਵਿੱਚ ਸਰਬੱਤ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਸਤਿਗੁਰੂ ਜੀ ਆਪ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬਾਬਾ ਸੰਘ ਦੇ ਸਥਾਨ 'ਤੇ ਪੰਜ ਪਿਆਲੇ ਪੰਜ ਪੀਰ ਸਸ਼ਟਮ ਪੀਰ ਬੈਠਾ ਗੁਰਭਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਰੀ ਦੇ ਮਾਂ ਵਾਕ ਅਨੁਸਾਰ ਧੰਨ ਧੰਨ ਬੀਰੀ ਪੀਰ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਜੀ ਨੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਾਤਾ ਮਾਤਾ ਗੰਗਾ ਜੀ ਦੇ ਕੁੱਖੋਂ ਗੁਰੂ ਕੀ ਵਡਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੱਚੇ ਪਾਤਸ਼ਾਹ ਅਵਤਾਰ ਕਾਲਯੁਗ ਦੇ ਅਵਤਾਰ ਵਾਸਤੇ ਕਾਲਯੁਗ ਦੇ ਉਧਾਰ ਵਾਸਤੇ ਸੱਚੇ ਪਾਤਸ਼ਾਹ ਆਪ ਜੀ ਨੇ ਅਵਤਾਰ ਧਾਰਨਾ ਕੀਤਾ ਆਪ ਜੀ ਦੇ ਅਵਤਾਰ ਗੁਰਪੁਰਬ ਦੀਆਂ ਖੁਸ਼ੀਆਂ ਦੇ ਸੰਬੰਧ ਵਿੱਚ ਬਾਬਾ ਸੰਗ ਜੀ ਦੇ ਸਥਾਨ 'ਤੇ ਸ਼ਾਮਾਂ ਦੇ ਸੁੰਦਰ ਦੀਵਾਨ ਸਜਾਏ ਗਏ ਨੇ ਸਜੇ ਹੋਏ ਦੀਵਾਨਾਂ ਵਿੱਚ ਰਾਗੀ ਜੀ ਰਾਗੀ ਸਿੰਘਾਂ ਨੇ
ਆਪ ਜੀ ਦਾ ਹਰ ਜਸ ਕੀਰਤਨ ਸੰਗਤਾਂ ਨੂੰ ਸਰਵਣ ਕਰਾਇਆ ਹੈ। ਮਹਾਂਪੁਰਖਾਂ ਨੇ ਗੁਰਮਤ ਵਿਚਾਰਾਂ ਆਪ ਜੀ ਦੇ ਜੀਵਨ ਅਤੇ ਗੁਰਬਾਣੀ ਦੇ ਕੀਰਤਨ ਆਨੰਦ ਸਾਹਿਬ ਦੇ ਪਾਠ ਸੰਗਤਾਂ ਨੂੰ ਸਰਵਣ ਕੀਤੇ ਨੇ। ਆਪ ਜੀ ਦੀ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਿਸ਼ ਕਰਨੀ ਜੀ। ਅਗਾਂਹ ਵਾਸਤੇ ਭਾਵ ਨਾਲ ਬਾਣੀ ਪੜ੍ਹਨ ਦਾ, ਕੀਰਤਨ ਕਰਨ ਦਾ, ਗੁਰਮਤ ਵਿਚਾਰਾਂ ਕਰਨ ਦਾ ਬਲ ਬਖਸ਼ਿਸ਼ ਕਰਨ ਦਾ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨ ਦੀ, ਪੜ੍ਹੀ ਹੋਈ ਬਾਣੀ ਦਾ ਭਾਵ ਦਾਰਾਈਆਂ ਸੰਗਤਾਂ ਦੇ ਹਿਰਦੇ ਵਿੱਚ ਵਸਾਉਣਾ, ਆਪ ਜੀ ਦਾ ਅਵਤਾਰ ਗੁਰਪੁਰਬ ਮਨਾਉਂਦਿਆਂ ਹੋਇਆਂ ਬੇਅੰਤ ਸੰਗਤਾਂ ਨੇ ਦੂਰੋਂ ਨੇੜਿਓਂ ਚੱਲ ਕੇ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਹਨ। ਹਾਜ਼ਰੀਆਂ 'ਤੇ ਤਿਲ ਫਿਰ ਭੇਟਾਵਾਂ ਦਰ 'ਤੇ ਪ੍ਰਵਾਨ ਕਰਨੀਆਂ, ਸੰਗਤਾਂ ਦੇ ਸਿਰ 'ਤੇ ਮੇਰਾ ਪ੍ਰਹਿਤ ਰੱਖਣਾ, ਦਰੋਂ ਘਰੋਂ ਗੁਰਸਿੱਖੀ ਨਾਮਦਾਨ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤੀ ਬਖਸ਼ਣੀ, ਕਾਰੋਬਾਰ ਜਵਾਬ ਦੇ ਬਖਸ਼ਿਸ਼ ਕਰਨੇ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਬੱਚੇ ਬੱਚੀਆਂ ਨੂੰ ਗੁਰਸਿੱਖੀ ਨਾਲ ਜੋੜਨਾ, ਖਾਲਸਾ ਪੰਥ ਦੀਆਂ ਸਦਾ ਵਾਤ 'ਤੇ ਚੜ੍ਹਦੀਆਂ ਕਲਾ ਕਰਨੀਆਂ, ਫੜੇ ਹੋਏ ਸਿੰਘਾਂ ਦੇ ਰਹੀਆਂ ਬਖਸ਼ ਕਰਨੀਆਂ, ਗੁਰਮੁਖ ਪਰਿਵਾਰ ਵੱਲੋਂ ਸਤਿਗੁਰੂ ਜੀ ਕਾਕਾ ਸਾਹਿਬ ਸਿੰਘ ਦੀ ਦਾਤ ਪਰਿਵਾਰ ਨੂੰ ਆਪ ਜੀ ਨੇ ਬਖਸ਼ ਕੀਤੀ ਹੈ, ਪਰਿਵਾਰ ਬੱਚੇ ਨੂੰ ਲੈ ਕੇ ਆਪ ਜੀ ਚਰਨਾਂ ਵਿੱਚ ਮੱਥਾ ਟਿਕਾਉਣ ਵਾਸਤੇ ਲਿਆਏ ਨੇ। ਆਪ ਜੀ ਨੇ ਕਿਰਪਾ ਕਰਨੀ ਜੀ, ਬੱਚੇ ਦੇ ਸਿਰ 'ਤੇ ਮੇਰਾ ਪ੍ਰਹਿਤ ਰੱਖਣਾ, ਲੰਮੀਆਂ ਉਮਰਾਂ ਬਖਸ਼ ਕਰਨੀਆਂ, ਗੁਰਸਿੱਖੀ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨੀ, ਮਾਤਾ ਪਿਤਾ ਦੇ ਆਗਿਆਕਾਰ ਹੋਣ ਦੀ ਸਮੱਤ ਬਖਸ਼ ਕਰਨੀ, ਪਰਿਵਾਰ ਵੱਲੋਂ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸੁੰਦਰ ਮਾਲੇ ਭੇਟਾ ਕੀਤੇ ਜਾਂਦੇ ਨੇ। ਬੇਅੰਤ ਮਾਇਆ ਹਾਜ਼ਰ ਹੋਈ ਰੁਮਾਲੇ ਅੰਗੀਕਾਰ ਕਰਨ ਜੀ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਡ ਦੂਰ ਕਰਨੇ, ਸ੍ਰੀ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਆਪ ਜੀ ਨੇ ਬਖਸ਼ਿਸ਼ ਕੀਤੀ, ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ। ਅਤੇ ਹਰਭਾਲ ਸਿੰਘ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ ਉਹ ਸੇਵਾਵਾਂ ਹੋ ਰਹੀਆਂ ਨੇ, ਕਿਰਪਾ ਕਰਨੀ, ਪਰਿਵਾਰਾਂ ਦੀ ਕੀਤੀ ਹੋਈ ਸੇਵਾ ਥਾਵੇ ਪਾਉਣੀ, ਹਰ ਪ੍ਰਕਾਰ ਦੀ ਸਹਾਇਤਾ ਕਰਨੀ, ਚਾਰ ਪਰ ਦੇਣ ਆਪ ਜੀ ਦੇ ਭਾਣੇ ਅੰਦਰ ਸੁੱਖ ਨਾਲ ਪ੍ਰਤੀਤ ਹੋਇਆ, ਚਾਰ ਪਰ ਰਹਿਣ ਆਈ ਜੀ ਕਿਰਪਾ ਕਰਨੀ, ਭਾਣੇ ਅੰਦਰ ਸੁੱਖ ਨਾਲ ਪ੍ਰਤੀਤ ਕਰਾਉਣੀ, ਦੀਵਾਨਾਂ ਦੀ ਸਮਾਪਤੀ ਹੈ, ਕਿਰਪਾ ਕਰੋ ਬਾਣੀ ਦੇ ਚਾਰ ਪ੍ਰਵਾਹ ਦੇ ਵਿੱਚ ਹੁਕਮਨਾਮੇ ਦੀ ਬਖਸ਼ ਕਰਕੇ ਕਿਰਤਾਰਥ ਕਰੋ, ਸੇਵਕਾਂ ਨੂੰ ਖੁਸ਼ੀਆਂ ਬਖਸ਼ੋ, ਜੋ ਜੀ ਆਪ ਦਰ 'ਤੇ ਆਵੇ ਸੋ ਰਾਜੀ ਖੁਸ਼ੀ ਜਾਵੇ, ਸੁੱਖ ਹੋਵੇ ਨਾਮ ਚਤਿਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈਆ ਅਕਾਲ ਕੀ ਤਵੀ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ, ਖੋਜੇ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹਿ ਨਾ ਵਾਰ ਹੋਏ ਸਾ ਮਿਲਾਂਗੇ, ਬਜੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਜੋ ਸਰਦਾ ਕਰ ਸੇਵੰਦ, ਗੁਰ ਪਾਰੇ ਉਤਾਰਨ ਖੰਡਾ ਜਾ ਕੇ ਹਾਥ ਮੈਂ, ਕਲਗੀ ਸੋ ਹੈ ਸੋ ਅਮਰੀ ਰੱਛਿਆ ਕਰੇ, ਗੁਰੂ ਕਲਗੀ ਧਾਰ ਸੋ ਹਮਰੀ ਰੱਛਿਆ ਕਰੇ, ਗੁਰੂ ਕਲ ਕੀ ਧਾਰ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਂਕਾਰ ਸਤਿਗੁਰ ਪ੍ਰਸਾਦ ਰਾਗੌੜੀ ਵਾਰ ਕਬੀਰ ਜੀਓ ਕੇ ਸਤ, ਬਾਰ ਬਾਰ ਹਰ ਕੇ ਗੁਣ ਗਾਵਹ, ਗੁਰਗਮ ਭੇਦ ਦੁਹਰ ਕਾ ਪਾਵਹ, ਰਹੁ ਆਦਤ ਕਰਹਿ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ, ਐਨ ਸਖੰਡ ਸੁਰਹੀ ਜਾਏ ਤੋ ਅਨਹਦ ਬੇਦ ਸਹਿਜ ਮਹਿ ਥਾਏ,
ਸੋਮਵਾਰ ਸੱਸ ਅੰਮ੍ਰਿਤ ਚਰੈ ਝਾਕਤ ਵੇਖ ਸਗਲ ਬਿਦਹਰੈ ਬਾਣੀ ਰੋਕਿਆ ਰਹੇ ਦੁਬਾਰਾ ਤੋਂ ਮਨ ਮਤਵਾਰੋ ਪੀਵਣ ਹਾਰ ਮੰਗਲਵਾਰੇ ਲੇ ਮਹੀਤ ਪੰਚੋਰ ਕੀ ਜਾਣੇ ਰੀਤ ਘਰ ਛੋੜੇ ਬਾਹਰ ਜਿਨ ਜਾਏ ਨਾ ਤਰਖਰਾ ਰਿਸੇ ਹੈ ਰਾਏ ਬੁੱਧ ਵਾਰ ਬੁੱਧ ਕਰੇ ਪ੍ਰਕਾਸ ਹਿਰਦੇ ਕਮਲ ਮੈਂ ਹਰ ਕਾ ਬਾਸ ਗੁਰਮਲ ਦਿਉ ਏਕ ਸਮਧਰ ਹੈ ਉਰਦ ਪੰਕਲਾ ਸੁਧਾ ਕਰ ਬ੍ਰਸਪਤ ਵਿਖਿਆ ਦੇ ਬਹਾਏ ਤੀਨ ਦੇਵ ਏਕ ਸੰਗ ਲਾਏ ਤੀਨ ਨਦੀ ਤੈ ਕੁਟੀ ਮਾਹੇ ਐਨਸ ਕਲਮਲ ਧੋਵੇ ਨਾਹੇ ਸੋ ਕਿਰਤ ਸਹਾਰੇ ਸੋ ਏ ਬਰਤ ਚੜੈ ਆਂਦਿਨ ਆਪ ਆਪ ਸਿਉ ਲੜੈ ਸੁਰਖੀ ਪੰਚੋਂ ਰੱਖੈ ਜਬੈ ਤੋ ਦੂਜੀ ਦ੍ਰਿਟ ਨ ਪੈ ਸਹਿ ਕਬਹਿ ਥਾਵਰ ਸਿਰ ਕਰ ਰੱਖੈ ਸੋ ਏ ਜੋਤ ਕੀ ਵੱਟੀ ਘੱਟ ਮੈਂ ਸੋ ਏ ਬਾਹਰ ਭੀਤਰ ਪਿਆ ਪ੍ਰਕਾਸ ਤਬ ਹੋਆ ਸਗਲ ਕਰਮ ਕਾ ਨਾਸ ਜਬ ਲਾ ਘੱਟ ਮੈਂ ਦੂਜੀ ਆਣਾ ਤੋ ਲੋ ਮਹਿਲ ਨਾ ਲਾਭੇ ਜਾਨ ਰਾਮ ਤੋ ਰਾਮ ਸੋ ਲਾਗੋ ਰੰਗ ਕਹਿ ਕਬੀਰ ਤਬ ਨਿਰਮਲ ਅੰਗ ਰਾਗੌੜੀ ਚੇਤੀ ਬਾਣੀ ਨਾਮਦੇਵ ਜੀ ਕੀ ਇੱਕ ਓਂਕਾਰ ਸਤਿਗੁਰ ਪ੍ਰਸਾਦ ਦੇਵਾ ਪਹਨ ਤਾਰੀਆ ਲੈ ਰਾਮ ਕਹਿਤ ਜਨ ਕਾਸਨਾ ਤਰੈ ਰਹਾ ਉਤਾਰੀ ਲੈ ਗਨਕਾ ਬਿਨ ਰੂਪ ਕਬੂਜਾ ਵਿਆਦ ਅਜਾਮਲ ਤਾਰੀਆ ਲੈ ਚਰਨ ਬਾਧਕ ਜਨ ਤੇਊ ਮੁਤਕ ਭੈ ਅਮੁਕਤ ਭੈ ਹੋਂ ਬਲ ਬਲ ਜੈਨ ਰਾਮ ਕਹਿ ਦਾਸੀ ਸੁੱਤ ਜਨ ਬਿਦਰ ਸਵਾਦਾਮਾ ਉਗਰ ਸੈਨ ਕੋ ਰਾਜ ਦੀਏ ਜਪਹੀਣ ਤਪਹੀਣ ਕੁਲਹੀਣ ਕਰਮਹੀਣ ਨਾਮੇ ਕੇ ਸਵਾਮੀ ਤੋ ਤਰੇ ਵਾਹਿਗੁਰੂ ਗੁਰੂ ਸਵਾਰੀ ਸਾਧ ਸਿੰਘ ਜੀ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਇਸੇ ਸੰਬੰਧ ਵਿੱਚ ਅੱਜ ਮਹਾਂਪੁਰਸ਼ ਸੋ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਿਨ੍ਹਾਂ ਨੂੰ ਮਹਾਂਪੁਰਸ਼ ਵੱਡਿਆਂ ਦੀ ਸੰਤ ਬਾਬਾ ਈਸ਼ਰ ਸਿੰਘ ਉਹਨਾਂ ਦੇ ਨਾਲ ਰਹਿਣ ਦਾ ਸਮਾਂ ਨਾਲ ਕੀਰਤਨ ਕਰਾਉਂਦੇ ਰਹੇ ਨੇ ਸੋ ਚਿਮਟੇ ਦੀ ਸੇਵਾ ਕਰਦੇ ਰਹੇ ਨੇ ਅੱਜ ਕੱਲ੍ਹ ਸੋ ਜਰਗ ਵਿਖੇ ਸੇਵਾ ਮਹਾਰਾਜ ਇਹਨਾਂ ਤੋਂ ਲੈ ਰਹੇ ਨੇ ਸੋ ਰਾੜਾ ਸਾਹਿਬ ਵਾਲੇ ਜੀ ਆਇਆ ਮਹਾਂਪੁਰਸ਼ਾਂ ਨੂੰ ਨਾਲ ਉਹਨਾਂ ਦੇ ਆਏ ਸਾਥੀ ਭਾਈ ਗੁਰਪ੍ਰੀਤ ਸਿੰਘ ਦੇ ਨਾਲ ਦੇ ਸਾਥੀਆਂ ਨੂੰ ਜੀ ਆਇਆ ਧੰਨਵਾਦ ਜਿੰਨੇ ਕਦਮ ਆਏ ਨੇ ਸਿਰ ਮੱਥੇ 'ਤੇ ਜਦੋਂ ਵੀ ਬਾਬਾ ਜੀ ਆਓ ਸੋ ਹੱਥ ਜੋੜ ਕੇ ਬੇਨਤੀ ਆਪ ਜੀ ਵਾਸਤੇ ਸਮਾਂ ਖੁੱਲ੍ਹਾ ਜਦੋਂ ਵੀ ਆਓ ਜੀ ਆਇਆਂ ਨੂੰ ਧੰਨਵਾਦ ਸੋ ਸਾਧ ਸੰਗਤ ਜੀ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਮਹਾਂਪੁਰਸ਼ ਵਿੱਦਿਆ ਮਾਰਤੰਡ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਗੁਰਦੁਆਰਾ ਗੁਰੂ ਨਾਨਕ ਵਿਖੇ ਕੱਲ੍ਹ ਤੋਂ ਲੈ ਕੇ ਸੋ ਸ੍ਰੀ ਅਖੰਡਪੁਰ ਸਾਹਿਬ ਸ਼ਾਮ ਦੇ ਰੱਖੇ ਹੋਏ ਨੇ ਕੱਲ੍ਹ ਨੂੰ ਭੋਗ ਪਾਏ ਜਾਣੇ ਨੇ ਅਤੇ ਕੱਲ੍ਹ ਨੂੰ ਮਹਾਨ ਅੰਮ੍ਰਿਤ ਸੰਚਾਰ ਵੀ ਹੈ ਕਿਸੇ ਵੀ ਪ੍ਰਾਣੀ ਨੇ ਅੰਮ੍ਰਿਤ ਛਕਣਾ ਹੋਵੇ ਕੱਲ੍ਹ ਨੂੰ ਸਮੇਂ ਨਾਲ ਪਹੁੰਚ ਜਾਇਓ ਭਾਈ ਕੱਲ੍ਹ ਸ਼ਾਮ ਨੂੰ ਦੀਵਾਨ ਵੀ ਸਜਣਗੇ ਸੋ ਗੁਰਦੁਆਰਾ ਗੁਰੂ ਨਾਨਕ ਸਾਹਿਬ ਕੇ ਆਪਣੇ ਗੁਰਦੁਆਰਾ ਸਾਹਿਬ ਵੀ ਦੀਵਾਨ ਸਜਣਗੇ ਸੋ ਬਾਬਾ ਬਘੇਲ ਸਿੰਘ ਜੀ ਕਹਿ ਰਹੇ ਨੇ ਸੋ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਕੱਲ੍ਹ ਨੂੰ ਵੀ ਭਾਈ ਦਰਸ਼ਨ ਸਤਿਗੁਰੂ ਜੀ ਦੇ ਕਰਨੇ ਜੀਵਨ ਸਫਲ ਕਰਨਾ ਜੀ ਸੋ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਗੁਰੂ ਸਾਹਿਬ ਦਾ ਕੋਟਾਨਕੋਟ ਧੰਨਵਾਦ ਬਾਬਾ ਜੀ ਦਾ ਧੰਨਵਾਦ ਭੁੱਲਾਂ ਦੀ ਖਿਮਾ ਜੀ ਸਾਰੇ ਪਿਆਰ ਨਾਲ ਬਾਣੀ ਸੁਣੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਭੁੱਲ ਗਿਆ ਜੋ ਨਵੀਂ ਬਣੀ ਕਮੇਟੀ ਵੱਲੋਂ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਇਆ ਸ੍ਰੀ ਅਖੰਡਪੁਰ ਸਾਹਿਬ ਜੀ ਦੇ ਪ੍ਰਵਾਹ ਚੱਲ ਰਹੇ ਨੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੱਲ੍ਹ ਵੀ ਅਤੇ ਪਰਸੋਂ ਨੂੰ ਭੋਗ ਤੇ ਸਾਰਿਆਂ ਨੇ ਆਉਣਾ ਵੱਧ ਚੜ੍ਹ ਕੇ ਸੰਗਤਾਂ ਆਇਓ ਭਾਈ ਸਾਰੇ ਸੋ ਇਹ ਸਾਰੀ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕੋਈ ਵੀ ਪਰਿਵਾਰ ਵਿੱਚ ਜੀ ਰਹਿ ਨਾ ਜਾਵੇ ਸਾਰੇ ਜੀ ਆਇਓ ਵਾਹਿਗੁਰੂ ਜੀ ਕਾ ਖਾਲਸਾ